ਵਡ ਪਾਤੀ ਵਰ ਪੂਰਾ ਪਾਇਆ ਗੁਰ ਕਿਰਪਾ ਤੇ ਪ੍ਰਭੂ ਧਿਆਇਆ ਵਡ ਪਾਤੀ ਗੁਰ ਪੂਰਾ ਪਾਇਆ ਗੁਰ ਕਿਰਪਾ ਤੇ ਪ੍ਰਭੂ ਧਿਆਇਆ ਵਡ ਪਾਤੀ ਗੁਰ ਪੂਰਾ ਪਾਇਆ ਗੁਰ ਕਿਰਪਾ ਤੇ ਪ੍ਰਭੂ ਧਿਆਇਆ ਵਡ ਪਾਤੀ ਗੁਰ ਪੂਰਾ ਪਾਇਆ ਗੁਰ ਕਿਰਪਾ ਤੇ ਪ੍ਰਭੂ ਧਿਆਇਆ ਮੇਰਾ ਸਵਾਮੀ ਬੁੱਢਾ ਕੱਟ ਕੱਟ ਮੇਰਾ ਸਵਾਮੀ ਬੁੱਢਾ ਨਾਨਕ ਨਾਮ ਪਾਇਆ ਪ੍ਰਭੂ ਬੁੱਢਾ ਨਾਨਕ ਨਾਮ ਪਾਇਆ ਪ੍ਰਭੂ ਬੁੱਢਾ
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਰੇ ਅੰਮ੍ਰਿਤ ਪਾਨ ਕਰੋ ਸਾਧ ਸੰਗ, ਹਰੇ ਅੰਮ੍ਰਿਤ ਪਾਨ ਕਰੋ, ਹਰੇ ਅੰਮ੍ਰਿਤ ਪਾਨ ਕਰੋ, ਹਰੇ ਅੰਮ੍ਰਿਤ ਪਾਨ ਕਰੋ, ਹਰੇ ਅੰਮ੍ਰਿਤ ਪਾਨ ਕਰੋ।
ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਹਰਿ ਸਿਮਰਤ ਆਨੰਦ ਅਨੰਤਾ, ਹਰਿ ਸਿਮਰਤ ਆਨੰਦ ਅਨੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਜਿਸ ਸਿਮਰਤ ਸਭ ਕਿਲ ਵਿਖ ਨਾਸੈ, ਜਿਸ ਸਿਮਰਤ ਸਭ ਕਿਲ ਵਿਖ ਨਾਸੈ। ਵਿਤਰੀ ਹੋਏ
ਜੀ ਕੀ ਫਤਿਹ। इन्हीं की कृपा के सजे हम हैं, इन्हीं की कृपा के सजे हम हैं। नहीं मौसो गरीब करोड़ परे, नहीं मौसो गरीब करोड़ परे, नहीं मौसो गरीब, नहीं मौसो गरीब, नहीं
हो सो गरीब नहीं हो सो गरीब नहीं हो सो गरीब नहीं हो सो गरीब नहीं हो सो गरीब करोड़ परे नहीं की कृपा के सजे हम हैं नहीं की कृपा के सजे हम हैं नहीं हो सो गरीब करोड़ परे नहीं हो सो गरीब करोड़ परे बोले वाहिगुरु जी का खालसा वाहिगुरु जी की फतेह। खालसा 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 मेरी जान की जान खालसा मेरी जान की जान खालसा
ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬੱਚਿਆਂ ਦਾ ਔਰ ਇਹਨਾਂ ਦੇ ਪੇਰੈਂਟਸ ਦਾ ਜੋ ਇੰਨੀ ਮਿਹਨਤ ਕਰਾਉਂਦੇ ਹਨ, ਬੱਚੇ ਗੁਰੂ ਦੀ ਕੀਰਤੀ ਕਰਨ ਦੇ ਯੋਗ ਹੁੰਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜੀ ਆਇਆਂ ਸਾਰੀ ਸੰਗਤ ਨੂੰ। ਅੱਜ ਆਪਾਂ ਰਲ ਮਿਲ ਕੇ ਜੋ ਖਾਲਸੇ ਦਾ ਪਵਿੱਤਰ ਦਿਹਾੜਾ ਹੈ, ਸਾਡਾ ਸਾਜਣਾ ਦਿਵਸ ਹੈ, ਸਤਿਗੁਰਾਂ ਦੀ ਬਖਸ਼ਿਸ਼ ਦੇ ਨਾਲ ਉਹ ਆਪਾਂ ਰਲ ਮਿਲ ਕੇ ਸਾਰਾ ਗ੍ਰੇਟਰ ਸਿਆਟਲ ਤੇ ਦੂਰ ਦੂਰੋਂ ਨੇੜਿਓਂ ਆਈਆਂ ਸੰਗਤਾਂ ਸਾਰੇ ਰਲ ਮਿਲ ਕੇ ਮਨਾ ਰਹੇ ਹਨ। ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਆਓ ਹੁਣ ਪੰਥ ਦੇ ਸਤਿਕਾਰਯੋਗ ਢਾਡੀ ਜਥਾ ਭਾਈ ਮੇਜਰ ਸਿੰਘ ਜੀ ਲੋਹੀਆਂ ਖਾਸ ਤੋਂ ਆਪ ਜੀ ਨੂੰ 20 ਮਿੰਟ ਵਾਸਤੇ ਢਾਡੀ ਵਾਰ ਨਾਲ ਜੋੜਨਗੇ। ਇਹਨਾਂ ਨੂੰ ਫੇਰ ਵੀ ਕੋਸ਼ਿਸ਼ ਕਰਾਂਗੇ ਇੱਕ ਵਾਰੀ ਹੋਰ ਸਮਾਂ ਦੇਣ ਦਾ, ਪਰ ਕਿਉਂਕਿ ਸਮੇਂ ਦੀ ਵੰਡ ਕਰਨੀ ਜ਼ਰੂਰੀ ਹੈ, ਸੋ ਸਮਾਂ ਵਧਿਆ ਤਾਂ ਜ਼ਰੂਰ ਇਹਨਾਂ ਨੂੰ ਫੇਰ ਆਪਾਂ ਸਟੇਜ 'ਤੇ ਲਿਆਵਾਂਗੇ। ਸੋ ਮੈਂ ਹੁਣ ਬੇਨਤੀ ਕਰਾਂ ਕਿ ਉਹ 20 ਮਿੰਟ ਵਾਸਤੇ ਸੰਗਤਾਂ ਨੂੰ ਢਾਡੀ ਵਾਰ ਨਾਲ ਨਿਹਾਲ ਕਰਨ। ਇਹ ਢਾਡੀ ਹੀ ਹੁੰਦੇ ਹਨ ਜਿਹੜੇ 6ਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਥਾਪੜਾ ਲੈ ਕੇ ਤੁਰੇ ਹੋਏ ਹਨ, ਮੁਰਦਾ ਰੂਹਾਂ ਵਿੱਚ ਜਾਨ ਪਾਉਂਦੇ ਹਨ। ਸਟੇਜਾਂ 'ਤੇ ਜੋ ਸਿੱਖੀ ਦਾ ਵਿਲੱਖਣ ਇਤਿਹਾਸ ਇਹ ਆਪ ਜੀ ਨੂੰ ਸਰਵਣ ਕਰਾਉਂਦੇ ਹਨ, ਸੰਗਤਾਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਦੇ ਹਨ। ਜੀ ਆਇਆਂ ਕਹਿੰਦੇ ਹਾਂ, ਬਹੁਤ ਬਹੁਤ ਧੰਨਵਾਦ। ਆਓ ਸਰਵਣ ਕਰੀਏ 20 ਮਿੰਟ ਵਾਸਤੇ ਭਾਈ ਮੇਜਰ ਸਿੰਘ ਜੀ ਲੋਹੀਆਂ ਖਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ। हेलो हेले सेम हेले हेलो मैं क्या थोड़ा जी आप हेलो वाहिगुरु आप ਵਾਹਿਗੁਰੂ हेलो ओके हेले हेले ਵਾਹਿਗੁਰੂ। बेस ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਵਾਜ ਜੀ। ਯਾਨੀ ਹੋ ਗਈ ਆਵਾਜ਼ ਯਾਰ।
बरियाम अकेला ਸਿੰਘ ਵਾਹੋ ਵਾਹੋ ਗੋਬਿੰਦ ਸਿੰਘ ਵਾਹਿਗੁਰੂ ਆਪੇ ਗੁਰ ਚੇਲਾ ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਸ ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਸਜਾਇਆ ਤੈਨੂੰ ਗੁਰੂ ਦਸਮੇਸ਼ ਜੀ ਨੇ ਸਿੰਘ ਹੈ ਸਜਾਇਆ ਤੈਨੂੰ ਗੁਰੂ ਦਸਮੇਸ਼ ਜੀ ਨੇ ਸਿੰਘ ਹੈ ਸਜਾਇਆ ਤੈਨੂੰ ਗੁਰੂ ਦਸਮੇਸ਼ ਜੀ ਨੇ ਸਿੰਘ ਹੈ ਸਜਾਇਆ ਤੈਨੂੰ ਹਾਂ ਦੇਖੀ ਕਿਤੇ ਦਾਗ ਉਹਦੇ ਦੇਖੀ ਕਿਤੇ ਦਾਗ ਉਹਦੇ ਬਾਣੇ ਤਾਈ ਲਾਵੀ ਨਾ ਦੇਖੀ ਕਿਤੇ ਦਾਗ ਉਹਦੇ ਹੋ ਬਾਣੇ ਤਾਈ ਲਾਵੀ ਨਾ ਜਾਗਤ ਹੈ ਜੋਤ ਗੁਰੂ ਗ੍ਰੰਥ ਦਾ ਪੁਜਾਰੀ ਬਾਣਾ ਜਾਗਤ ਹੈ ਜਾਗਤ ਹੈ ਜੋਤ ਗੁਰੂ ਗ੍ਰੰਥ ਦਾ ਪੁਜਾਰੀ ਬਣ ਖੰਡੀਆਂ ਦੇ ਸਾਵੇਂ ਜਾ ਕੇ ਖੰਡੀਆਂ ਦੇ ਸਾਵੇਂ ਜਾ ਕੇ ਸੀਸ ਨੂੰ ਝੁਕਾਵੇਂ ਨਾ ਖੰਡੀਆਂ ਦੇ ਸਾਵੇਂ ਜਾ ਕੇ ਉਹ ਸੀਸ ਨੂੰ ਝੁਕਾਵੇਂ ਨਾ ਜੇਤਾ ਬਣੀ ਪੜ ਪੰਜੇ ਬਾਣੀਆਂ ਤੂੰ ਓ ਪੜ ਪੰਜੇ ਬਾਣੀਆਂ ਤੂੰ ਪੜ ਪੰਜੇ ਬਾਣੀਆਂ ਤੂੰ ਸੂਰਮਾ ਅਜਿਤ ਬਣੀ ਅਮਰਤ ਵੇਲਾ ਸਤ ਅਮਰਤ ਵੇਲਾ ਸਤ ਨਾਮ ਭੁੱਲ ਜਾਵੀਂ ਨਾ ਅਮਰਤ ਵੇਲਾ ਸਤ ਹੋ ਨਾਮ ਭੁੱਲ ਜਾਵੀਂ ਨਾ
शुभ कर्म करके जूझ जाना साजन जी सदा शुभ कर्म करके जूझ जाना साजन जी सदा शुभ कर्म करके जूझ जाना साजन जी कौम दे गदारा नाल कौम दे गदारा नाल सांझ कदे पावी ना देश दे गदारा नाल हो सांझ कदे पावी ना पावी ना सतगुरु पातशाह शहनशाह दो आलम धन धन गुरु ग्रंथ साहिब जी महाराज सच्चे पातशाह जी दी पावन हजूरी अंदर खुशियां भरे समय ते जुड़ मिल बैठी सज धज पहुंची गुरु का खास रूप गुरु प्यारी गुरु सवारी गुरु सत्कारी साध संगत जियो फतेह बुलाउणी है कर्मां वालिओ जी दी जबान ते फतेह ओदी मैदान ते फतेह सतगुरां ने किरपा कीती एक ऐसा सोहना अपने जीवन दे विच ये दिन आया है जिथों तक भी आवाज आ रही है आओ महाराज दे चरनां नाल जुड़ना करो जोड़ो हथ गज के आखो जी वाहेगुरु जी का खालसा वाहेगुरु जी की फतेह। समा सियाणे कहंदे रही वास्ते घत समय ने एक ना मनी फड़ फड़ रही तरीस समय खसकाई कन्नी ए ठहरन जाच ना जानदा लंघ गया न मुड़ के आमदा जेड़ा समा भैणों भराओ वीरो गुरु के प्यार वाले लंघ गया वो मुड़ के नहीं आउंदा। समय की कदर करिए। एक ढाडी वार मौजूदा संघर्ष की आप जी दे नाल सांझी करनी है इस करके बिरतियां नूं एकागर करन दा यतन करो। वैसाखी पुरब दियां गुरु घर वालों ढाडी जथे वालों प्रबंधक वीरां वालों सारियां देशां विदेशां तो आईयां संगतां नूं जियो आया ते बहुत बहुत वधाइयां। वाहिगुरू कलगी वालिया तेरियां करनियां ने पक्का संगल गुलामी दा तोड़ दिता मेल जोड़ के चौहां श्रेणियां नूं नवी मोड़ वाल कौम नूं मोड़ दिता। ऐसी मुर्दियां दिलां विच जान पाई फड़ के चिड़ी ने बाज मरोड़ दिता। एक हथ माला दूजे कृपान दे के भगती शक्ति नूं कठियां जोड़ दिता। सतगुरु धन धन गुरु रामदास महाराज सच्चे पातशाह जी दे सोहणे अस्थान तो पंथ दे कौम दे नामवर कीर्तनीए गुरु रहमतां वाले उच्चियां आवाजां वाले जुरत वाले परसनैलिटी वाले सच कहण वाले भाई साहब भाई इंद्रजीत सिंह जी जिन्हां नूं प्यार नाल आपां बंबे वाले भी कहने आ अपने वीरां दा सत्कार कर रहे ने ढाडी कला दा सत्कार कर रहे ने स्टेज ते आए ने जियो आया नूं आवाज जिथों तक जा रही है आपां उन्हां दे कोलों भी गुरबाणी शब्द सरवण करना है। वाहिगुरू मेरे कलगी वाले प्रीतम पातशाह गुरु गोबिंद सिंह साहब जी ने समय की नबज नूं पहचानिया है। मैं कोई दलील की गल करां इन्ना मेरे कोल टाइम नहीं। जिन्हों बिहार की राजधानी पाटली पुत्र कहने आ कर्मा वाले कलगीधर पातशाह दुनिया ते आए उन्होंने आउण करके वो पाटली पुत्र पटना साहब बन गया। एक बारी गज के आखो सतनाम श्री वाह। भैणा थोड़ा जिहा ध्यान देन सैकटरी साहब जी कदे उस पाटली पुत्र दे विच जालम नंद राजियां दा राज होया करदा सी। इन्ना जुल्म करदे सी ओ प्रजा दे उत्ते प्रजा दा लहू पींदे सी। एक मौरिया नां दी जनानी होई है ओदा पति बड़ा बहादुर सी ओ इन्हां दे हथों मारिया गया पर ओदी कुख नूं भाग लगे एक पुत्र पैदा होया ओदा नां सी चंद्रगुप्त। चंद्रगुप्त मौर्य करके प्रसिद्ध होया है बड़ा वड्डा बहादुर सी। उन्हें इस बिहार ते पाटली पुत्र दियां लोकां नूं
ਨੰਦ ਰਾਜਿਆਂ ਦੇ ਜ਼ੁਲਮ ਨੂੰ ਖਤਮ ਕਰਕੇ ਉਹਨਾਂ ਦੇ ਜ਼ੁਲਮ ਤੋਂ ਬਚਾਇਆ। ਉਸ ਚੰਦਰਗੁਪਤ ਮੌਰੀਆ ਦਾ ਪੁੱਤਰ ਹੋਇਆ ਏ ਬਿੰਦੂਸਾਰ, ਤੇ ਬਿੰਦੂਸਾਰ ਦਾ ਪੁੱਤਰ ਹੋਇਆ ਏ ਸਮਰਾਟ ਅਸ਼ੋਕ। ਗੁਰੂ ਗੋਬਿੰਦ ਸਿੰਘ ਜੀ ਨੂੰ ਖਾਲਸਾ ਪੰਥ ਕਿਉਂ ਸਾਜਣਾ ਪਿਆ? ਲੋਕ ਤੇ ਕਹਿੰਦੇ ਨੇ ਨਾ ਕਿ ਫਲਾਨਾ ਇੱਕ ਤੀਰ ਨਾਲ 2 ਨਿਸ਼ਾਨੇ ਕਰ ਗਿਆ, ਮੈਂ 5-5 ਨਿਸ਼ਾਨੇ ਸਾਧਣ ਲੱਗਾ। ਹੁਣ ਜਰਾ ਧਿਆਨ ਦੇ ਨਾਲ ਬਚਨ ਸੁਣਿਓ। ਵਾਹਿਗੁਰੂ। ਚੰਦਰਗੁਪਤ ਮੌਰੀਆ ਦਾ ਪੁੱਤਰ ਬਿੰਦੂਸਾਰ ਤੇ ਬਿੰਦੂਸਾਰ ਦਾ ਪੁੱਤਰ ਸਮਰਾਟ ਅਸ਼ੋਕ। ਆ ਭਾਰਤ ਦਾ ਰਾਸ਼ਟਰੀ ਚਿੰਨ੍ਹ ਜਿਹੜਾ ਹੈ ਨਾ, ਸ਼ੇਰ 4 ਮੂੰਹਾਂ ਵਾਲਾ, ਇਹ ਅਸ਼ੋਕ ਨੇ ਬਣਾਇਆ ਸੀ ਆਪਣਾ ਰਾਸ਼ਟਰੀ ਚਿੰਨ੍ਹ। ਉਦੋਂ ਦਾ ਬਣਿਆ, ਅੱਜ ਤੱਕ ਚੱਲਿਆ ਆਉਂਦਾ ਹੈ। ਲਓ ਜੀ, ਉਹਨੇ ਬੜੀ ਬਹਾਦਰੀ ਦੇ ਨਾਲ ਜ਼ੁਲਮ ਦਾ ਖਾਤਮਾ ਕੀਤਾ ਤੇ ਭਾਰਤ ਦੀਆਂ ਰਿਆਸਤਾਂ ਨੂੰ ਖਤਮ ਕਰਕੇ ਇੱਕ ਸੰਯੁਕਤ ਰਾਸ਼ਟਰ ਬਣਾਇਆ। ਬੜੀਆਂ ਲੜਾਈਆਂ ਲੜਦੀਆਂ ਪਈਆਂ। ਜ਼ਿੰਦਗੀ ਦੀ ਆਖਰੀ ਲੜਾਈ ਸਮਰਾਟ ਅਸ਼ੋਕ ਨੇ ਕਲੰਗਾ ਦੇ ਲੋਕਾਂ ਨਾਲ ਲੜੀ। ਬੜੇ ਬਹਾਦਰ ਸੀ ਉਹ, ਪੁਰਜਾ ਤੇ ਕਟੇਗਾ, ਲੇਕਿਨ ਉਹਨਾਂ ਨੇ ਅਸ਼ੋਕ ਦੀ ਈਨ ਨਹੀਂ ਮੰਨੀ। ਇੰਨਾ ਭਿਆਨਕ ਜੰਗ ਹੋਇਆ, ਲਹੂ ਦੀਆਂ ਨਦੀਆਂ ਚੱਲ ਗਈਆਂ, ਡੁੱਲਿਆ ਲਹੂ ਤੇ ਤੜਫਦੀਆਂ ਲਾਸ਼ਾਂ ਨੂੰ ਦੇਖ ਕੇ ਚੰਦਰਗੁਪਤ ਮੌਰੀਆ ਦੇ ਪੋਤਰੇ ਬਿੰਦੂਸਾਰ ਦੇ ਪੁੱਤਰ ਸਮਰਾਟ ਅਸ਼ੋਕ ਦਾ ਮਨ ਬਦਲ ਗਿਆ। ਆਪਣੀ ਤਲਵਾਰ ਜਿਹੜੀ ਹੈ ਮਿਆਨ ਦੇ ਵਿੱਚ ਬੰਦ ਕਰਕੇ ਗੰਗਾ ਦੀਆਂ ਲਹਿਰਾਂ ਦੇ ਕੰਢੇ, ਗੰਗਾ ਦੇ ਕੰਢੇ ਉੱਤੇ ਖੜ ਕੇ ਆਪਣੀ ਕਿਰਪਾਨ ਮਿਆਨ ਵਿੱਚ ਬੰਦ ਕਰਕੇ, ਤਲਵਾਰ ਮਿਆਨ ਵਿੱਚ ਬੰਦ ਕਰਕੇ ਗੰਗਾ ਦੀਆਂ ਲਹਿਰਾਂ ਵਿੱਚ ਸੜ ਦਿੱਤੀ। ਕਹਿਣ ਲੱਗਾ, ਗੰਗਾ ਮਈਆ, ਕਲੰਗਾ ਦੇ ਲੋਕਾਂ ਦੀ ਬਹਾਦਰੀ ਦੇਖ ਕੇ, ਡੁੱਲਿਆ ਲਹੂ ਦੇਖ ਕੇ ਮੈਂ ਸਾਰੀ ਜ਼ਿੰਦਗੀ ਜੰਗਾਂ ਲੜਦਾ ਰਿਹਾ। ਮੇਰਾ ਮਨ ਬਦਲ ਗਿਆ ਏ। ਅੱਜ ਤੋਂ ਬਾਅਦ ਭਾਰਤ ਵਿੱਚ ਕੋਈ ਜੰਗ ਨਹੀਂ ਹੋਵੇਗਾ। ਜੀਓ ਜੀਓ। ਐਸੀ ਜੰਗਬੰਦੀ ਕੀਤੀ, ਫੌਜਾਂ ਭਰਤੀ ਹੋਣੋਂ ਬੰਦ ਹੋ ਗਈਆਂ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਸਿੱਖ ਨੂੰ ਇੱਕ ਗੱਲ ਕਹੀ ਹੈ, ਜਿਹੜਾ ਖਾਲਸਾ ਹੈ। ਮੈਨੂੰ ਬੜੇ ਵੀਰ ਕਹਿੰਦੇ ਸੀ ਪੰਥ ਦੀ ਗੱਲ ਕਰੋ। ਮੈਂ ਕਿਹਾ ਸੱਚ ਸੁਣ ਲਓਗੇ? ਕਰਮਾਂ ਵਾਲਿਓ, ਕਿਹੜੇ ਪੰਥ ਦੀ ਗੱਲ ਕਰੀਏ ਜਿਹੜਾ ਗੁਰਦੁਆਰਿਆਂ ਦੇ ਵਿੱਚ ਗੋਲਕ ਦੀ ਲੜਾਈ ਤੋਂ ਜੁੰਡਿਓ ਜਿੰਡੀ ਹੋਣ ਡਿਆ ਏ? ਥੋੜਾ ਜਿਹਾ ਸੋਚੋ, ਇਹ ਸਮਾਗਮ ਕਰਾਉਣ ਦਾ ਸਾਡਾ ਮਹੱਤਵ ਕੀ ਹੈ? ਕਰਮਾਂ ਵਾਲਿਓ, ਰੋ ਪਿਆ ਰੁੱਖ ਪਹਾੜੇ ਵਿੱਚ ਦੇਖ ਦਸਤਾ ਟੱਕ ਜਿਹੜਾ ਨੂੰ ਲਾਇਆ ਤੇ ਆਪਣੇ ਨੇ। ਤੁਹਾਨੂੰ ਕਿਸੇ ਤੋਂ ਕੋਈ ਖਤਰਾ ਨਹੀਂ ਹੈ। ਜੇ ਤੁਹਾਨੂੰ ਖਤਰਾ ਹੈ ਤੇ ਆਪਣੇ ਆਪ ਤੋਂ ਹੀ ਖਤਰਾ ਹੈ, ਆਪਣੇ ਆਪ ਤੋਂ ਹੀ ਖਤਰਾ ਹੈ। ਗੱਜ ਕੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਸੱਚ ਕਹਿਣਾ ਵੀ ਔਖਾ ਹੈ ਤੇ ਸੱਚ ਸੁਣਨਾ ਵੀ ਔਖਾ ਹੈ। ਕਰਮਾਂ ਵਾਲਿਓ, ਆਪਣੇ ਆਪ ਨੂੰ ਸੁਧਾਰ ਲਈਏ। ਗੱਲ ਇੱਕ ਨੋਟ ਕਰਿਓ, ਕੋਪੜ ਹੀੜੇ ਦੇ ਮੈਦਾਨ ਵਿੱਚ ਜਦੋਂ ਅਸੀਂ ਅਬਦਾਲੀ ਦੇ ਘੇਰੇ ਵਿੱਚ ਆ ਗਏ, ਪੂਰਾ ਪੰਥ ਅਬਦਾਲੀ ਦੇ ਸਾਹਮਣੇ ਛਾਤੀਆਂ ਤਾਣ ਕੇ ਡਟ ਗਿਆ ਏ, ਕਿਉਂਕਿ ਉਹਨਾਂ ਦੀਆਂ ਰਗਾਂ ਦੇ ਵਿੱਚ ਸੱਚ ਸੀ। ਕਰਮਾਂ ਵਾਲਿਓ, ਕਲਗੀ ਵਾਲੇ ਦਾ ਅੰਮ੍ਰਿਤ ਸੀ। ਲੜਦਿਆਂ ਲੜਦਿਆਂ ਜਦੋਂ ਦੁਪਹਿਰ ਹੋਈ ਨਾ, ਤੇ ਕੌਮ ਦੇ ਜਥੇਦਾਰ ਸਿੰਘ ਸਾਹਿਬ ਨਵਾਬ ਕਪੂਰ ਸਿੰਘ ਜੀ ਲੜਦਿਆਂ ਲੜਦਿਆਂ ਪਾ ਕੇ ਗਲ ਵਿੱਚ ਪੱਲਾ, ਕਹਿੰਦੇ ਬਾਜਾਂ ਵਾਲਿਆ, ਜੇ ਪੰਥ ਹੈ ਤੇ ਗ੍ਰੰਥ ਹੈ, ਜੇ ਪੰਥ ਨਹੀਂ ਤੇ ਗ੍ਰੰਥ ਨਹੀਂ। ਫਿਰ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੰਥਕ ਦਰਦੀਓ, ਤੁਸੀਂ ਵੀ ਬੈਠੇ ਹੋ, ਇਹਦੇ ਅਰਥ ਹੁਣ ਤੁਸੀਂ ਆਪ ਕੱਢ ਲਿਓ। ਮੇਰੇ ਕੋਲ ਟਾਈਮ ਨਹੀਂ, ਮੈਂ ਵਾਰ ਕਹਿਣੀ ਹੈ ਭਾਈ ਬੇਅੰਤ ਸਿੰਘ ਸਤਵੰਤ ਸਿੰਘ ਬਹਾਦਰ ਯੋਧੇ ਦੀ। ਟਾਈਮ ਹੁੰਦਾ ਤੇ ਦਲੀਲ ਦੀਆਂ ਗੱਲਾਂ ਕਰਦਾ, ਕਿੱਥੋਂ ਅਸੀਂ ਚੱਲੇ ਆ ਤੇ ਕਿੱਥੇ ਖਲੋਤੇ ਆ। ਇਸ ਕਰਕੇ ਜੇ ਦਿਲ ਵਿੱਚ ਦਰਦ ਹੈ ਤੇ ਧੰਨ ਗੁਰੂ ਗ੍ਰੰਥ ਮਹਾਰਾਜ ਦੀ ਓਟ ਲੈ ਕੇ ਮੈਦਾਨ ਵਿੱਚ ਆਵੋ। ਸਤਿਗੁਰੂ ਪਾਤਸ਼ਾਹ ਤੁਹਾਡੇ ਕਦਮਾਂ ਦੇ ਉੱਤੇ ਜਿੱਤ ਜਿਹੜੀ ਇਹ ਲਿਆਣ ਕੇ ਖੜੀ ਕਰ ਦੇਵੇਗਾ। ਇਹ ਐਸੀ ਦਾਤੇ ਦੀ ਕਿਰਪਾ ਹੈ ਆਪਣੇ ਉੱਤੇ। ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ, ਐਸੀ ਜੰਗਬੰਦੀ ਕੀਤੀ, ਆ ਮੁੱਠੀ ਪਰ ਵਿਦੇਸ਼ੀ ਦਰਰਾ ਖੈਬਰ ਦੀਆਂ ਪਹਾੜੀਆਂ ਤੋਂ ਚੜ ਕੇ ਆਏ, ਹਿੰਦੁਸਤਾਨ ਦੀ ਅਜ਼ਮਤ ਨੂੰ ਵੀ ਲੁੱਟਿਆ। ਮੰਦਰ ਢਾਹ ਕੇ ਉਹਨਾਂ ਨੇ ਇੱਥੋਂ ਦਾ ਸੋਨਾ ਚਾਂਦੀ ਧਨ ਹੁਸਨ ਦੌਲਤਾਂ ਸਭ ਕੁਝ ਲੁੱਟ ਕੇ ਲੈ ਗਏ। ਤੇ ਇੱਕ ਗੱਲ ਭੈਣੋ ਨੋਟ ਕਰ ਲਓ, ਅੱਜ 4.5 ਸਾਲ ਦੀ ਉਮਰ ਹੈ ਮਾਂ ਗੁਜਰੀ ਦੇ ਪੁੱਤਰ ਕਲਗੀਧਰ ਪ੍ਰੀਤਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ। ਦਾਦੀ ਨੂੰ ਮੱਥਾ ਟੇਕਿਆ, ਮਾਂ ਨੂੰ ਗਲ ਵਕੜੀ ਪਾਈ, ਮਾਮਾ ਜੀ ਤੋਂ ਅਸੀਸ ਲਈ ਤੇ ਨਿੱਕੇ ਨਿੱਕੇ ਬੱਚਿਆਂ ਦੀ ਫੌਜ ਲੈ ਕੇ ਆ ਗਏ ਗੰਗਾ ਦੇ ਕੰਢੇ ਉੱਤੇ। ਰੋਜ਼ ਹੀ ਆਉਂਦੇ ਅਸੀਂ ਪਟਨਾ ਸਾਹਿਬ, ਪੰਡਤ ਸ਼ਿਵਦੱਤ ਨੂੰ ਦਰਸ਼ਨ ਦਿੰਦੇ, ਖੇਡਾਂ ਖੇਡਦੇ। ਪਰ ਅੱਜ ਦਾਤਾ ਜੀ ਉਸ ਪਹਾੜੀ ਦੇ ਉੱਤੇ ਪਹੁੰਚ ਗਏ ਨੇ ਜਿੱਥੇ ਸਮਰਾਟ ਅਸ਼ੋਕ ਨੇ ਆਪਣੀ ਤਲਵਾਰ ਮਿਆਨ ਵਿੱਚ ਬੰਦ ਕਰਕੇ ਗੰਗਾ ਦੀਆਂ ਲਹਿਰਾਂ ਵਿੱਚ ਸਿੱਟ ਕੇ ਜੰਗਬੰਦੀ ਕਰ ਦਿੱਤੀ ਤੇ ਭਾਰਤ ਗੁਲਾਮ ਹੋ ਗਿਆ। ਉਸੇ ਪਹਾੜੀ ਦੇ ਉੱਤੇ ਖੜ ਕੇ 4.5 ਸਾਲ ਦੀ ਉਮਰ ਦੇ ਵਿੱਚ ਮੇਰੇ ਬਾਜਾਂ ਵਾਲੇ ਪ੍ਰੀਤਮ ਨੇ ਛਰ ਕਰਕੇ ਕਿਰਪਾਨ ਬੇਮਿਆਨ ਕੀਤੀ। ਵੰਗਾਰ ਕੇ ਗੰਗਾ ਦੀਆਂ ਲਹਿਰਾਂ ਦੇ ਕੰਢੇ ਉੱਤੇ ਖੜ ਕੇ ਕਹਿੰਦੇ, ਆ ਬਿੰਦੂਸਾਰ ਦੇ ਪੁੱਤਰ ਚੰਦਰਗੁਪਤ ਮੌਰੀਆ ਦੇ ਪੋਤਰੇ ਸਮਰਾਟ ਅਸ਼ੋਕ, ਇਸ ਧਰਤੀ ਦੇ ਉੱਤੇ ਖੜ ਕੇ ਅੱਜ ਤੋਂ ਇੰਨਾ ਟਾਈਮ ਪਹਿਲਾਂ ਤੂੰ ਆਪਣੀ ਲਹੂ ਲਿਬੜੀ ਕਿਰਪਾਨ ਜਿਹੜੀ ਹੈ ਮਿਆਨ ਵਿੱਚ ਬੰਦ ਕਰਕੇ ਗੰਗਾ ਦੀਆਂ ਲਹਿਰਾਂ ਵਿੱਚ ਸਿੱਟ ਕੇ ਜੰਗਬੰਦੀ ਦਾ ਐਲਾਨ ਕਰ ਦਿੱਤਾ ਸੀ।
ਜਿਹੜੀ ਧਰਤੀ ਤੇ ਤੂੰ ਜੰਗਬੰਦੀ ਕੀਤੀ ਅੱਜ ਮੈਂ ਕਲਗੀਆਂ ਵਾਲਾ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਮਹਾਰਾਜ ਤੇ ਮਾਤਾ ਗੁਜਰੀ ਦਾ ਪੁੱਤਰ ਉਸੇ ਧਰਤੀ ਉੱਤੇ ਆਪਣੀ ਕਿਰਪਾਨ ਬੇਮਿਆਨ ਕਰਕੇ ਜੰਗ ਦਾ ਐਲਾਨ ਕਰਦਾ ਹਾਂ। ਇਸ ਕਿਰਪਾਨ ਦੇ ਨਾਲ ਜ਼ੁਲਮ ਦੀਆਂ ਜੜ੍ਹਾਂ ਪੱਟ ਕੇ ਧਰਤੀ ਦੇ ਉੱਤੇ ਸੱਚ ਦੇ ਝੰਡੇ ਗੱਡ ਕੇ ਰੱਖ ਦੇਵਾਂਗਾ। ਗੱਜ ਕੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਖਾਲਸਾ ਸੋ ਜੋ ਚੜੇ ਤਰੰਗ, ਖਾਲਸਾ ਸੋ ਨਿਤ ਕਰੇ ਜੋ ਜੰਗ। ਕਰਮਾਂ ਤੇ ਭਾਗਾਂ ਵਾਲਿਓ, ਜਿਹੜਾ ਖਾਲਸਾ ਹਿੰਦੁਸਤਾਨੀਆਂ ਦੀ ਢਾਲ ਬਣਿਆ ਰਿਹਾ, ਜਿਹੜਾ ਸਿਕੰਦਰ ਦੇ ਸਾਹਮਣੇ ਡਟ ਗਿਆ, ਜਿਹੜਾ ਅਬਦਾਲੀ ਦੇ ਸਾਹਮਣੇ ਡਟ ਗਿਆ, ਜਿਹੜਾ ਨਾਦਰ ਦੇ ਸਾਹਮਣੇ ਡਟ ਗਿਆ, ਜਿਹਦੇ ਸਾਹਮਣੇ ਜ਼ਕਰੀਆ ਖਾਨ ਵਰਗੇ ਧੌਣਾ ਨੀਵੀਆਂ ਕਰ ਗਏ, ਉਸ ਖਾਲਸੇ ਨੂੰ ਅੱਜ ਦੇ ਲੋਕਾਂ ਨੇ, ਉਹਨਾਂ ਆਜ਼ਾਦ ਭਾਰਤ ਦੇ ਵਾਸੀਆਂ ਨੇ ਅੱਤਵਾਦੀ ਦਾ ਖਿਤਾਬ ਦੇ ਦਿੱਤਾ। ਖਾਲਸਾ ਤੇਰੀ ਹੋਂਦ ਨੂੰ ਕੀ ਹੋ ਗਿਆ? ਤੇਰੀ ਅਣਖ ਨੂੰ ਕੀ ਹੋ ਗਿਆ? ਅੱਤਵਾਦੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਵੀ ਵਕਤ ਦੇ ਬਾਦਸ਼ਾਹ ਨੇ ਆਖਿਆ ਸੀ। ਅੱਤਵਾਦੀ ਤੇ ਕਲਗੀਧਰ ਪ੍ਰੀਤਮ ਪਾਤਸ਼ਾਹ ਜੀ ਨੂੰ ਵੀ ਵਕਤ ਦੇ ਬਾਦਸ਼ਾਹ ਨੇ ਆਖਿਆ ਸੀ। ਲੱਖ ਦੁਨੀਆ ਅੱਤਵਾਦੀ ਕਵੇ, ਤੂੰ ਆਪਣੇ ਭਰਾਵਾਂ ਦੇ ਕੇਸਾਂ ਨੂੰ ਪਗੜੀ ਨੂੰ ਹੱਥ ਕਿਉਂ ਪਾਉਣਾ ਏ? ਸਾਧ ਸੰਗਤ ਜੀ ਜਾਗਣ ਦਾ ਯਤਨ ਕਰੋ। ਮੈਂ 14 ਸਾਲ ਦੀ ਉਮਰ ਦੇ ਵਿੱਚ ਇੱਕ ਕਵਿਤਾ ਪੜਿਆ ਕਰਦਾ ਸੀ, ਅੱਤਵਾਦੀ ਜੋ ਆਖੇਗਾ ਖਾਲਸੇ ਨੂੰ ਜੀਭ ਉਸ ਦੇ ਮੂੰਹ ਚੋਂ ਕੱਢਣੀ ਏ। ਓਏ ਭੈੜੀ ਨਿਗਾਹ ਦੇ ਨਾਲ ਜੋ ਤੱਕਦਾ ਏ ਆਖੇ ਉਸ ਦੀ ਅਸਾਂ ਨਹੀਂ ਛੱਡਣੀ ਏ। ਉਂਗਲੀ ਪੰਥ ਦੇ ਵੱਲ ਜੋ ਕਰੂ ਭੈੜੀ ਬਾਂਹ ਉਸ ਦੀ ਮੋਢਿਓਂ ਵੱਢਣੀ ਏ। ਅੱਤਵਾਦੀ ਨਹੀਂ ਪੁੱਤ ਦਸ਼ਮੇਸ਼ ਦੇ ਹਾਂ ਜ਼ਾਲਮੇ ਅਸਾਂ ਨਹੀਂ ਜੱਗ ਤੇ ਰਹਿਣ ਦੇਣਾ। ਓਏ ਮਰ ਮਿਟਾਂਗੇ ਅਸੀਂ ਤੇ ਲੱਖ ਵਾਰੀ ਪਰ ਗੁਰੂ ਘਰਾਂ ਨੂੰ ਅਸੀਂ ਨਹੀਂ ਢਹਿਣ ਦੇਣਾ। ਕਵਿਤਾ ਬਹੁਤ ਲੰਬੀ ਹੈ। ਜਦੋਂ ਠੱਠੇ ਤਖਤ ਤੇ ਕਾਲ ਨੂੰ ਤੱਕਿਆ ਬਹਾਦਰ ਯੋਧਿਆਂ ਨੇ, ਛਕ ਲਿਆ ਕਲਗੀ ਵਾਲੇ ਪਾਤਸ਼ਾਹ ਦਾ ਪ੍ਰੀਤਮ, ਆ ਗਿਆ 31 ਅਕਤੂਬਰ ਦਾ ਦਿਨ, ਹੋ ਕੇ ਬਿਊਟੀਫੁੱਲ ਸਿੱਖ ਕੌਮ ਦੀ ਵੈਰਨ, ਭਾਰਤ ਦੀ ਵੈਰਨ, ਪੰਜਾਬ ਦੀ ਵੈਰਨ, ਪੰਜਾਬੀਆਂ ਦੀ ਵੈਰਨ, ਗੁਰਧਾਮਾਂ ਦੀ ਵੈਰਨ, ਉਹ ਪਾਪਣੀ ਡਰਾ ਡਹਿਰ ਜਿਹੜੀ ਹੈ ਨਿਕਲੀ ਆਪਣੇ ਕਮਰੇ ਦੇ ਵਿੱਚੋਂ। ਲਓ ਜੀ ਬਹਾਦਰ ਯੋਧਿਆਂ ਨੇ ਜਿਹੜੀ ਗੁਰੂ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ ਪੂਰੀ ਕਰਨ ਦਾ ਵੇਲਾ ਆ ਗਿਆ ਹੈ। ਜਦੋਂ ਹੀ ਆਈ ਸਾਹਮਣੇ ਭਾਈ ਬੇਅੰਤ ਸਿੰਘ ਨੇ ਕੱਢਿਆ ਡੱਬ ਦੇ ਵਿੱਚ ਰਿਵਾਲਵਰ, ਫੁੱਲ ਸਦਾ ਜਹਾਨ ਤੇ ਖੜੇ ਰਹਿੰਦੇ ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ, ਉਹ ਨਹੀਂ ਕੱਚਿਆਂ ਦੀ ਪਰਵਾਹ ਕਰਦੇ ਜਿਹੜੇ ਵੇਖ ਲੈਂਦੇ ਕੰਡੇ ਪਾੜਦੇ ਨੇ। ਫਿਰ ਉਹਨਾਂ ਉੱਤੋਂ ਸਰਵਾਰ ਦੇ ਕਰੇ ਦੁਨੀਆ ਜਿਹੜੇ ਦੇਸ਼ ਖਾਤਰੀ ਆਪਾਂ ਵਾਰਦੇ ਨੇ, ਨਸ਼ਰ ਕੌਮ ਨੂੰ ਜ਼ਿੰਦਗੀ ਦੇਣ ਵਾਲੇ ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ। ਆਪਣੇ ਸਿਰ ਤਲੀਆਂ ਦੇ ਉੱਤੇ ਰੱਖ ਕੇ ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ ਪੰਜਾਬ ਦੀ ਪੱਤ ਦਾ ਬਦਲਾ ਲੈਣ ਵਾਸਤੇ, ਪੰਜਾਬ ਦੀ ਅਣਖ ਦਾ ਬਦਲਾ ਲੈਣ ਵਾਸਤੇ, ਗੁਰਧਾਮਾਂ ਦੀ ਹੋਈ ਬੇਇੱਜ਼ਤੀ ਦਾ ਬਦਲਾ ਲੈਣ ਵਾਸਤੇ, ਲਓ ਜੀ ਤਾਣ ਲਿਆ ਪਿਸਤੌਲ ਤੇ ਤਾਣ ਲਈ ਸ਼ਟੇਨ। ਫਿਰ ਕਹਿੰਦੇ ਕਿਹਾ ਬੇਅੰਤ ਸਿੰਘ ਪਿਸਤੌਲ ਨੂੰ ਸੁਣਾਉਣੀ ਜਾਇਆ। ਓਏ ਤੈਨੂੰ ਕਾਲ ਦਾ ਪੁੱਤਰ ਸਮਝ ਕੇ ਮੈਂ ਯਾਰ ਬਣਾਇਆ, ਤੈਨੂੰ ਸੀਨੇ ਲਾ ਕੇ ਸੋਹਣਿਆ ਇਹ ਪਿਆਰ ਵਧਾਇਆ, ਜੋ ਸੋਹਣੀ ਕੱਚੇ ਘੜੇ ਨੂੰ ਹਿੱਕ ਦੇ ਨਾਲ ਲਾਇਆ। ਅੱਜ ਸਾਏ ਵਾਂਗੂ ਸੋਹਣਿਆ ਮੇਰਾ ਸਾਥ ਨਿਭਾਵੀਂ, ਨਾ ਪੁੰਨੂ ਵਾਂਗੂ ਇਸ਼ਕ ਨੂੰ ਤੂੰ ਪਿੱਠ ਵਿਖਾਵੀਂ। ਜੋ ਲੰਘਿਆ ਪਾਣੀ ਪੱਤਣੋਂ ਨਹੀਂ ਮੁੜ ਕੇ ਵਹਿੰਦਾ, ਜਾਂ ਲੱਗਾ ਦਾ ਕਲੰਕ ਦਾ ਨਹੀਂ ਮੱਥਿਓਂ ਲੈਂਦਾ, ਜਾਂ ਦੋਹੀ ਪਾਸੀ ਦੋਸਤਾਂ ਸੀ ਅੱਖ ਮਿਲਾਈ। ਓਏ ਕਰਦੀ ਪਈ ਉਡਵੈਰ ਵੀ ਇੰਦਰਾ ਚੁਤਰਾਈ, ਜਾਂ ਦੋਹੀ ਪਾਸੀ ਦੋਸਤਾਂ ਨੇ ਅੱਖ ਮਿਲਾਈ। ਅੱਗੇ ਉਹ ਏਦਾਂ ਬੋਲਿਆ ਉਹਦਾ ਛੋਟਾ ਭਾਈ, ਵੀਰਾ ਇੰਦਰਾ ਡੈਣ ਦੀ ਅੱਜ ਅਰਖ ਮਕਾਈ, ਧ੍ਰਿਗ ਜੀਣਾ ਸੰਸਾਰ ਤੇ ਤਾਨੇ ਦੇਉ ਲਕਾਈ। ਬਈ ਸੂਰਮਿਆਂ ਨੇ ਛੱਡਿਆ ਸਤਿ ਸ੍ਰੀ ਅਕਾਲ ਦਾ ਜਕਾਰਾ, ਸ੍ਰੀ ਅਕਾਲ ਤਖਤ ਤੇ ਪੰਥ ਦਾ ਬਦਲਾ ਲੈਣ ਵਾਸਤੇ ਮਾਰ ਕੇ ਗੋਲੀਆਂ ਇੰਦਰਾ ਦਾ ਘੋਗਾ ਜਿੱਤ ਕੀਤਾ ਕੈਸੇ ਕਰਕੇ।
ਸਾਹਿਬ ਨਾ ਸੁੱਤਾ ਸ਼ੇਰ ਨੇ ਕਾਸ ਨੂੰ ਜਗਾ ਜਾਣ ਬੁੱਝ ਕੇ ਤੂੰ ਨਾਗਾ ਤਾਈ ਛੇੜ ਕੇ ਜਾਣ ਬੁੱਝ ਕੇ ਤੂੰ ਨਾਗਾ ਤਾਈ ਛੇੜ ਕੇ ਮੌਤ ਆਪਣੀ ਨੂੰ ਲਿਆ ਹੈ ਬੁਲਾ ਇੰਨੀ ਆ ਕੇ ਬਿਆਨ ਤੈਨੂੰ ਕੱਢ ਗੋਲੀਆਂ ਇੰਨੀ ਆ ਕੇ ਬੇਅੰਤ ਸਿੰਘ ਸ਼ੇਰ ਨੇ ਥੋੜਾ ਦਿੱਤਾ ਪਸਤਾਲ ਦਾ ਦਬਾ ਮੇਕਅਪ ਮੇਰੀ ਦਾਦਿਓ ਮੇਕਅਪ ਕਰ ਹੋਈ ਬੂਟੀ ਫੁੱਲ ਸੀ ਸਿੰਘਾ ਦਿੱਤੀ ਜਮਦੂਤਾਂ ਨਾਲ ਵਿਆਹ ਨਵੀਂ ਸਾੜੀ ਉਹਨੇ ਪਹਿਨੀ ਸੀ ਸਰੀਰ ਤੇ ਸਾੜੀ ਉਹਨੇ ਪਹਿਨੀ ਸੀ ਸਰੀਰ ਤੇ ਉਹ ਦਿੱਤਾ ਯੋਧਿਆਂ ਸੰਧੂਰ ਮੱਥੇ ਲਾ ਜਿਹੜਾ ਅੜੇਗਾ ਅੰਤ ਨੂੰ ਚੜੇਗਾ ਜਿਹੜਾ ਅੜੇਗਾ ਅੰਤ ਨੂੰ ਚੜੇਗਾ ਉਹ ਸੱਚੋ ਸੱਚ ਦਿੱਤਾ ਖਾਲਸੇ ਸੁਣਾ ਦਾਦੇ ਰੱਬਾ ਜਗ ਰਹਿੰਦੀਆਂ ਬੇਅੰਤ ਸਿੰਘਾਂ ਤੇਰੀਆਂ ਰਹਿੰਦੀਆਂ ਸਤਵੰਤ ਸਿੰਘਾਂ ਤੇਰੀਆਂ ਹਾਂ ਜੀ ਹਾਂ ਵਾਲਾ ਤੁਰਿਆ ਜਾ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ 15 ਸਕਿੰਟ ਆਪ ਜੀ ਦੇ ਲੈ ਰਹੇ ਆ ਭੁੱਲਾਂ ਚੁੱਕਾਂ ਦੀ ਖਿਮਾ ਦੁਆਰਾ ਫਿਰ ਹੁਕਮ ਹੋਇਆ ਏ ਠਹਿਰ ਕੇ ਹਾਜ਼ਰੀ ਫੇਰ ਭਰਾਂਗੇ ਪੰਥ ਦਰਦਿਓ ਬੜਬੜੀਆਂ ਤਕਰੀਰਾਂ ਤੁਸੀਂ ਕਰ ਲਈਆਂ ਨੇ ਤੇ ਕਰਨੀਆਂ ਵੀ ਨੇ ਮੈਂ ਬੱਚਾ ਹਾਂ ਤੁਹਾਡਾ ਕਹਿੰਦੇ ਜੀ ਅਮਰੀਕਾ ਦੇ ਬੱਚੇ ਸੱਚ ਬੋਲਦੇ ਆ ਮੈਂ ਕਿਹਾ ਕੱਲੀ ਅਮਰੀਕਾ ਦੇ ਬੋਲਦੇ ਆ ਕਿ ਹੋਰ ਵੀ ਸੱਚ ਬੋਲਦੇ ਆ ਕੈਨੇਡਾ ਦੇ ਸੱਚ ਬੋਲਦੇ ਆ ਮੈਂ ਕਿਹਾ ਸਾਨੂੰ ਵੀ ਸੱਚ ਬੋਲ ਸੱਚ ਇਹ ਆ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਖੜਾ ਮੇਰਾ ਦਾਤਾ ਲਾਜਾਂ ਰੱਖ ਲਵੇ ਜੇ ਤੁਸੀਂ ਪੰਥ ਨੂੰ ਬਚਾਉਣਾ ਜੇ ਤੁਹਾਡੇ ਦਿਲ ਵਿੱਚ ਪੰਥ ਪ੍ਰਤੀ ਦਰਦ ਆ ਜੇ ਖਾਲਿਸਤਾਨ ਦੀ ਗੱਲ ਕਰਦੇ ਹੋ ਪਹਿਲਾਂ ਭਰਾ ਮਾਰੂ ਜੰਗ ਖਤਮ ਕਰਾ ਲਓ ਜੇ ਤੁਸੀਂ ਭਰਾ ਮਾਰੂ ਜੰਗ ਹੀ ਖਤਮ ਕਰ ਲਈ ਨਾ ਮੈਂ ਸਮਝਾਂਗਾ ਮੇਰੇ ਸਤਿਗੁਰੂ ਦੀ ਆਪਣੇ ਤੇ ਕਿਰਪਾ ਹੋ ਗਈ ਖਾਲਿਸਤਾਨ ਪੰਜਾਬ ਦੀ ਗੱਲ ਕਰਦੇ ਆ ਤੇ ਪੂਰੀ ਦੁਨੀਆ ਖਾਲਿਸਤਾਨ ਬਣ ਜਾਣੀ ਆ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਤੁਹਾਨੂੰ ਇਹ ਨਿਸ਼ਾਨੀਆਂ ਦਾ ਨਹੀਂ ਪਤਾ ਲੱਗਾ ਪਹਿਲਾਂ ਭਰਾ ਮਾਰੂ ਜੰਗ ਖਤਮ ਕਰ ਲਓ ਅਸੀਂ ਢਾਡੀਆਂ ਕਰਮਾਂ ਵਾਲਿਓ ਤੇ ਢਾਡੀਆਂ ਨੂੰ ਜਿਹੜਾ ਇਤਿਹਾਸਕਾਰ ਇਤਿਹਾਸ ਲਿਖ ਦੇਣਗੇ ਉਹਦੀਆਂ ਵਾਰਾਂ ਬਣਾ ਕੇ ਤੁਹਾਡੇ ਚਰਨਾਂ ਵਿੱਚ ਗਾਉਣੀਆਂ ਪਰ ਅੱਜ ਕੋਈ ਇਤਿਹਾਸਕਾਰ ਦੀਦਾ ਨਹੀਂ ਬਸ ਡਫਲੀ ਫੜੀ ਹੈ ਜਿਹਦਾ ਜਿੱਧਰ ਨੂੰ ਸੂਤ ਲੱਗਦਾ ਉਧਰ ਨੂੰ ਤੁਰਿਆ ਹੋਇਆ ਆਪੋ ਆਪਣਾ ਲੈ ਕੇ ਤੁਰੇ ਫਿਰਦੇ ਆ ਗੁਰੂ ਮਹਾਰਾਜ ਇੱਕ ਪੰਥ ਇੱਕ ਗ੍ਰੰਥ ਦੇ ਝੰਡੇ ਥੱਲੇ ਇਕੱਠੇ ਹੋ ਜਾਓ ਸਤਿਗੁਰੂ ਆਪਣੇ ਤੇ ਕਿਰਪਾ ਕਰਨਗੇ ਜਿੰਨੇ ਵੀ ਤਕਰੀਰਾਂ ਵਾਲੇ ਨੇ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਬਾਕੀ ਗੱਲਾਂ ਛੱਡ ਕੇ ਅੱਜ ਏਕਤਾ ਦੀ ਗੱਲ ਕਰਿਓ ਇੱਥੇ ਤਾਂ ਤੁਹਾਡਾ ਇਹ ਮਨਾਇਆ ਹੋਇਆ ਸਫਲ ਹੋਣਾ ਭਾਵੇਂ ਕੋਈ ਗੁੱਸਾ ਕਰੇ ਤੇ ਭਾਵੇਂ ਰਾਜੀ ਪਰਵਾਹ ਨਹੀਂ ਕਿਉਂਕਿ ਗੁਰੂ ਦੇ ਸਿੰਘਾਂ ਕਰਮਾਂ ਵਾਲਿਓ ਜੇ ਤੁਹਾਡੇ ਬੱਚੇ ਸੱਚ ਬੋਲਦੇ ਤੇ ਅਸੀਂ ਵੀ ਤੁਹਾਡੇ ਬੱਚੇ ਆ ਸੱਚ ਇਹ ਆ ਕਿ ਭਰਾ ਮਾਰੂ ਜੰਗ ਅਮਰੀਕਾ ਤੋਂ ਤੁਸੀਂ ਸ਼ੁਰੂਆਤ ਕਰੋ ਸਤਿਗੁਰੂ ਕਿਰਪਾ ਕਰੇ ਗੁਰਦੁਆਰਿਆਂ 'ਚ ਪੱਗਾਂ ਲਾਉਣੀਆਂ ਬੰਦ ਕਰੋ ਲੜਾਈਆਂ ਝਗੜੇ ਬੰਦ ਕਰੋ ਇੱਕ ਦੂਜੇ ਦੇ ਆਓ ਜਾਓ ਸਤਿਕਾਰ ਕਰੋ ਪੂਰੀ ਦੁਨੀਆ ਤੁਹਾਡੇ ਕਦਮਾਂ ਤੇ ਆ ਜਾਵੇਗੀ ਐਸਾ ਗੁਰੂ ਦੇ ਚਰਨਾਂ ਵਿੱਚ ਭਰੋਸਾ ਤੇ ਵਿਸ਼ਵਾਸ ਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈਨਕੂਵਰ ਤੋਂ ਸਾਡੇ ਪਾਸ ਆਏ ਹਨ ਵਿਸ਼ੇਸ਼ ਤੌਰ ਤੇ ਬਾਹਰ ਟੇਬਲ ਵੀ ਲੱਗਾ ਹੋਇਆ ਹੈ ਇਹਨਾਂ ਦਾ Dave Henderson. So I ask Dave Henderson, please come to the stage and address our congregation and just in few minutes, few words, just explain how the police works and how can we join the police. So please come to the stage, Mr. Henderson. Thank you.
Wahiguru G. Khalsa. Wahiguru G. Ki Fatah. My name is Dave Henderson, and I'm a sergeant with the Vancouver Police Department. It's an honor to be here today. Thank you. I came with my friend Pavneet Singh, and we've been friends in Vancouver, Washington for probably the last 5-6 years or so. And we do a lot of the things there. He's introduced me to the Sikh community. We just want you to know that we are hiring police officers, and we would love people from your community to come work with us. We are the first agency in Washington that has adopted we can have people turbans and beards. So we want you to know that's not something that stops anyone from coming to our department. A little bit about the process. There's a written test, a physical test, a background investigation. They're not overly burdensome, and we just want to welcome everybody to come and apply. And we need police officers to support our community. And we know that the Sikh community has always worked with us to help everyone in the community. So that's exactly what we're looking for. I don't know if Pandi, did you want to say anything? Okay, thank you so much, and it's an honor. We have a booth right out over to the side here, and I'm going to be there right after this to answer any questions you may have, whether it's you that are interested or a family member. Thank you. Thank you very much, Mr. Dave Henderson, and also Pavneet Singh, who helped them to bring over here. ਪਵਨੀਤ ਸਿੰਘ ਵੀ ਵੈਨਕੂਵਰ ਦੇ ਵਿੱਚ ਰਹਿੰਦੇ ਹਨ। ਇਹਨਾਂ ਨੇ ਬੜੀ ਮਿਹਨਤ ਕੀਤੀ ਉੱਥੇ ਸਿੱਖ ਕੌਮ ਦੇ ਲਈ, ਜੋ ਇਹ ਪੁਲਿਸ ਦੀਆਂ ਜੌਬਾਂ ਓਪਨ ਕਰਵਾਈਆਂ ਹਨ। ਸੋ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ। ਜੀ ਆਇਆਂ ਨੂੰ ਸਾਰਿਆਂ ਨੂੰ। ਨਾਓ ਵੀ ਆਰ honoring Mr. Dave Henderson with a set of books and a plaque. Yes. Yes, face this way. Facing that. Oh, sorry. Bole so nihal sat sri akal. Thank you again. ਹੁਣ ਮੈਂ ਬੇਨਤੀ ਕਰਾਂ ਸੋਚ ਸੰਸਥਾ ਦੇ ਮੋਢੀ ਸੰਚਾਲਕ ਜਿਨ੍ਹਾਂ ਨੇ ਪਿਛਲੇ ਸਮਿਆਂ ਦੇ ਵਿੱਚ ਬਹੁਤ ਸੇਵਾਵਾਂ ਚਲਾਈਆਂ ਹਨ ਮੈਡੀਕਲ ਫੀਲਡ ਦੇ ਵਿੱਚ। ਓਕੇ ਠੀਕ। ਸੋ ਉਹਨਾਂ ਤੋਂ ਪਹਿਲਾਂ 1 ਮਿੰਟ ਪਵਨੀਤ ਸਿੰਘ ਜੋ ਕਿ ਮਿਸਟਰ ਡੇਵ ਹੈਂਡਰਸਨ ਨੂੰ ਵੈਨਕੂਵਰ ਤੋਂ ਲੈ ਕੇ ਆਏ ਹਨ, 1 ਮਿੰਟ ਲਈ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ 1 ਮਿੰਟ ਵਿੱਚ ਹੀ ਆਪਣੀ ਗੱਲ ਆਪ ਜੀ ਦੇ ਚਰਨਾਂ 'ਚ ਰੱਖਣੀ ਚਾਹਾਂਗਾ ਕਿ ਦਾਸ ਨੂੰ ਪਿਛਲੇ 7-8 ਸਾਲ ਤੋਂ ਵੈਨਕੂਵਰ ਪੁਲਿਸ ਡਿਪਾਰਟਮੈਂਟ ਵਿੱਚ ਮੈਂ ਇੱਕ ਐਜ਼ ਅ ਵੋਲੰਟੀਅਰ ਗੁਰੂ ਸਾਹਿਬ ਮੇਰੇ ਕੋਲ ਸੇਵਾ ਲੈ ਰਹੇ ਹਨ, ਜੋ ਕਿ ਚੀਫ ਆਫ ਪੁਲਿਸ ਦੀ ਇੱਕ ਜੋ ਡਾਈਵਰਸਿਟੀ ਐਡਵਾਈਜ਼ਰੀ ਟੀਮ ਹੈਗੀ ਹੈ ਉਹਦੇ ਵਿੱਚ ਸਿੱਖ ਰੈਪਰੈਜ਼ੈਂਟੇਸ਼ਨ ਵਜੋਂ ਦਾਸ ਸੇਵਾ ਕਰਦਾ ਹੈ। ਅਤੇ ਸਾਨੂੰ ਇਸ ਪ੍ਰੋਸੈਸ ਨੂੰ ਸਿੱਖ ਆਫਿਸਰ ਦੀ ਦਸਤਾਰਧਾਰੀ ਸਿੱਖ ਆਫਿਸਰ ਨੂੰ ਜੋ ਐਕਸਕਲੂਜਨ ਅਸੀਂ ਸਾਈਨ ਕਰਵਾਉਣੀ ਸੀਗੀ ਉਹਨੂੰ ਸਾਨੂੰ ਤਕਰੀਬਨ 7 ਸਾਲ ਲੱਗੇ ਨੇ। ਸੋ ਹੁਣ ਆਪਣੇ ਕੋਲ ਫਾਈਨਲ ਅਪਰੂਵਲ ਆ ਗਿਆ ਜਿਹਦੇ ਨਾਲ ਅਸੀਂ ਪਹਿਲਾ ਦਸਤਾਰਧਾਰੀ ਸਿੱਖ ਪੁਲਿਸ ਆਫਿਸਰ ਸਟੇਟ ਆਫ ਵਾਸ਼ਿੰਗਟਨ ਦੇ ਵਿੱਚ ਅਸੀਂ ਵੈਨਕੂਵਰ ਜੋ ਸ਼ਹਿਰ ਆਪਣਾ ਹੈਗਾ ਵਾਸ਼ਿੰਗਟਨ ਉਹਦੇ ਵਿੱਚ ਅਸੀਂ ਕਰ ਸਕਦਾ ਹੈ ਜੋ ਅਪਲਾਈ ਜੋ ਹੈਗਾ। ਸੋ ਸਾਰੀ ਸੰਗਤ ਜੀ ਨੂੰ ਬੇਨਤੀ ਹੈ ਜੀ, ਬਾਹਰ ਸਾਡਾ ਇੱਕ ਟੇਬਲ ਲੱਗਾ ਹੋਇਆ ਜੋੜੇ ਘਰ ਦੇ ਬਿਲਕੁਲ ਨਾਲ, ਅਤੇ ਤੁਸੀਂ ਸਾਨੂੰ ਉੱਥੇ ਜ਼ਰੂਰ ਆ ਕੇ ਮਿਲੋ। ਅਤੇ ਨਾਲ ਹੀ ਜਿਹੜੇ ਪੋਸਟ ਕਾਰਡਸ ਬਾਹਰ ਪਏ ਨੇ ਉਹਨੂੰ ਆਪਣੀ ਫੇਸਬੁੱਕ ਪੇਜ ਦੇ ਉੱਤੇ ਅਤੇ ਆਪਣੇ ਵਟਸਐਪ ਮੀਡੀਆ ਦੇ ਥਰੂ ਜ਼ਰੂਰ ਸਾਰਿਆਂ ਨਾਲ ਸ਼ੇਅਰ ਕਰੋ ਤਾਂ ਕਿ ਇਹ ਜੋ ਵੱਡੀ ਹਿਸਟੋਰਿਕ ਨਿਊਜ਼ ਹੈ ਇਹ ਘਰ ਘਰ ਪਹੁੰਚ ਸਕੇ। ਇੰਨੀਆਂ ਸੇਵਾਵਾਂ ਦੀ ਇਹਨਾਂ ਦੇ ਨਾਲ ਖਿਮਾਤਾ ਜਾ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਵਨੀਤ ਸਿੰਘ ਜੀ ਆਪਣਾ ਗੁਰੂ ਘਰੋਂ ਸਨਮਾਨ ਲਓ, ਸਿਰੋਂ ਪਾਓ। ਸੋ ਨਿਹਾਲ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ। ਅਤੇ ਹੁਣ ਮੈਂ ਬੇਨਤੀ ਕਰਾਂ ਬਲਵੰਤ ਸਿੰਘ ਔਲਖ ਉਹਨਾਂ ਨੂੰ ਉਹ ਸਟੇਜ 'ਤੇ ਆਉਣ ਅਤੇ ਸੋਚ ਸੰਸਥਾ ਕਿਵੇਂ ਕੰਮ ਕਰ ਰਹੀ ਹੈ, ਕਿੰਨੀਆਂ ਕਿੱਥੇ ਕਿੱਥੇ ਸੇਵਾਵਾਂ ਚਲਾ ਰਹੇ ਹਨ, ਉਹਨਾਂ ਦੇ ਪ੍ਰਤੀ 3-4 ਮਿੰਟ ਵਾਸਤੇ ਆਪਣੀ ਵਿਚਾਰਾਂ ਦੀ ਸਾਂਝ ਪਾਉਣਗੇ। ਬਲਵੰਤ ਸਿੰਘ ਜੀ ਔਲਖ।
ਸਾਰੇ ਸੈਟ ਸ਼ਬਦ ਗੁਰੂ ਦੇ ਨਾਲ ਜੁੜ ਬੈਠੀ ਗੁਰੂ ਦੀ ਪਿਆਰੀ ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਕਿ ਅਸੀਂ ਜਿਹੜਾ ਜਨਮ ਲਿਆ ਹੈਗਾ ਉਹ ਇੱਕ ਸਿੱਖ ਪਰਿਵਾਰ ਚ ਲਿਆ ਹੈਗਾ। ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣ ਦਾ ਮੌਕਾ ਮਿਲਿਆ ਹੈਗਾ ਆ। ਮੈਂ ਬੜੇ ਭਾਗਾਂ ਵਾਲਾ ਸਮਝਦਾ ਆਪਣੇ ਆਪ ਨੂੰ। ਦੂਸਰਾ, ਗੁਰਦੁਆਰਾ ਸਾਹਿਬ ਰੈਂਟਨ ਦੇ ਜਿੰਨੀ ਮੈਨੇਜਮੈਂਟ ਹੈਗੀ ਆ, ਇਹਨਾਂ ਦਾ ਉਪਰਾਲਾ ਹਰੇਕ ਸਾਲ ਇਹ ਹੁੰਦਾ ਕਿ ਸਾਰੀ ਵਾਸ਼ਿੰਗਟਨ ਸਟੇਟ ਦੇ ਪੱਧਰ ਤੇ ਜਿਹੜਾ ਸਮਾਗਮ ਆਪਣਾ ਖਾਲਸਾ ਦਿਵਸ ਮਨਾਉਂਦੇ ਆ, ਇਹ ਆਪਾਂ ਉੱਦਾਂ ਸੋਚ ਲੈਂਦੇ ਆ ਵੀ ਇੱਕ ਦਿਨ ਮਨਾਉਣਾ ਹੈਗਾ ਆ, ਪਰ ਜਿਹੜੇ ਐਫਰਟਸ ਹੈਗੇ ਆ ਉਹ ਮਹੀਨਿਆਂ ਭਰ ਤੋਂ ਸ਼ੁਰੂ ਹੁੰਦੇ ਆ। ਇਟਸ ਨਾਟ ਈਜ਼ੀ ਥਿੰਗਸ ਟੂ ਡੂ, ਬਹੁਤ ਸੌਖਾ ਨਹੀਂ ਗਾ ਇਹ। ਤੇ ਸਾਰੀ ਹੀ ਮੈਨੇਜਮੈਂਟ ਨੂੰ, ਸਾਰੇ ਹੀ ਵਾਲੰਟੀਅਰਾਂ ਨੂੰ ਮੈਂ ਸਿਰ ਝੁਕਾਉਂਦਾ ਉਹਨਾਂ ਦੇ ਅੱਗੇ। ਜੋ ਖਾਲਸਾ ਦਿਵਸ ਗੁਰੂ ਸਾਹਿਬ ਨੇ, ਜੋ ਅੱਜ ਤੋਂ ਬਹੁਤ ਦੇਰ ਪਹਿਲਾਂ ਘਟਨਾ ਹੋਈ ਸੀ, ਸਾਨੂੰ ਸੋਚਣ ਦਾ ਇੱਕ ਆਪਣੇ ਆਪ ਅੰਦਰ ਜ਼ਰੂਰ ਖੋਜੀਏ ਕਿ ਉਸ ਦਿਨ ਹੋਇਆ ਕੀ ਸੀ। ਥੋੜਾ ਜਿਹਾ ਜਦੋਂ ਲੱਗਦਾ ਕਿ ਵਿਸਾਖੀਆਂ ਨੂੰ ਆਪਾਂ ਇੱਕ ਭੰਗੜਿਆਂ 'ਚ, ਇੱਕ ਬਾਜਿਆਂ 'ਚ, ਇੱਕ ਗੀਤਾਂ 'ਚ ਇੱਕ ਸਮਾਰੋਹ ਇਦਾਂ ਦਾ ਬਣਾ ਦਿੰਦੇ ਆ ਕਿ ਇੱਕ ਰੰਗ ਰੇਲੀਆਂ ਵਾਲਾ ਕਿਤੇ ਮੌਕਾ ਨਾ ਬਣ ਜਾਵੇ। ਅਸੀਂ ਭੁੱਲ ਜਾਂਦੇ ਆ ਕਿ ਉਸ ਦਿਨ ਹੋਇਆ ਕੀ ਸੀਗਾ। ਉਸ ਟਾਈਮ ਇੱਕ ਆਮ ਮਨੁੱਖ ਬਹੁਤ ਦੁਖੀ ਸੀ। ਗੁਰੂ ਸਾਹਿਬ ਨੇ ਦੱਸਿਆ ਕਿ ਸਾਰੇ ਹੀ ਆਪਾਂ ਇੱਕ ਨੂਰ ਤੋਂ ਪੈਦਾ ਹੋਏ ਆ। ਬਣਾਉਣ ਵਾਲੇ ਨੇ ਕੋਈ ਫਰਕ ਨਹੀਂ ਰੱਖਿਆ ਤੇ ਅਸੀਂ ਬਣਾਉਣ ਵਾਲੇ ਵੀ ਫਰਕ ਨਹੀਂ ਪਾ ਸਕਦੇ। ਹਰੇਕ ਬੰਦੇ ਨੂੰ ਆਪਣੇ ਹੱਕਾਂ ਲਈ, ਆਪਣੀ ਆਜ਼ਾਦੀ ਲਈ ਲੜਨਾ ਜ਼ਰੂਰੀ ਹੈ। ਅੰਦਰੋਂ ਜਿਹੜਾ ਬੰਦਾ ਵੰਡ ਹੋਇਆ ਆ, ਅੰਦਰੋਂ ਜਿਹੜਾ ਬੰਦਾ ਲਿਬਰੇਟ ਨਹੀਂ ਹੋਇਆ, ਆਜ਼ਾਦ ਨਹੀਂ ਹੋਇਆ, ਉਹ ਬਾਹਰੋਂ ਆਜ਼ਾਦ ਕਦੀ ਨਹੀਂ ਹੋ ਸਕਦਾ। ਸੋ ਸਾਡੀਆਂ ਅੰਦਰਲੀਆਂ ਜੰਜੀਰਾਂ ਸਾਨੂੰ ਪਹਿਲਾਂ ਤੋੜਨੀਆਂ ਪੈਣੀਆਂ ਹੈਗੀਆਂ। ਸੋ ਆਪਣੇ ਆਪ ਤੇ ਮੈਂ ਸਵਾਲ ਕਰਦਾ ਹੈਗਾ ਕਿ ਅੱਜ ਇੱਥੇ ਮੈਂ ਆਇਆ, ਮੈਂ ਕਿੰਨਾ ਗੁਲਾਮ ਆ ਮੇਰੇ ਅੰਦਰ, ਜਿਨ੍ਹਾਂ ਨੂੰ ਕਿ ਜੰਜੀਰਾਂ ਨੂੰ ਮੈਨੂੰ ਤੋੜਨਾ ਚਾਹੀਦਾ ਹੈਗਾ। ਕਿ ਅੱਜ ਮੈਂ ਇੱਥੇ ਆ ਕੇ ਜਿੰਨੇ ਸਟਾਲ ਲੱਗੇ ਹੋ ਸਾਰਿਆਂ ਤੇ ਛੱਕ ਕੇ ਤੇ ਆਪਣੇ ਘਰ ਚੱਲਿਆ ਵੀ ਬਹੁਤ ਸੀ ਸੰਗਤ, ਬਹੁਤ ਵਧੀਆ ਹੋਇਆ। ਐਮ ਆਈ ਟੇਕਰ? ਅੱਜ ਮੈਂ ਕੁਝ ਲੈ ਕੇ ਚੱਲਿਆ ਹੈਗਾ ਕਿ ਇੱਥੇ ਕੁਝ ਦੇ ਕੇ ਚੱਲਿਆ ਹੈਗਾ ਆ? ਇਹ ਸਵਾਲ ਇੱਕ ਆਪਣੇ ਅੰਦਰ ਹਰੇਕ ਨੂੰ ਖੋਜਣਾ ਚਾਹੀਦਾ ਹੈਗਾ। ਮੈਂ ਵੀ ਖੋਜਦਾ ਹੈਗਾ ਆ। ਆਪਾਂ ਜਦੋਂ ਵੀ ਗੁਰੂ ਘਰ ਆਈਏ, ਸਿੱਖ ਕੇ ਜਾਈਏ, ਕੁਝ ਦੇ ਕੇ ਜਾਈਏ ਤੇ ਗੁਰੂ ਦਾ ਆਸਰਾ ਤੱਕੀਏ। ਇਹ ਜਿਹੜਾ ਸਰੀਰ ਆ ਸਾਨੂੰ ਮਿਲਿਆ, ਇਹ ਭਈ ਪ੍ਰਾਪਤ ਚ ਮਿਲਿਆ ਹੈਗਾ ਆ। ਇਹ ਕੋਈ ਸਾਡੀਆਂ ਮਿਹਰ ਆ। ਆਪਾਂ ਮਨੁੱਖੀ ਸਰੀਰ ਚ ਆ ਕੇ ਆਪਾਂ ਕਰਜ਼ਾਈ ਆ। ਆਪਾਂ ਕਰਜ਼ਾ ਲਾ ਕੇ ਜਾਈਏ ਤੇ ਕਰਜ਼ਾ ਉਨਾ ਚਿਰ ਨਹੀਂ ਆਪਾਂ ਲਾ ਸਕਦੇ ਜਿੰਨਾ ਚੱਕ ਆਪਾਂ ਅੰਦਰੋਂ ਆਜ਼ਾਦ ਨਾ ਹੋਈਏ। ਮੈਂ ਆਪਣੇ ਆਪ ਦੇ ਅੰਦਰ ਦੇਖਦਾ ਹੈਗਾ ਕਿ ਮੇਰੇ ਅੰਦਰ ਜੰਜੀਰਾਂ ਆ, ਮੇਰੇ ਅੰਦਰ ਗੁਲਾਮੀ ਆ। ਮੈਨੂੰ ਉਹ ਤੋੜਨੀਆਂ ਬਹੁਤ ਜ਼ਰੂਰੀ ਆ। ਸੇਵਾ ਭਾਵ ਤੋਂ ਸ਼ੁਰੂ ਹੋ ਸਕਦੀਆਂ ਨੇ। ਇਸੇ ਆਧਾਰ ਦੇ ਉੱਤੇ ਸੋਚ ਸੰਸਥਾ ਆ ਜਿਹੜੀ ਉਹ ਸ਼ੁਰੂ ਕੀਤੀ ਹੈਗੀ ਆ, ਜਿਹੜੀ ਕਿ ਇਮੀਗ੍ਰੇਸ਼ਨ 'ਚ ਪ੍ਰੇਅਰ ਸਰਵਿਸ ਕਰਦੇ ਹੈਗੇ ਆ। ਫੂਡ ਡਰਾਈਵਸ ਇੰਟਰਨੈਸ਼ਨਲੀ ਅੱਜ ਵੀ ਬਾਹਰ ਬੂਥ ਲੱਗੇ ਹੋਏ ਹੈਗੇ ਆ। ਤੁਸੀਂ ਆ ਕੇ ਸਾਨੂੰ ਆਪਣੀਆਂ ਤਕਲੀਫਾਂ ਦੱਸੋ, ਕੰਮ ਬਾਰੇ, ਹੈਲਥ ਬਾਰੇ, ਇੰਸ਼ੋਰੈਂਸ ਬਾਰੇ। ਕਿਸੇ ਕੋ ਘਰ ਨਹੀਂਗਾ, ਕਿਸੇ ਕੋ ਕਿਰਾਏ ਤੇ ਰਹਿਣ ਲਈ ਨਹੀਂਗਾ, ਪਲੀਜ਼ ਸਾਨੂੰ ਆ ਕੇ ਆਪਣੇ ਦੁੱਖ ਤਕਲੀਫਾਂ ਦੱਸੋ। ਅਸੀਂ ਜਿੰਨਾ ਵੀ ਹੋਇਆ ਤੁਹਾਡਾ ਜੋ ਵੀ ਅਸੀਂ ਕਰ ਸਕਦੇ ਆ ਸੇਵਾ ਕਰਾਂਗੇ ਗੁਰੂ ਤੋਂ ਮਹਾਰਾਜ ਦਾ ਆਸਰਾ ਤੱਕ ਕੇ। ਬਾਕੀ ਏਰੋਸਪੇਸ ਇੰਡਸਟਰੀ ਆਈ, ਉਹ ਬੋਇੰਗ ਵਰਗੇ, ਮਾਈਕਰੋਸਾਫਟ ਵਰਗੇ, ਹੋਰ ਜਿਹੜੀਆਂ ਹੈਗੀਆਂ ਸੂਜ਼ਨ ਜੀ ਕੋਮਨ, ਜਿਹੜੀਆਂ ਇੰਟਰਨੈਸ਼ਨਲ ਜਿਹੜੀਆਂ ਏਜੰਸੀਆਂ ਹੈਗੀਆਂ ਆ, ਉਹ ਆਈਆਂ ਹੈਗੀਆਂ ਜਿਹੜੀ ਕਿ ਹਿਊਮੈਨੀਟੇਰੀਅਨ ਲਈ ਕੰਮ ਕਰਦੀਆਂ ਹੈਗੀਆਂ ਆ। ਸੋ ਤੁਸੀਂ ਆ ਕੇ ਜ਼ਰੂਰ ਸਾਨੂੰ ਆਪਣੇ ਆ ਕੇ ਵਿਚਾਰ ਦੱਸੋ, ਪਲੀਜ਼ ਦਰਸ਼ਨ ਦਿਓ। ਤੇ ਜੇ ਕਿਸੇ ਨੂੰ ਵੀ ਤੁਹਾਨੂੰ ਪਤਾ, ਜਿਹਨੂੰ ਕਿਸੇ ਨੂੰ ਹੈਲਪ ਚਾਹੀਦੀ ਹੈਗੀ ਹੈ ਕਿਸੇ ਬਾਰੇ, ਕਿਸੇ ਵੀ ਚੀਜ਼ ਬਾਰੇ ਵੀ, ਪਲੀਜ਼ ਆ ਕੇ ਜ਼ਰੂਰ ਸਾਨੂੰ ਇੱਕ ਵਾਰੀ ਦੱਸਿਓ ਵੀ ਕੀ ਤਕਲੀਫ ਹੈਗੀ ਆ। ਤੇ ਅਸੀਂ ਜਿੰਨੇ ਵੀ ਅਸੀਂ ਜੋਗੇ ਹੈਗੇ ਆ, ਅਸੀਂ ਹੈਲਪ ਕਰਨ ਨੂੰ ਤਿਆਰ ਹੈਗੇ ਆ ਗੁਰੂ ਮਹਾਰਾਜ ਦੀ ਆਸਰਾ ਤੱਕ ਕੇ, ਹੋਰ ਕੁਝ ਨਹੀਂ। ਤੇ ਇੰਨੀਆਂ ਹੀ ਸੇਵਾਵਾਂ, ਇੰਨੇ ਹੀ ਸ਼ਬਦ ਕਹਿੰਦਾ ਹੋਇਆ, ਜੇ ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਸੰਗਤ ਬਖਸ਼ਣਹਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਾਂ ਗਿਆਨੀ ਜੀ ਨੂੰ, ਭਾਈ
ਹਾਂਜੀ, ਗੁਰੂ ਘਰ ਦੀ ਬਖਸ਼ਿਸ਼ ਸਰੋਪ ਪਾਓ ਇਹਨਾਂ ਨੂੰ ਭੇਟ ਕਰ ਰਹੇ ਹਨ ਬਲਵੰਤ ਸਿੰਘ ਜੀ ਔਲਖੋਣਾ ਨੂੰ, ਜਿਹੜੀਆਂ ਇਹਨਾਂ ਦੀਆਂ ਸੇਵਾਵਾਂ ਹਨ ਸਾਡੀ ਕੌਮ ਪ੍ਰਤੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਇੱਧਰ ਮੋਹਰੇ ਐਂਟਰੀ ਤੇ ਸੱਜੇ ਹੱਥ, ਇੱਧਰੋਂ ਦੇਖੀਏ ਤਾਂ ਖੱਬੇ ਹੱਥ, ਉੱਥੇ ਸਾਰੇ 20 ਟੇਬਲ ਲੱਗੇ ਹੋਏ ਹਨ ਮੈਡੀਕਲ ਤੇ ਹੋਰ ਸਾਰੀਆਂ ਤਰ੍ਹਾਂ ਦੀਆਂ। ਉੱਥੋਂ ਤੁਸੀਂ ਸੇਵਾਵਾਂ ਜ਼ਰੂਰ ਇਹਨਾਂ ਦੀਆਂ ਲਓ ਔਰ ਇਹਨਾਂ ਬਾਰੇ ਹੋਰ ਜਾਣਕਾਰੀ ਉੱਥੋਂ ਲੈ ਸਕਦੇ ਹੋ। ਹੁਣ ਮੈਂ ਬੇਨਤੀ ਕਰਾਂ ਦਸ਼ਮੇਸ਼ ਦਰਬਾਰ ਦੇ ਸਾਡੇ ਮੁਖੀ ਔਰ ਉੱਥੋਂ ਦੇ ਜਨਰਲ ਸਕੱਤਰ ਔਰ ਜਿਹੜੇ ਕਿ ਬੜੇ ਹੀ ਸਾਲਾਂ ਤੋਂ ਅਸੀਂ ਇਹਨਾਂ ਨੂੰ ਦੇਖਦੇ ਹਾਂ, ਪੰਥ ਪ੍ਰਤੀ ਇਹਨਾਂ ਦੀਆਂ ਅਣਥੱਕ ਸੇਵਾਵਾਂ, ਬਹੁਤ ਮਿਹਨਤ ਕਰਦੇ ਹਨ। ਜਦੋਂ ਸਰੀ ਦੇ ਨਗਰ ਕੀਰਤਨ ਦੇ ਵਿੱਚ ਜਾਈਦਾ ਤੇ ਇਦਾਂ ਲੱਗਦਾ ਵੀ ਅਨੰਦਪੁਰ ਸਾਹਿਬ ਆ ਗਏ ਹਾਂ। ਅੱਜ ਉਹ ਵੀ ਸਾਡੇ ਵਿੱਚ ਆਏ ਹਨ। ਮੈਂ ਬੇਨਤੀ ਕਰਾਂ ਉਹਨਾਂ ਨੂੰ ਸਟੇਜ ਤੇ ਆਉਣ, 2 ਮਿੰਟ ਵਾਸਤੇ ਸੰਗਤ ਦੇ ਨਾਲ ਵਿਚਾਰੇ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਵੀ ਚੱਲਦੇ ਮੇਜਰ ਸਿੰਘ ਤਾਂ ਤੇਗ ਵਿੱਚੋਂ ਪੈਦਾ ਹੋਇਆ, ਗਾਤਰੇ ਚ ਤੇਗ ਰੱਖੇ, ਬਾਟੇ ਵਿੱਚੋਂ ਰਗੜ ਪੀਤਾ ਖੰਡਾ ਤੇਰੇ ਖਾਲਸੇ। ਹੱਥਾਂ ਵਿੱਚ ਸੇਵਾ, ਇਹਦੇ ਪੈਰਾਂ 'ਚ ਨਵਾਬੀਆਂ ਨੇ, ਕੇਸਰੀ ਚਲਾਇਆ ਉੱਚਾ ਝੰਡਾ ਤੇਰੇ ਖਾਲਸੇ। ਦਿਲ ਵਿੱਚ ਪਿਆਰ, ਇਹਦੇ ਨੈਣਾਂ 'ਚ ਅਕਾਲ ਵਸੇ, ਜ਼ਾਲਮਾਂ ਦਾ ਕੱਢ ਦਿੱਤਾ ਕੰਡਾ ਤੇਰੇ ਖਾਲਸੇ। ਭਾਂਬੜ ਜ਼ੁਲਮ ਵਾਲਾ ਮੱਚਦਾ ਸੀ ਦਿਲਬਰ ਜੀ, ਦੇ ਕੇ ਕੁਰਬਾਨੀ ਕੀਤਾ ਠੰਡਾ ਤੇਰੇ ਖਾਲਸੇ। ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਦਸਾਂ ਹੀ ਪਾਤਸ਼ਾਹੀਆਂ ਦੀ ਜੋਤ, ਦੀਨ ਦੁਨੀਆ ਦੇ ਬਾਲੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਪਾਵਨ ਚਰਨਾਂ ਵਿੱਚ ਜੁੜ ਬੈਠੇ ਪਰਮ ਸਨਮਾਨਯੋਗ ਗੁਰੂ ਖਾਲਸਾ ਪੰਥ ਜੀਓ, ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹੋ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਜੁੜ ਕੇ ਉਸ ਅਜ਼ੀਮ ਸ਼ਖਸੀਅਤ ਜਿਸ ਨੂੰ ਸੰਸਾਰ ਨੇ ਖਾਲਸੇ ਦੇ ਰੂਪ ਦੇ ਵਿੱਚ ਦੇਖਿਆ, ਉਸ ਦਾ ਸਾਜਨਾ ਦਿਵਸ ਮਨਾਉਣ ਦੇ ਲਈ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਲੈ ਰਹੇ ਹੋ। ਵਿਸਾਖੀ, ਵਿਸਾਖ ਮਹੀਨੇ ਦਾ ਆਰੰਭ ਹਿੰਦੁਸਤਾਨ ਦੀ ਸੰਸਕ੍ਰਿਤੀ ਦੇ ਵਿੱਚ ਇੱਕ ਮੌਸਮੀ ਤਿਉਹਾਰ ਸੀ। 30 ਮਾਰਚ 1699 ਦੀ ਉਹ ਵਿਸਾਖੀ ਹਿੰਦੁਸਤਾਨ ਦੀ ਸੰਸਕ੍ਰਿਤੀ ਦੇ ਵਿੱਚ ਹੀ ਨਹੀਂ, ਸਮੁੱਚੀ ਮਨੁੱਖਤਾ ਦੇ, ਮਾਨਵਤਾ ਦੇ ਇਤਿਹਾਸ ਦੇ ਵਿੱਚ ਇੱਕ ਇਨਕਲਾਬ ਸੀ। ਜਿਸ ਦਿਨ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਉਸ ਪੁਰਖ ਭਗਵੰਤ ਨੇ ਸੰਤ ਤੇ ਸਿਪਾਹੀ ਦੇ ਉਸ ਕਨਸੈਪਟ ਨੂੰ ਇੱਕ ਸ਼ਖਸੀਅਤ ਦੇ ਵਿੱਚ ਬਿਰਾਜਮਾਨ ਕੀਤਾ, ਰੂਪਮਾਨ ਕੀਤਾ, ਮੂਰਤੀਮਾਨ ਕੀਤਾ। ਸੰਤ ਕਿਸੇ ਭੇਖ ਜਾਂ ਪਹਿਰਾਵੇ ਦਾ ਨਾਂ ਨਹੀਂ, ਸੰਤ ਇੱਕ ਕਰਮ ਹੈ, ਉੱਚਾ ਨਿਰਮਲ ਕਰੈਕਟਰ, ਪਰਮਾਤਮਾ ਨਾਲ ਲੱਗੀ ਹੋਈ ਉਸ ਦੀ ਲਿਵ, ਉਸ ਦੇ ਨਾਲ ਸਿਪਾਹੀ ਇੱਕ ਡਿਸਿਪਲਿਨ, ਇੱਕ ਪਹਿਰੇਦਾਰ। ਜ਼ਬਰ ਤੇ ਜ਼ੁਲਮ ਦੇ ਵਿਰੁੱਧ ਤੇ ਗਿਰਾਵਟ ਦੇ ਵਿਰੁੱਧ ਡਟਣ ਦੇ ਲਈ ਉਹਨਾਂ ਨੇ ਉਸ ਸ਼ਖਸੀਅਤ ਨੂੰ ਕਰਮ ਨਾਸ਼, ਕਿਰਤ ਨਾਸ਼ ਤੇ ਕੁਲ ਨਾਸ਼ ਕਰਕੇ ਖਾਲਸੇ ਨੂੰ ਸਾਜਿਆ। ਸ਼ਾਸਤਰ ਤੇ ਸ਼ਾਸਤਰ ਦਾ ਸੁਮੇਲ ਕਰਕੇ ਉਹਨਾਂ ਨੇ ਖਾਲਸੇ ਨੂੰ ਇੱਕ ਵੀਰਤਾ ਦਾ ਸਰੂਪ, ਇੱਕ ਸੰਤ ਸਿਪਾਹੀ ਬਣਾਇਆ। ਜਦੋਂ ਅਸੀਂ ਸ਼ਾਸਤਰ ਤੇ ਸ਼ਾਸਤਰ ਦੀ ਗੱਲ ਕਰਦੇ ਹਾਂ, ਸ਼ਾਸਤਰ
ਉਹਨਾਂ ਨੇ ਸਰਬਲੋਹ ਦਾ ਖੰਡਾ ਤੇ ਸਰਬਲੋਹ ਦਾ ਬਾਟਾ ਉਹਦੇ ਵਿੱਚ ਸਤਲੁਜ ਤੋਂ ਬਣਾ ਕੇ ਉਹਨਾਂ ਨੇ ਜਲ ਪਾਇਆ, ਉਸ ਨੂੰ ਉਸ ਦੇ ਵਿੱਚ ਰਗੜਿਆ, ਮਾਤਾ ਨੇ ਉਹਦੇ ਵਿੱਚ ਮਿਠਾਸ ਦੇ ਪਤਾਸੇ ਪਾਏ। ਤੇ ਜਦੋਂ ਅਸੀਂ ਸ਼ਾਸਤਰ ਦੀ ਗੱਲ ਕਰਦੇ ਹਾਂ, ਗੁਰਬਾਣੀ 5 ਬਾਣੀਆਂ ਉਹਨਾਂ ਨੇ ਪੜ੍ਹੀਆਂ। 2 ਬਾਣੀਆਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚੋਂ, 3 ਬਾਣੀਆਂ ਉਹਨਾਂ ਦੀਆਂ ਆਪਣੀਆਂ ਉਚਾਰੀਆਂ ਹੋਈਆਂ। ਜਪਜੀ ਸਾਹਿਬ ਨੇ ਖਾਲਸੇ ਦੇ ਅੰਦਰ ਨਿਰਭਉ ਤੇ ਨਿਵੈਰਤਾ ਦਾ ਇੱਕ ਸਟੇਟਸ ਦਿੱਤਾ। ਕਿਵ ਸਚਿਆਰਾ ਹੋਈਏ, ਉਸ ਨੂੰ ਜੀਵਨ ਜਾਂਚ ਦਿੱਤੀ। ਜਾਪ ਸਾਹਿਬ ਨੇ ਉਸ ਨੂੰ ਉਸ ਅਕਾਲ ਦੀ ਉਸਤਤ ਕਰਨੀ ਸਿਖਾਈ। ਸਵਈਆਂ ਨੇ ਸੰਸਾਰ ਦੀ ਨਾਸ਼ਵੰਤਤਾ ਦੇ ਵਿੱਚ, ਹੰਕਾਰ ਵਿੱਚ ਗਰਕੇ ਹੋਏ ਉਹਨਾਂ ਰਾਜਿਆਂ ਤੇ ਯੋਧਿਆਂ ਦਾ ਹਸ਼ਰ ਉਸ ਦੇ ਸਾਹਮਣੇ ਰੱਖ ਕੇ ਨਿਮਰਤਾ ਤੇ ਪਿਆਰ ਖਾਲਸੇ ਨੂੰ ਬਖਸ਼ਿਸ਼ ਕੀਤਾ। ਚੌਪਾਈ ਸਾਹਿਬ ਨੇ ਮੰਗਣ ਦੀ ਜਾਚ ਸਿਖਾਈ ਔਰ ਆਨੰਦ ਸਾਹਿਬ ਨੇ ਹਮੇਸ਼ਾ ਖਾਲਸੇ ਨੂੰ ਸੋਗ ਤੇ ਖੁਸ਼ੀ ਤੇ ਗਮੀ ਦੇ ਵਿੱਚ ਉਸ ਸਤਿਗੁਰੂ ਦੀ ਸ਼ਰਨ ਦੇ ਵਿੱਚ ਰਹਿ ਕੇ ਚੜ੍ਹਦੀ ਕਲਾ ਦੇ ਵਿੱਚ ਬਚਣ ਦਾ ਇੱਕ ਪ੍ਰਣ ਖਾਲਸੇ ਨੂੰ ਬਖਸ਼ਿਸ਼ ਕੀਤਾ। ਉਹ ਸ਼ਾਸਤਰ ਤੇ ਸ਼ਾਸਤਰ ਦੇ ਨਾਲ ਸੁਮੇਲ ਹੋਈ ਖਾਲਸੇ ਦੀ ਸ਼ਖਸੀਅਤ, ਜਿਸ ਨੇ ਆਪਣਾ ਸਫ਼ਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਰੰਭਿਆ। ਉਸ ਦੇ ਮੈਦਾਨ, ਉਸ ਦੇ ਰਾਜ ਦੇ ਵਿੱਚ ਚਮਕੌਰ ਦੇ ਮੈਦਾਨ, ਸਰਹੰਦ ਦੀਆਂ ਦੀਵਾਰਾਂ ਆਈਆਂ। ਕਦੀ ਖਾਲਸੇ ਦੀ ਖੋਪਰੀ ਰੰਬੀਆਂ ਨਾਲ ਲਿੱਥੀ, ਕਦੇ ਖਾਲਸੇ ਨੂੰ ਚਰਖੜੀ ਤੇ ਚਾੜਿਆ ਗਿਆ, ਕਦੇ ਉਸ ਦੇ ਬੰਦ ਕੱਟੇ ਗਏ। ਸਮੇਂ ਦੀਆਂ ਜ਼ਾਬਰ ਤੇ ਜ਼ਾਲਮ ਹਕੂਮਤਾਂ ਖਾਲਸੇ ਨੂੰ ਆਪਣੇ ਅਕੀਦੇ ਤੋਂ ਡੁਲਾ ਨਾ ਸਕੀਆਂ। ਖਾਲਸੇ ਦਾ ਅਕੀਦਾ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਉਹ ਅਜਿਹੀ ਕੌਮ ਜਿਸ ਦਾ ਕੌਮੀ ਤਰਾਨਾ ਸ਼ੁਭ ਕਰਮਨ ਤੇ ਕਬਹੂ ਨਾ ਟਰੋਂ, ਅਤ ਹੀ ਰਣ ਮੇ ਤਬ ਜੂਝ ਮਰੋਂ, ਉਸ ਨੂੰ ਸੱਚ ਕਰਕੇ ਦਿਖਾਇਆ। ਔਰ ਇਸੇ ਤਰ੍ਹਾਂ ਖਾਲਸੇ ਦੀਆਂ ਵਗਦੀਆਂ ਹੋਈਆਂ ਤੇਗਾਂ ਦੀ ਧੁਨੀ, ਘੋੜਿਆਂ ਦੀਆਂ ਟਾਪਾਂ ਦੇ ਵਿੱਚੋਂ ਸੁਖ ਸੰਤਾਂ ਕਰਨੰ ਦੁਰਮਤ ਦਰਨੰਗ ਅਸਰਨੰਗ ਦੀ ਧੁਨੀ ਸੰਸਾਰ ਨੇ ਸੁਣੀ। ਔਰ ਇਸੇ ਤਰ੍ਹਾਂ ਮਾਇਆ ਤੇ ਮੋਹ ਉਸ ਨੂੰ ਪੋ ਨਾ ਸਕੀ, ਉਹ ਜ਼ਬਰ ਤੇ ਜ਼ੁਲਮ ਦੇ ਵਿਰੁੱਧ ਡਟ ਗਿਆ। ਔਰ ਜਿਹੜੀ ਖਾਲਸੇ ਨੂੰ ਗੁੜਤੀ ਸਤਿਗੁਰੂ ਜੀ ਨੇ ਦਿੱਤੀ, ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ, ਜੇ ਯਾਦ ਰੱਖੇ ਹਮਰੀ ਗੁਰਿਆਈ, ਉਸ ਨੂੰ ਉਹਨਾਂ ਨੇ ਸੱਚ ਸਾਬਤ ਕਰਕੇ ਸੰਸਾਰ ਦੇ ਸਾਹਮਣੇ ਰੱਖਿਆ। ਅੱਜ ਅਸੀਂ ਉਸ ਮਹਾਨ ਸ਼ਖਸੀਅਤ ਅਜ਼ੀਮ ਖਾਲਸੇ ਦੀ ਜਿਹੜੀ ਹਸਤੀ ਹੈ, ਉਸ ਦਾ ਸਾਜਨਾ ਦਿਵਸ ਮਨਾਉਂਦੇ ਹਾਂ। ਅੱਜ ਦਾ ਦਿਨ ਸਾਡੀ ਸਵੈ ਪਰਚੋਲ ਦਾ ਦਿਨ ਵੀ ਹੈ। ਜਿਸ ਖਾਲਸੇ ਨੂੰ ਸਤਿਗੁਰੂ ਜੀ ਨੇ ਆਖਿਆ ਖਾਲਸਾ ਮੇਰੋ ਰੂਪ ਹੈ ਖਾਸ, ਕਿ ਅਸੀਂ ਉਹ ਖਾਲਸੇ ਹਨ। ਜਿਸ ਖਾਲਸੇ ਨੂੰ ਸਤਿਗੁਰੂ ਜੀ ਨੇ ਆਖਿਆ ਜਜਨ ਭਜਨ ਮਮ ਖਾਲਸਾ, ਕਿ ਅਸੀਂ ਉਹ ਖਾਲਸੇ ਹਨ। ਜੇ ਨਹੀਂ ਤਾਂ ਅੱਜ ਦਾ ਦਿਨ ਸਾਡਾ ਪ੍ਰਣ ਕਰਨ ਦਾ ਇਹ ਦਿਨ ਹੈ। ਅਸੀਂ ਉਹ ਖਾਲਸੇ ਬਣਨਾ, ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਲੈਣੀਆਂ। ਮੈਂ ਵਧਾਈ ਦਿੰਦਾ ਸਮੁੱਚੀਆਂ ਸਿੱਖ ਸੰਗਤਾਂ ਨੂੰ, ਔਰ ਇਹਦੇ ਨਾਲ ਮੌਜੂਦਾ ਸਾਡੇ ਜਿਹੜੇ ਵੀ ਪ੍ਰਬੰਧਕ ਨੇ, ਸਾਡੇ ਵੀਰ, ਇਹਨਾਂ ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਜਦੋਂ ਵੀ ਆਈਦਾ ਬੜੀ ਮਾਣ ਸਤਿਕਾਰ ਦੇ ਨਾਲ ਇਹ ਸਾਨੂੰ ਕਰਦੇ ਨੇ ਮਾਣ। ਔਰ ਇਹਦੇ ਨਾਲ ਇੱਕ ਮੈਂ ਧੰਨਵਾਦ ਵੀ ਕਰਾਂਗਾ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ ਬ੍ਰਿਟਿਸ਼ ਕੋਲੰਬੀਆ ਦੀਆਂ ਸਮੁੱਚੀਆਂ ਸਿੱਖ ਸੰਗਤਾਂ ਵੱਲੋਂ ਆਪ ਜੀ ਦਾ, ਕਿ ਨਗਰ ਕੀਰਤਨ ਦੇ ਉੱਤੇ ਇਸ ਇਲਾਕੇ ਵਿੱਚੋਂ ਆਪ ਹੋਮ ਆ ਕੇ ਜਾਂਦੇ ਹੋ, ਜਿੰਨੇ ਵੀ ਕਦਮ ਚੱਲ ਕੇ ਜਾਂਦੇ ਹੋ, ਆਪ ਜੀ ਦਾ ਨੂੰ ਜੀ ਆਇਆਂ ਸਿਰ ਮੱਥੇ ਤੇ ਹਾਰਦਿਕ ਧੰਨਵਾਦ। ਇਸੇ ਤਰ੍ਹਾਂ ਹੀ ਰਲ ਕੇ ਆਪਾਂ ਇਹ ਦਿਨ ਮਨਾਉਣੇ ਨੇ। ਜਿੱਥੇ ਅਸੀਂ ਆਪਣੇ ਜੀਵਨ ਦੀ ਸਵੈ ਪੜਚੋਲ ਕਰਨੀ ਹੈ, ਉੱਥੇ ਅਸੀਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਬੇਨਤੀ ਵੀ ਕਰਨੀ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਇਸ ਖਾਲਸੇ ਦੇ ਕੇਸਰੀ ਪਰਚਮ,
ਇਸ ਖਾਲਸੇ ਦੇ ਨਿਸ਼ਾਨ ਇਸ ਬ੍ਰਹਿਮੰਡ ਦੇ ਵਿੱਚ ਇਸੇ ਤਰ੍ਹਾਂ ਹੀ ਝੂਲਦੇ ਰਹਿਣ। ਜੇਕਰ ਤੈਂ ਖਾਲਸੇ ਦੀਆਂ ਹੋਣੀਆਂ ਦੇ ਵਿੱਚ ਘੱਲੂਘਾਰਿਆਂ ਨੂੰ ਸੰਘਰਸ਼ ਨੂੰ ਲਿਖਿਆ ਤੇ ਫਿਰ ਖਾਲਸੇ ਦੇ ਵਿੱਚ ਉਹ ਯੋਧੇ ਬਾਬਾ ਜਰਨੈਲ ਸਿੰਘ ਵਰਗੇ ਔਰ ਹੋਰ ਜਿੰਨੇ ਵੀ ਜਿਨ੍ਹਾਂ ਨੇ ਇਸ ਮਹੀਨੇ ਦੇ ਵਿੱਚ ਕੁਰਬਾਨੀਆਂ ਕੀਤੀਆਂ ਗੁਰੂ ਧਾਮਾਂ ਦੀ ਪ੍ਰਾਪਤੀ ਦੇ ਲਈ, ਜਨਰਲ ਸੁਬੇਗ ਸਿੰਘ ਵਰਗੇ, ਭਾਈ ਅਮਰੀਕ ਸਿੰਘ ਵਰਗੇ ਯੋਧੇ ਵੀ ਪੈਦਾ ਕਰ, ਜਿਨ੍ਹਾਂ ਦੀਆਂ ਕੁਰਬਾਨੀਆਂ ਤੋਂ ਕੌਮ ਦੇ ਵਾਰਸ ਇੱਕ ਹੁਲਾਰਾ ਤੇ ਹੁਲਾਸ ਲੈਂਦੇ ਰਹਿਣ, ਕੌਮ ਦੇ ਲਈ ਜੂਝਦੇ ਰਹਿਣ, ਖਾਲਸੇ ਦੇ ਕੇਸਰੀ ਨਿਸ਼ਾਨ ਝੂਲਦੇ ਰਹਿਣ। ਇਹਨਾਂ ਹੀ ਸ਼ਬਦਾਂ ਨਾਲ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦੀ ਜਾਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਮੇਜਰ ਸਿੰਘ ਜੀ ਧਾਮੀ ਜੋ ਗੁਰੂ ਘਰ ਦਸ਼ਮੇਸ਼ ਦਰਬਾਰ ਸਰੀ ਤੋਂ ਸਾਡੇ ਪਾਸ ਪਹੁੰਚੇ, ਔਰ ਇਹਨਾਂ ਦੇ ਨਾਲ ਸਾਬਕਾ ਪ੍ਰਧਾਨ ਕੁਲਦੀਪ ਸਿੰਘ ਜਗਪਾਲ ਵੀ ਆਏ ਹਨ। ਮੈਂ ਇਹਨਾਂ ਦੋਨਾਂ ਨੂੰ ਬੇਨਤੀ ਕਰਾਂ, ਗੁਰੂ ਘਰੋਂ ਬਖਸ਼ਿਸ਼ ਆਪਣਾ ਸਰੋਪਾਓ ਪ੍ਰਾਪਤ ਕਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹਾਂਜੀ 2 ਬੁਲਾਰੇ ਬੁਲਾ ਕੇ ਫਿਰ ਆਪਣੇ ਪਾਸ ਪੰਥ ਦੇ ਮਹਾਨ ਕੀਰਤਨੀ ਜਥਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਦਾ ਜਥਾ ਆਪਣੇ ਪਾਸ ਆਇਆ ਹੋਇਆ ਹੈ। ਸੋ ਉਹਨਾਂ ਤੋਂ ਪਹਿਲਾਂ 2 ਬੁਲਾਰੇ ਬੁਲਾਵਾਂਗੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਦਰਬਾਰ ਹਾਲ ਦੇ ਵਿੱਚ ਸੁਸ਼ੋਭਿਤ ਹੋਵੋ ਔਰ ਪਿਆਰ ਨਾਲ ਸਰਵਣ ਕਰੀਏ। ਸੋ ਹੁਣ ਮੈਂ ਬੇਨਤੀ ਕਰਾਂ ਸਰਦਾਰ ਅਵਤਾਰ ਸਿੰਘ ਜੀ ਪੰਨੂ ਹੁਣਾਂ ਨੂੰ, ਉਹ ਸਟੇਜ ਤੇ ਆਉਣ ਔਰ ਆਪਣੇ ਵਿਚਾਰ ਸੰਗਤ ਦੇ ਨਾਲ ਸਾਂਝੇ ਕਰਨ। ਇਹ ਜੋ ਸਿੱਖਸ ਫॉर ਜਸਟਿਸ ਤੁਹਾਨੂੰ ਪਤਾ ਹੀ ਹੈ ਕਿ ਵਰਲਡ ਵਾਈਜ਼ ਕੰਮ ਕਰ ਰਹੀ ਹੈ, ਬਹੁਤ ਇਹਨਾਂ ਦੀਆਂ ਪ੍ਰਾਪਤੀਆਂ ਹਨ ਔਰ ਸਿੱਖਾਂ ਨੂੰ ਮਾਣ ਨਾਲ ਦੁਨੀਆ ਦੇ ਵਿੱਚ ਵਿਚਰਨ ਦਾ ਮੌਕਾ ਦੇ ਰਹੇ ਹਨ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂ, ਅਵਤਾਰ ਸਿੰਘ ਜੀ ਪੰਨੂ ਪ੍ਰਧਾਨ ਸਿੱਖਸ ਫॉर ਜਸਟਿਸ ਸਟੇਜ ਤੇ ਆ ਕੇ ਸੰਗਤਾਂ ਨੂੰ ਸੰਬੋਧਨ ਹੋਣ। 5 ਮਿੰਟ ਸੀਮਤ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ ਫਤਿਹ। ਝਬਰ ਤਖਤ ਦੇ ਮਾਲਕ, ਗੁਰਦਾ ਗੱਦੀ ਤੇ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਸਮੁੱਚੀ ਸੰਗਤ, ਕਰੋ ਕਿਰਪਾ ਝੁਕਾਓ ਸੀਸ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਕਿ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਸਾਨੂੰ ਕਲਯੁਗੀ ਜੀਵਾਂ ਨੂੰ ਦਰਸ਼ਨ ਦਿਦਾਰੇ ਦੇ ਰਹੇ ਹਨ। ਕੋਟ ਕੋਟ ਧੰਨਵਾਦ ਹੈ। ਉਸ ਤੋਂ ਉਪਰੰਤ ਮੈਂ ਸਮੁੱਚੀਆਂ ਵਾਸ਼ਿੰਗਟਨ ਕੈਂਟ ਦੀਆਂ ਸੰਗਤਾਂ ਦਾ, ਸਮੂਹ ਗੁਰਦੁਆਰਾ ਸਾਹਿਬਾਨ ਦਾ ਅਤੇ ਸਮੂਹ ਪੰਥਕ ਜਥੇਬੰਦੀਆਂ ਦਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜਾ 11ਵਾਂ ਨਗਰ ਕੀਰਤਨ ਬੜੀ ਸ਼ਾਨੋ ਸ਼ੌਕਤ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਸ ਨਗਰ ਕੀਰਤਨ ਨੂੰ ਕੱਢਿਆ ਜਾ ਰਿਹਾ ਹੈ। ਮੈਂ ਸਮਝਦਾ ਹਾਂ ਸਿੱਖ ਕੌਮ ਦੀ ਆਵਾਜ਼ ਜਿਹੜੀ ਹੈ ਗੁਰੂ ਮਹਾਰਾਜ ਆਪ ਬਖਸ਼ਿਸ਼ ਕਰ ਰਹੇ ਹਨ ਕਿ ਆਪਣੀ ਛਤਰ ਛਾਇਆ ਹੇਠ ਦੁਨੀਆ ਦੇ ਹਰ ਕੋਨੇ ਦੇ ਵਿੱਚ ਅੱਜ ਜਿਹੜਾ ਕੇਸਰੀ ਨਿਸ਼ਾਨ ਹੈ ਉਹ ਝੂਲ ਰਿਹਾ ਹੈ, ਕਿਉਂਕਿ ਸਿੱਖ ਕੌਮ ਆਪਣੇ ਰਾਜ ਦੀ ਅੱਜ ਗੱਲ ਕਰ ਰਹੀ ਹੈ। ਕਿਉਂਕਿ ਕਾਫੀ ਸਮੇਂ ਤੋਂ ਸਿੱਖਾਂ ਨੇ ਇਸ ਦੇ ਉੱਤੇ ਬੜੀ ਜਦੋਜਹਿਦ ਕੀਤੀ। ਹਰ ਜਥੇਬੰਦੀ ਨੇ, ਹਰ ਸਿੱਖ ਨੇ ਆਪਣਾ ਯੋਗਦਾਨ ਪਾਇਆ, ਪਰ ਜਿਹੜਾ ਉਹ ਸਾਡੇ ਸ਼ਹੀਦਾਂ ਦਾ ਡੁੱਲਿਆ ਹੋਇਆ ਲਹੂ ਹੈ, ਖੂਨ ਹੈ, ਉਸ ਦਾ ਉਹਨਾਂ ਏਜੰਸੀਆਂ ਨੂੰ, ਉਹਨਾਂ ਗੌਰਮੈਂਟਾਂ ਨੂੰ ਇੱਕ ਦਿਨ ਜ਼ਰੂਰ ਹਰਜਾਨਾ ਭਰਨਾ ਪਵੇਗਾ। ਸਿੱਖ ਕੌਮ ਦੀ ਅੱਜ ਜਿਹੜੀ ਆਵਾਜ਼ ਹੈ ਉਹ ਦੁਨੀਆ ਦੇ ਹਰ ਕੋਨੇ ਦੇ ਵਿੱਚ ਇਸ ਵੇਲੇ
ਸਮੇਂ ਦੇ ਹਾਣੀ ਹੋ ਕੇ ਗੱਲ ਕਰਨੀ ਮੈਂ ਸਮਝਦਾ ਹਾਂ ਮੀਡੀਆ ਦਾ ਯੁੱਗ ਹੈ, ਬੜੀ ਚੰਗੀ ਗੱਲ ਹੈ, ਹੋਣੀ ਚਾਹੀਦੀ ਹੈ। ਅੱਜ ਆਵਾਜ਼ ਹੈ, ਜੇ ਆਪਾਂ ਖਾਲਿਸਤਾਨ ਦੇ ਸਾਰੇ ਮਦਈ ਹਾਂ ਜਿੰਨੇ ਵੀ ਇੱਥੇ ਬੈਠੇ ਹਾਂ, ਕੀ ਆਪਾਂ ਆਪਣਾ ਦੇਸ਼ ਖਾਲਿਸਤਾਨ ਚਾਹੁੰਦੇ ਹਾਂ? ਜੇ ਚਾਹੁੰਦੇ ਹਾਂ ਤੇ ਕਰੋ ਹੱਥ ਖੜੇ, ਪਤਾ ਲੱਗ ਜਾਏ ਕਿ ਕਿੰਨੇ ਕੁ ਆਪਾਂ ਆਪਣਾ ਦੇਸ਼ ਚਾਹੁੰਦੇ ਹਾਂ। ਸਤਿ ਸ੍ਰੀ ਅਕਾਲ। ਇਹਦਾ ਮਤਲਬ ਸਿੱਖ ਕੌਮ ਸਾਰੀ ਜਿਹੜੀ ਆ ਉਹ ਇਸ ਵੇਲੇ ਆਪਣਾ ਦੇਸ਼ ਚਾਹੁੰਦੀ ਆ, ਖਾਲਿਸਤਾਨ। ਭਾਰਤ ਨੇ ਸਾਡੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ। ਆਪਾਂ ਭਾਰਤੀ ਕਬਜ਼ੇ ਵਾਲੇ ਪੰਜਾਬ ਨੂੰ ਆਜ਼ਾਦ ਕਰਾਉਣਾ ਹੈ, ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ ਹੈ। ਜ਼ਰੀਆ ਵੱਖੋ ਵੱਖਰੇ ਹਨ, ਪਰ ਇਸ ਵੇਲੇ ਦੀ ਜਿਹੜੀ ਮੁਹਿੰਮ ਹੈ ਉਹ ਹੈ ਰੈਫਰੈਂਡਮ 2020। ਬਾਕੀ ਵੀ ਤਰੀਕੇ ਬਹੁਤ ਹਨ, ਪਰ ਇਸ ਵੇਲੇ ਜਿਹੜੀ ਆਵਾਜ਼ ਦੁਨੀਆ ਦੇ ਹਰ ਕੋਨੇ ਦੇ ਵਿੱਚ ਚੱਲ ਰਹੀ ਹੈ, ਉਹ ਇੱਕੋ ਇੱਕ ਜ਼ਰੀਆ ਇਸ ਵੇਲੇ ਨਜ਼ਰ ਆ ਰਿਹਾ ਹੈ ਕਿ ਰੈਫਰੈਂਡਮ 2020 ਦੇ ਜ਼ਰੀਏ ਆਪਾਂ ਆਪਣੇ ਦੇਸ਼ ਖਾਲਿਸਤਾਨ ਨੂੰ ਆਜ਼ਾਦ ਕਰਵਾਈਏ। ਇੱਕੋ ਇੱਕ ਤੁਹਾਡੇ ਕੋਲ ਅਸੀਂ ਮੰਗ ਰੱਖਣੀ ਹੈ, ਇੱਕ ਵੋਟ ਦੀ, ਹਾਂ ਜਾਂ ਨਾ। ਕੀ ਅਸੀਂ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੇ ਹਾਂ, ਆਪਣਾ ਦੇਸ਼ ਲੈਣਾ ਚਾਹੁੰਦੇ ਹਾਂ, ਜਾਂ ਅਸੀਂ ਨਹੀਂ ਲੈਣਾ ਚਾਹੁੰਦੇ? ਤੁਸੀਂ ਇੱਕ ਵੋਟ ਪਾਉਣੀ ਆ, ਜਾਂ ਹਾਂ ਦੇ ਵਿੱਚ ਜਾਂ ਨਾ ਦੇ ਵਿੱਚ। ਇਹ ਸਮੁੱਚੀਆਂ ਸੰਗਤਾਂ ਦੇ ਉੱਤੇ, ਪੰਜਾਬੀਆਂ ਦੇ ਉੱਤੇ ਇਹ ਸਭ ਤੋਂ ਵੱਡਾ ਕੁਐਸਚਨ ਆਨਸਰ ਹੋਏਗਾ ਕਿ ਆਪਾਂ ਉਹਨਾਂ ਦੇ ਦਬਾਅ ਥੱਲੇ, ਭਾਰਤੀਆਂ ਦੇ ਥੱਲੇ ਹੋਰ ਆਪਾਂ 70 ਸਾਲ ਇਸੇ ਤਰ੍ਹਾਂ ਗੁਲਾਮੀ ਭੁਗਤਣੀ ਹੈ? ਸਿੱਖਾਂ ਨੇ ਰਾਜ ਕੀਤਾ, ਰਾਜ ਕਰਨਾ ਜਾਣਦੇ ਹਨ, ਰਾਜ ਦੀ ਇਹਨਾਂ ਨੂੰ ਸੋਝੀ ਹੈ। ਪੜ੍ਹੇ ਲਿਖੇ ਸਿੱਖ ਸਾਰੇ ਦੁਨੀਆ ਦੇ ਵਿੱਚ ਅੱਜ ਵੱਡੇ ਵੱਡੇ ਅਹੁਦਿਆਂ ਦੇ ਉੱਤੇ, ਕਿਸੇ ਵੀ ਕੰਟਰੀ 'ਚ ਲਾ ਲਓ, ਕੈਨੇਡਾ ਸਾਡਾ ਗੁਆਂਢੀ ਕੰਟਰੀ ਹੈ, ਸਾਡੇ ਡਿਫੈਂਸ ਮਿਨਿਸਟਰ, ਬਾਕੀ ਮਿਨਿਸਟਰ ਸਾਰੇ ਸਾਹਿਬਾਨ, ਮੈਂ ਸਮਝਦਾ ਹਾਂ ਬੜੀ ਚੜ੍ਹਦੀ ਕਲਾ ਦੀ ਪ੍ਰਤੀਕ ਹੈ। ਜੇ ਟਰੂਡੋ ਇੰਡੀਆ ਦੇ ਵਿੱਚ ਜਾਂਦਾ ਹੈ, ਟਰੂਡੋ ਨਾਲ ਉਹਨਾਂ ਕੋਈ ਜ਼ਮੀਨ ਨਹੀਂ ਵੰਡਣੀ, ਭਾਰਤੀ ਏਜੰਸੀਆਂ ਨੇ, ਪਰ ਉਹਨਾਂ ਦੇ ਨਾਲ ਜਿਹੜੇ ਸੱਜੇ ਖੱਬੇ ਸਰਦਾਰ ਸਨ, ਸਿੱਖ ਸਨ, ਪੱਗ ਹੀ ਉਹ ਉਹਨਾਂ ਨੂੰ ਚੁੱਭਦੀ ਹੈ। ਇਸ ਕਰਕੇ ਸਮੁੱਚੀ ਕੌਮ ਨੂੰ, ਸਿੱਖ ਕੌਮ ਨੂੰ, ਪੰਜਾਬੀਆਂ ਨੂੰ ਇੱਕੋ ਇੱਕ ਅੱਜ ਅਸੀਂ ਇੱਕ ਤੁਹਾਡੇ ਕੋਲ ਇੱਕ ਵਾਅਦਾ ਲੈ ਕੇ ਚੱਲੇ ਹਾਂ ਕਿ ਤੁਸੀਂ ਵੋਟ ਪਾਓ, ਰੈਫਰੈਂਡਮ ਦੀ ਵੋਟ, ਹਾਂ ਜਾਂ ਨਾ ਦੇ ਵਿੱਚ। ਸਿੱਖ ਫਾਰ ਜਸਟਿਸ ਦੀ ਸਮੁੱਚੀ ਟੀਮ, ਅਸੀਂ ਨਿਊਯਾਰਕ ਤੋਂ ਆਏ ਹਾਂ, ਕੈਨੇਡਾ ਤੋਂ ਮੇਰੇ ਵੀਰ ਵੀ ਆਏ ਹਨ, ਕੈਲੀਫੋਰਨੀਆ ਤੋਂ ਕਾਫੀ ਆਏ ਹਨ, ਹੋਰ ਬਾਕੀ ਸਟੇਟਾਂ ਤੋਂ ਵੀ ਆਏ ਹਨ। ਮੈਂ ਉਹਨਾਂ ਦਾ ਸਮੁੱਚੀ ਸੰਗਤਾਂ ਵੱਲੋਂ, ਸਿੱਖ ਫਾਰ ਜਸਟਿਸ ਵੱਲੋਂ ਤੇ ਸਮੁੱਚੀ ਮੈਨੇਜਮੈਂਟ ਵੱਲੋਂ ਧੰਨਵਾਦ ਕਰਦਾ ਹਾਂ। ਜਿਹੜਾ TV 84 ਸਾਡਾ ਆਪਣਾ ਚੈਨਲ ਹੈ, ਜਿਹੜਾ ਹੱਕ ਅਤੇ ਸੱਚ ਦੀ ਆਵਾਜ਼ ਬੁਲੰਦ ਕਰ ਰਿਹਾ ਹੈ, ਮੈਂ ਸਮਝਦਾ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਬਾਕੀ ਜਿੰਨੇ ਮੀਡੀਆ ਵਾਲੇ ਇੱਥੇ ਮੇਰੇ ਵੀਰ ਹਨ, ਜਿਹੜੇ ਸਿੱਖ ਕੌਮ ਦੀ ਆਵਾਜ਼ ਬੁਲੰਦ ਕਰ ਰਹੇ ਹਨ, ਮੈਂ ਉਹਨਾਂ ਦਾ ਵੀ ਧੰਨਵਾਦ ਕਰਾਂ। ਆਓ ਆਪਾਂ ਸਾਰੇ ਰਲ ਕੇ ਆਪਣੀ ਆਜ਼ਾਦੀ ਦੀ ਲਹਿਰ ਨੂੰ ਅੱਗੇ ਤੋਰਦੇ ਹੋਈਏ, ਆਪਾਂ ਸਾਰੇ ਇਕਮਿੱਟ ਹੋ ਕੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਆਪਣੀ ਆਜ਼ਾਦੀ ਦੀ ਗੱਲ ਕਰੀਏ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਵਿਚਾਰ ਰੱਖੇ ਹਨ ਭਾਈ ਜਤਿੰਦਰ ਸਿੰਘ ਪੰਨੂ, ਪ੍ਰਧਾਨ ਸਿੱਖਸ ਫੋਰ ਜਸਟਿਸ, ਸਾਡੀ ਆਰਗੇਨਾਈਜੇਸ਼ਨ ਜਿਹੜੀ ਕਿ ਵਰਲਡ ਵਾਈਜ਼ ਸਿੱਖਾਂ ਦੇ ਲਈ ਕੰਮ ਕਰ ਰਹੀ ਹੈ। ਸੋ ਬਹੁਤ ਧੰਨਵਾਦ, ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਤੇ ਮੈਂ ਸੰਗਤ ਦੀ ਜਾਣਕਾਰੀ ਲਈ ਦੱਸ ਦੇਵਾਂ ਕਿ ਕੱਲ੍ਹ ਨੂੰ 2 ਵਜੇ ਤੋਂ ਲੈ ਕੇ 6 ਵਜੇ ਤੱਕ ਕੈਂਟ ਈਵੈਂਟ ਸੈਂਟਰ, ਜਿੱਥੇ ਕਿ ਮਹਾਰਾਜਾ ਰੈਸਟੋਰੈਂਟ ਹੈ, ਉਸ ਹਾਲ ਦੇ ਵਿੱਚ ਇਹ 2020 ਦੇ ਸੰਬੰਧ ਦੇ ਵਿੱਚ ਭਾਵ ਕਿ 2020 ਤੱਕ ਸਿੱਖ ਕੌਮ ਨੇ ਵੋਟ ਪਾਉਣੀ ਆ, ਖਾਲਿਸਤਾਨ ਚਾਹੀਦਾ ਕਿ ਨਹੀਂ ਚਾਹੀਦਾ। ਸੋ ਉੱਥੇ ਪੰਜਾਬ ਦੇ ਵਿੱਚ ਆਪਣੇ ਭੈਣਾਂ ਭਰਾਵਾਂ ਨੇ ਵੋਟ ਪਾਉਣੀ, ਉਹਦੇ ਲਈ ਆਪਾਂ ਜਿੰਨਾ ਯੋਗਦਾਨ ਪਾ ਸਕਦੇ ਹਾਂ ਜ਼ਰੂਰ ਪਾਈਏ। ਤੇ ਹੁਣ ਮੈਂ ਬੇਨਤੀ ਕਰਾਂ ਜਤਿੰਦਰ ਸਿੰਘ ਗਰੇਵਾਲ ਜੋ ਕਿ ਕੈਨੇਡਾ ਤੋਂ ਆਏ ਹਨ, ਉਹ ਵੀ ਇਹ 2020 ਦੇ ਨਾਲ ਹੀ ਸੰਬੰਧਿਤ ਹਨ, ਉਹਨਾਂ ਨੂੰ ਮੈਂ ਬੇਨਤੀ ਕਰਾਂ 2 ਮਿੰਟ ਵਾਸਤੇ ਸੰਗਤ ਦੇ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਪਹਿਲਾ ਟਾਈਮ ਆ ਸੀਐਟਲ ਆਉਣ ਨੂੰ, ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਦੇਖ ਕੇ ਵੀ ਕਿੱਥੇ ਕਿੱਥੇ ਤੱਕ ਸਾਡੀ ਸਿੱਖ ਕੌਮ ਪਹੁੰਚੀ ਆ। ਮੈਂ ਟੋਰਾਂਟੋ ਦੇ ਵਿੱਚ ਰਹਿਣਾ, ਤੇ ਟੋਰਾਂਟੋ ਦੇ ਵਿੱਚ ਬਹੁਤ ਸਾਰੇ ਸਿੱਖ ਨੇ, ਪਰ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਆਏ ਕਮਿਊਨਿਟੀ ਸੀਗੀ, ਘੱਟ ਨੰਬਰ ਪਰ ਪਿਆਰ ਜ਼ਿਆਦੇ।
ਤੇ ਜਦੋਂ ਮੈਂ ਇੱਥੇ ਤੁਰਦਾ ਸੀਗਾ ਤੇ ਦੇਖਦਾ ਸੀ ਵੱਖਰੇ ਵੱਖਰੇ ਸਟੈਂਡਸ, ਮੈਨੂੰ ਇੱਕ ਆਰਮੀ ਵਾਲਾ ਸਟੈਂਡ ਬਾਹਰ ਦਿਸਿਆ ਤੇ ਉਹਦੇ ਵਿੱਚ ਇੱਕ ਕਹਾਣੀ ਲਿਖੀ ਗਈ ਆ ਵੀ 1913 ਦੇ ਵਿੱਚ ਇੱਕ ਸਿੰਘ ਜਿਹਦਾ ਨਾਂ ਸੀ ਥਿੰਦ, ਭਗਤ ਸਿੰਘ ਥਿੰਦ, ਉਹਨੇ ਇੱਥੇ ਆ ਕੇ ਅਮਰੀਕਨ ਆਰਮੀ ਜੁਆਇਨ ਕੀਤੀ। ਵਰਲਡ ਵਾਰ 2 ਦੇ ਵਿੱਚ ਉਹ ਲੜਿਆ ਤੇ ਜਦੋਂ ਵਰਲਡ ਵਾਰ 2 ਫਿਨਿਸ਼ ਹੋਈ 1918 ਦੇ ਵਿੱਚ, ਉਹ ਅਮਰੀਕਾ ਦੇ ਵਿੱਚ ਰਿਹਾ। ਪਰ ਅਮਰੀਕਾ 'ਚ ਰਹਿ ਕੇ ਉਹਨੇ ਕੀ ਕੀਤਾ? ਉਹਨੇ ਆਜ਼ਾਦੀ ਦੀ ਗੱਲ ਕੀਤੀ। ਉਹਨੇ ਕਿਹਾ ਅਸੀਂ ਬ੍ਰਿਟਿਸ਼ ਨੂੰ ਕੱਢਣਾ ਸਾਡੇ ਪੰਜਾਬ 'ਚੋਂ। ਦੇਖੋ ਸਾਰਿਆਂ ਨੂੰ ਪਤਾ ਵਾ ਵੀ ਜਦੋਂ ਤੁਹਾਡਾ ਪਰਿਵਾਰ ਪਹਿਲੋਂ ਆਉਂਦਾ ਕੋਈ ਜਗ੍ਹਾ, ਤੁਸੀਂ ਆਪਦੇ ਪੈਰ ਜ਼ਿਆਦਾ ਜੋੜ ਸਕਦੇ ਹੋ, ਪਰ ਉਹਨੇ ਆਪਦੇ ਸਮੇਂ ਗੱਲ ਕੀਤੀ ਆਜ਼ਾਦੀ ਦੀ। ਤੇ ਫਿਰ ਮੈਨੂੰ ਥੋੜ੍ਹਾ ਜਿਹਾ ਸੋਚਣਾ ਪਿਆ ਵੀ ਇਸ ਸਮੇਂ ਜਿਹੜੇ ਆਪਾਂ ਸਿਆਟਲ ਬੈਠੇ ਆ, ਆਪਾਂ ਉਸ ਸਿੰਘ ਸੋਚ ਨਾਲ ਆਪਣੀ ਜ਼ਿੰਮੇਵਾਰੀ ਪਛਾਣਾਂਗੇ? ਕਿਉਂਕਿ ਉਹਨੇ ਉਸ ਸਮੇਂ ਪਛਾਣਿਆ ਸੀ। ਪਰ ਕਈ ਲੋਕਾਂ ਕੋਲੇ ਮਨ 'ਚ ਹਜੇ ਹੈ ਵੀ ਪੰਜਾਬ ਨੂੰ ਆਜ਼ਾਦ ਚਾਹੀਦਾ ਕਿਉਂ ਆ? ਵੀ ਦੇਖੋ ਵੀ ਇਹ ਰੌਲਾ ਕਾਹਦਾ ਵਾ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ। ਆਈ ਥਿੰਕ 2 ਸਾਲ ਪਿੱਛੇ ਇਲੈਕਸ਼ਨਾਂ ਹੋਈਆਂ ਸੀ ਇੰਡੀਆ 'ਚ, ਪੰਜਾਬ 'ਚ, ਤੇ ਉੱਥੇ ਸਾਰੀਆਂ ਪਾਰਟੀਆਂ ਗੱਲਾਂ ਕਰਦੀਆਂ ਸੀ ਨਸ਼ੇ ਦੀਆਂ, ਵੀ ਨਸ਼ਾ ਅਸੀਂ ਰੋਕਾਂਗੇ, ਦੂਸਰੀ ਸਰਕਾਰ ਨਸ਼ਾ ਲੈ ਕੇ ਆ ਰਹੀ ਆ ਇੱਥੇ, ਅਸੀਂ ਉਹਨਾਂ ਨੂੰ ਬੰਦ ਕਰਾਂਗੇ। ਪਰ ਜਦੋਂ ਕੈਪਟਨ ਦਾ ਸਰਕਾਰ ਆਉਂਦਾ, ਉਹਦੇ ਵਿੱਚ ਸਰਕਾਰ ਦਾ ਰਾਜ ਚੱਲ ਰਿਹਾ, ਉਹਨੇ ਜਿਹੜੀ ਪੁਲਿਸ ਦਾ ਬਜਟ ਹੁੰਦਾ ਨਸ਼ਿਆਂ ਨੂੰ ਲੜਨ ਨੂੰ, ਉਹ ਉਹਨਾਂ ਨੇ ਘਟਾਤਾ। ਉਹੀ ਆ ਕੈਪਟਨ ਜਿਹੜਾ ਕਹਿੰਦਾ ਸੀ ਅਸੀਂ ਨਸ਼ੇ ਬੰਦ ਕਰਨੇ ਨੇ। ਚਲੋ ਭਾਜੀ ਟਾਈਮ ਹੈਗਾ, 2 ਮਿੰਟ ਦੇ ਦਿਓ ਹੋਰ। ਮੈਂ 2 ਮਿੰਟ ਸਮਝ ਗਿਆ। ਜਿਹੜੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੰਗਤ ਸਾਹਿਬ ਤੇ ਆਪਣੀ ਮੋਸਟਲੀ ਆਪਣੀ ਭੈਣਾਂ ਨੂੰ, ਵੀ ਜੇ ਕੋਈ ਜਾਣਾ ਤੁਹਾਡੇ ਬੱਚਿਆਂ ਨੂੰ ਨਸ਼ੇ ਦੇਊਗਾ, ਤੁਸੀਂ ਰੋਕੋਗੇ? ਜੇ ਜਵਾਬ ਹੈ ਹਾਂ, ਫਿਰ ਤੁਸੀਂ ਦੱਸੋ, ਜੇ ਤੁਹਾਡੇ ਬੱਚਿਆਂ ਨੂੰ ਕੋਈ ਨਸ਼ੇ ਦੇਵੇ ਮੇਰੇ ਮੂਹਰੇ, ਤੁਸੀਂ ਚਾਹੋਗੇ ਵੀ ਮੈਂ ਰੋਕਾਂ? ਜੇ ਜਵਾਬ ਹੈ ਹਾਂ, ਫਿਰ ਤੁਸੀਂ ਦਿਲੋਂ ਦੱਸੋ, ਤੁਹਾਨੂੰ ਸ਼ੱਕ ਆ ਵੀ ਇੰਡੀਆ ਸੋਚ ਸਮਝ ਕੇ ਤੁਹਾਡੇ ਬੱਚਿਆਂ ਨੂੰ ਨਸ਼ੇ ਦੇ ਰਿਹਾ? ਤੇ ਜੇ ਸ਼ੱਕ ਨਹੀਂ, ਫਿਰ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਉਹ ਬੱਚਿਆਂ ਨੂੰ ਬਚਾਉਣ ਨੂੰ, ਕਿਉਂਕਿ ਆਪਾਂ ਬਾਹਰ ਬੈਠੇ ਆ, ਪਰ ਉਹ ਬੱਚਿਆਂ ਨੂੰ ਵੀ ਉਹ ਹਜੇ ਵੀ ਨਸ਼ੇ ਦੇ ਰਹੇ ਨੇ। ਤੇ ਜੇ ਤੁਹਾਡੇ ਮਨ 'ਚ ਹੈ ਵੀ ਸਾਡੀ ਜ਼ਿੰਮੇਵਾਰੀ ਬਣਦੀ ਆ ਰੋਕਣ ਨੂੰ, ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਤੁਸੀਂ ਸਾਡੇ ਨਾਲ ਜੁੜੋ। ਮੈਨੂੰ ਪਤਾ ਭਾਜੀ ਇੱਥੇ ਕਹਿ ਰਿਹਾ ਵੀ ਸਮਾਂ ਮੇਰਾ ਘੱਟ ਆ ਬੋਲਣ ਨੂੰ, ਸੋ ਮੈਂ ਫਤਿਹ ਹੁਣ ਬਣਾਉਣ ਲਾਣਾ। ਜੇ ਕਿਸੇ ਕੋਲੇ ਕੋਈ ਸਵਾਲ ਹੋਵੇ, ਤੁਸੀਂ ਆ ਕੇ ਸਾਡੇ ਨਾਲ ਵਾਰ ਵਿਚਾਰ ਕਰੋ। ਅਸੀਂ ਪੰਜਾਬ ਨੂੰ ਆਜ਼ਾਦ ਕਰਨਾ ਚਾਹੁੰਦੇ ਆ। ਅਸੀਂ ਤਾਂ ਨਹੀਂ ਕਰਨਾ ਚਾਹੁੰਦੇ ਕਿਉਂਕਿ ਸਾਡੀ ਕੋਈ ਦੁਸ਼ਮਣੀ ਹੈ ਇੰਡੀਆ ਨਾਲ, ਅਸੀਂ ਤਾਂ ਕਰਨਾ ਚਾਹੁੰਦੇ ਹਾਂ ਕਿਉਂਕਿ ਅਸੀਂ ਸਾਡੇ ਬੱਚਿਆਂ ਨੂੰ ਬਚਾਉਣਾ, ਤੁਹਾਡੇ ਬੱਚਿਆਂ ਨੂੰ ਬਚਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਜਤਿੰਦਰ ਸਿੰਘ ਗਰੇਵਾਲ ਕੈਨੇਡਾ ਤੋਂ ਆਏ ਹਨ 2020 ਦੇ ਵਿੱਚ ਸ਼ਾਮਿਲ ਹੋਣ, ਜੋ ਕਿ 2020 ਕੱਲ੍ਹ 2 ਵਜੇ ਤੋਂ 6 ਵਜੇ ਤੱਕ ਕੈਂਟ ਇਵੈਂਟ ਸੈਂਟਰ ਵਿੱਚ ਹੋਵੇਗਾ। ਉੱਥੇ ਇਹਨਾਂ ਨੂੰ ਵਿਚਾਰ ਰੱਖਣ ਦੀ ਖੁੱਲ੍ਹ ਹੋਵੇਗੀ ਕਿਉਂਕਿ ਇੱਥੇ ਸਮਾਂ ਬਹੁਤ ਸੀਮਤ ਹੈ, ਮੇਰੇ ਲਈ ਵੀ ਬੜਾ ਔਖਾ ਹੋ ਜਾਂਦਾ। ਸੋ ਹੁਣ ਮੈਂ ਬੇਨਤੀ ਕਰਾਂ ਗਿਆਨੀ ਸ਼ੇਰ ਸਿੰਘ ਜੀ ਹੁਣਾਂ ਨੂੰ, ਇਹਨਾਂ ਨੂੰ ਤੇ ਭਾਈ ਅਵਤਾਰ ਸਿੰਘ ਪੰਨੇ ਹੁਣਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰੋਂ ਪਾਓ ਭੇਟ ਕਰਨ। ਸਤਿ ਸ੍ਰੀ ਅਕਾਲ। ਗੁਆਚੀ ਹੈ ਬੇਟੇ, ਛੋਟੀ ਬੱਚੀ ਇੱਕ ਗੁਆਚੀ ਹੋਈ ਹੈ। ਸੋ ਜਿਸ ਪਰਿਵਾਰ ਨੂੰ ਵੀ ਇਹਦੇ ਬਾਰੇ ਜਾਣਕਾਰੀ ਹੋਵੇ, ਇੱਥੋਂ ਸਟੇਜ ਤੋਂ ਇਹਨੂੰ ਪ੍ਰਾਪਤ ਕਰੋ। ਨਾਂ ਦੀ ਕੀ ਨਾਂ ਹੈ ਤੇਰਾ?
ਚਲੋ ਕੋਈ ਗੱਲ ਨਹੀਂ। ਹਾਂਜੀ, ਸੋ ਜਿਸ ਵੀ ਪਰਿਵਾਰ ਨੂੰ ਜਾਣਕਾਰੀ ਹੋਵੇ ਜ਼ਰੂਰ ਇਹਦੇ ਨਾਲ ਸ਼ਾਮਲ। ਸੋ ਸਾਧ ਸੰਗਤ ਜੀ, ਹਾਂਜੀ, ਮੈਂ ਬੇਨਤੀ ਕਰਾਂ ਗਿਆਨੀ ਜੀ ਹੁਣਾਂ ਨੂੰ, ਭਾਈ ਇੰਦਰਜੀਤ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹ ਸਟੇਜ ਤੇ ਸੁਸ਼ੋਭਿਤ ਹੋਣ। ਜਿੰਨੀ ਦੇਰ ਉਹ ਸੁਸ਼ੋਭਿਤ ਹੋ ਰਹੇ ਹਨ, ਜੋ ਗੁਰੂ ਘਰ ਵੱਲੋਂ ਕੌਮ ਦੇ ਨਾਂ ਸੰਦੇਸ਼ ਇਤਿਹਾਸ ਦੇ ਵਿੱਚੋਂ ਇੱਕ ਛੋਟੀ ਜਿਹੀ ਕਵਿਤਾ ਕਵੀ ਰਾਜ ਸੰਤੋਖ ਜੀ ਹੁਣਾਂ ਦੀ, ਉਹ ਆਪ ਜੀ ਨਾਲ ਸਾਂਝੀ ਕਰਦਿਆਂ ਸਾਡੇ ਗੁਰੂ ਘਰ ਵੱਲੋਂ ਸਮੁੱਚੀ ਸਾਧ ਸੰਗਤ ਲਈ, ਸਿੱਖ ਕੌਮ ਲਈ ਅੱਜ ਦੇ ਦਿਨ ਇਹੀ ਸੰਦੇਸ਼ ਹੈ। ਸ਼੍ਰੀ ਕਲਗੀਧਰ ਸੁਨ ਕਰ ਐਸੇ, ਗਰਜਤ ਬੋਲੇ ਜਲ ਧਰ ਜੈਸੇ। ਜਲ ਧਰ ਹੁੰਦਾ ਮੇਘਲਾ, ਬਰਸਾਤ। श्री कलगीधर सुनकर ऐसे, गरजत बोले जल तर जैसे। इस विद को अब पंथ बनाओ, सकल जगत में बहुविध भाओ। लाखों नर जग के एक थाए, तिन में मिले एक सिख जाए। जथा बकन में हंस ना छिपे। बकन हुंदा बगला, जिमें बगलियां दे विच हंस दी पछाण वखरी आ। जथा बखन में हंस ना छिपे, गिरजन बिखे मोर ज्यों दिखे। ज्यों खरगन में बली तरंग, खरगन हुंदे आ खोते, बली तरंग हुंदे घोड़े। ज्यों खरगन में बली तरंग, मिर्गन में ज्यों केहर अंग। केहर हुंदा शेर, केहर अंग शेर। मिर्गन में ज्यों केहर अंग, तिम नाना पेखन के माहे। मम सिख को सगले प्रखाहे। ਇਹ ਕਲਗੀਧਰ ਪਾਤਸ਼ਾਹ ਨੇ ਉਸ ਸਮੇਂ ਬਚਨ ਕੀਤੇ ਸੀ, ਜਿਹੜੇ ਇਸ ਕਵੀ ਰਾਜ ਸੰਤੋਖ ਨੇ ਅੰਕਿਤ ਕੀਤੇ ਹੋਏ ਹਨ। ਜਦੋਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਅਨੰਦਪੁਰ ਲੈ ਕੇ ਆਉਂਦੇ ਹਨ, ਸੋ ਉਸ ਵੇਲੇ ਕਿਉਂਕਿ ਉਹਨਾਂ ਤੋਂ ਪੁੱਛਿਆ ਸੀ, ਦਿੱਲੀ ਦੇ ਵਿੱਚ ਹੋਰ ਕੋਈ ਨਹੀਂ ਸੀ ਜਿਹੜਾ ਕਿ ਉੱਥੇ ਗੁਰੂ ਸਾਹਿਬ ਦਾ ਧੜ ਤੇ ਸੀਸ ਚੁੱਕਣ ਦੀ ਹਿੰਮਤ ਰੱਖਦਾ ਸੀ, ਤਾਂ ਉਹਨਾਂ ਨੇ ਕਿਹਾ ਸੀ ਵੀ ਨਹੀਂ ਕੋਈ ਆਇਆ, ਮੈਨੂੰ ਸੇਵਾ ਮਿਲੀ, ਮੈਂ ਗੁਰੂ ਸਾਹਿਬ ਦਾ ਸੀਸ ਲੈ ਕੇ ਆਪ ਜੀ ਦੇ ਚਰਨਾਂ ਵਿੱਚ ਪਹੁੰਚਦਾ ਹਾਂ। ਤੇ ਉਹਨਾਂ ਨੂੰ ਥਾਪੜਾ ਦੇ ਕੇ ਕਿਹਾ ਸੀ, ਇਹ ਮੇਰੇ ਸਪੁੱਤਰ ਹਨ, ਇਹ ਮੇਰੇ ਬੱਚੇ ਹਨ, ਇਸੇ ਖਾਲਸੇ ਤੇ ਮੈਨੂੰ ਮਾਣ ਹੈ। ਸੋ ਆਓ ਸਤਿਕਾਰਯੋਗ ਭਾਈ ਇੰਦਰਜੀਤ ਸਿੰਘ ਜੀ ਦਾ ਰਾਗੀ ਹਜ਼ੂਰੀ ਜਥਾ ਸ੍ਰੀ ਦਰਬਾਰ ਸਾਹਿਬ ਆਪ ਜੀ ਨੂੰ ਇੱਕ ਸ਼ਬਦ ਨਾਲ 15 ਮਿੰਟ ਦੇ ਨਾਲ ਨਿਹਾਲ ਕਰਨਗੇ। ਉਪਰੰਤ ਆਪਣੇ ਪਾਸ ਹੋਰ ਬਹੁਤ ਬੁਲਾਰੇ ਹਨ ਜਿਨ੍ਹਾਂ ਲਈ ਟਾਈਮ ਵੰਡਣਾ ਮੁਸ਼ਕਲ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਇਸੇ ਤਰ੍ਹਾਂ ਸਜੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। सौ करना निदान, जगमगत तेज पूरन प्रताप। अंबर जमीन ये जपत जाप। सातों आकाश सातों
ਧਰਮ ਜਾ ਏਕ ਅਨੇਕ ਵਿਆਪਕ ਪੂਰਕ ਜਦ ਦੇਖੋ ਤਤ ਸੋਈ ਏਕ ਅਨੇਕ ਵਿਆਪਕ ਪੂਰਕ ਜਦ ਦੇਖੋ ਤਤ ਸੋਈ ਮਾਇਆ ਚਿੱਤਰ ਵਿਚਿੱਤਰ ਬਮੋਹਤ ਬਿਰਲਾ ਬੂਝੇ ਕੋਈ ਮਾਇਆ ਚਿੱਤਰ ਵਿਚਿੱਤਰ ਬਮੋਹਤ ਬਿਰਲਾ ਬੂਝੇ ਕੋਈ ਬਿਰਲਾ ਬੂਝੇ ਕੋਈ ਸਭ ਗੋਬਿੰਦ ਹੈ ਸਭ ਗੋਬਿੰਦ ਹੈ गोविंद बिन नहीं कोई गोविंद बिन नहीं कोई गोविंद बिन नहीं कोई सब गोविंद है सब गोविंद है गोविंद बिन नहीं कोई गोविंद बिन नहीं कोई गोविंद बिन नहीं कोई सूत एक मन सत सहंस जैसे ओत पोत प्रभ सोई जैसे ओत पोत प्रभ सोई सूत एक मन सत सहंस जैसे ओत पोत प्रभ सोई जैसे ओत पोत प्रभ सोई सब गोविंद है सब गोविंद है गोविंद बिन नहीं कोई गोविंद बिन नहीं कोई गोविंद बिन नहीं कोई जल तरंग यार फेल बुत मुदा जल ते भिन्न ना होई जल ते भिन्न ना होई जल तरंग यार फेल बुत मुदा जल ते भिन्न ना होई जल ते भिन्न ना होई यह पर पंच पार ब्रह्म की लीला विचरत आन न होई विचरत आन न होई यह पर पंच पार ब्रह्म की लीला विचरत आन न होई यह पर पंच पार ब्रह्म की लीला यह पर पंच पार ब्रह्म की लीला विचरत आन न होई सब गोविंद है सब गोविंद है गोविंद बिन नहीं कोई गोविंद बिन नहीं कोई गोविंद बिन नहीं कोई सब गोविंद है सब गोविंद है गोविंद बिन नहीं कोई गोविंद बिन नहीं कोई गोविंद बिन नहीं कोई मिथ्या भरम यार सुपन मनोरथ सत पदार्थ जान्या सत पदार्थ जान्या मिथ्या भरम यार सुपन मनोरथ सत पदार्थ जान्या सत पदार्थ जान्या सुकृत मन सागर उपदेसी जागत ही मन मान्या जागत ही मन मान्या सुकृत मन सागर उपदेसी जागत ही मन मान्या सुकृत मन सागर उपदेसी
गोबिंद है, सब गोबिंद है, गोबिंद बिन नहीं कोई, गोबिंद बिन नहीं कोई, गोबिंद बिन नहीं कोई, सब गोबिंद है, सब गोबिंद है, गोबिंद बिन नहीं कोई, गोबिंद बिन नहीं कोई, गोबिंद बिन नहीं कोई। कहत नाम देव हर की रचना, देखो हृदय विचारी, देखो हृदय विचारी। कहत नाम देव हर की रचना, देखो हृदय विचारी। कट कट अंतर सर्व निरंतर, केवल एक मुरारी, केवल एक मुरारी। कट कट अंतर सर्व निरंतर, केवल एक मुरारी। कट कट अंतर सर्व निरंतर, कट कट अंतर सर्व निरंतर, केवल एक मुरारी। सब गोविंद है, सब गोविंद है, गोविंद बिन नहीं कोई, गोविंद बिन नहीं कोई, गोविंद बिन नहीं कोई। सब गोविंद है, सब गोविंद है, गोविंद बिन नहीं कोई, गोविंद बिन नहीं कोई, गोविंद बिन नहीं कोई। सब गोविंद है, सब गोविंद है, गोविंद बिन नहीं कोई। सब गोविंद है, सब गोविंद है, गोविंद बिन नहीं कोई, गोविंद बिन नहीं कोई, गोविंद बिन नहीं कोई, गोविंद बिन नहीं कोई, गोविंद बिन नहीं कोई। सच्चा अमर गोविंद का सुन गुरु प्यारे, सच्चा अमर गोविंद का सुन गुरु प्यारे। सत संगत मेला पकड़ पंचदूत संघारे, नित संगत कोई नाल है जो खसम विसारे। गुर सिक्खा मथे उज्जल सच्चे दरबारे, हर
बन माही सूरज में शश में नभ में जहरो तहाँ जित लाई तहाई पावक है और कौन हुए पृथ्वी तल में सो कहाँ रजाई व्यापक है सब ही के बिखे कछ पाहन में परमेश्वर नाही सब गोविंद है सब गोविंद है गोविंद बिन नहीं कोई सब गोविंद है सब गोविंद है गोविंद बिन नहीं कोई कहूँ जछ गंधर्व उर्ग कहूँ विद्याधर कहूँ भय किन्नर पिशाच कहूँ प्रेत हो कहूँ जछ गंधर्व उर्ग कहूँ विद्याधर कहूँ भय किन्नर पिशाच कहूँ प्रेत हो कहूँ एक हिंदुआ गायत्री को गुप्त जपियो कहूँ एक हिंदुआ गायत्री को गुप्त जपियो कहूँ एक हिंदुआ गायत्री को गुप्त जपियो कहूँ एक दुर्गा पुकारे बाग देत हो कहूँ कोक कब है कुरान के पढ़त मत तत हूँ कुरान के निदान जान लेत हो कहूँ वेदरीत कहूँ दस विपरीत कहूँ त्रिगुण अतीत कहूँ सरगुण समेत हूँ सब गोविंद है सब गोविंद है गोविंद बिन नहीं कोई गोविंद बिन नहीं कोई गोविंद बिन नहीं कोई सब गोविंद है सब गोविंद है गोविंद बिन नहीं कोई गोविंद बिन नहीं कोई गोविंद बिन नहीं कोई वाहिगुरु जी का खालसा वाहिगुरु जी की फतेह ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਇੰਦਰਜੀਤ ਸਿੰਘ ਜੀ ਦੇ ਜਥੇ ਦਾ, ਜੋ ਗੁਰੂ ਰਾਮਦਾਸ ਜੀਆਂ ਦੇ ਰਹਿਮਤਾਂ ਲੈ ਕੇ ਦੇਸ਼ ਵਿਦੇਸ਼ ਵਿੱਚ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਕੱਲ੍ਹ ਤੱਕ ਗੁਰਦੁਆਰਾ ਸਿੰਘ ਸਭਾ ਰੈਂਟਨ ਇਹ ਸੇਵਾਵਾਂ ਕਰ ਰਹੇ ਹਨ। ਵੱਧ ਤੋਂ ਵੱਧ ਲਾਹਾ ਲਓ। ਜੀ ਆਇਆਂ ਨੂੰ, ਸਾਰੀ ਸੰਗਤ ਨੂੰ ਜੀ ਆਇਆਂ। ਬਹੁਤ ਬਹੁਤ ਧੰਨਵਾਦ। ਜਿੱਥੇ ਗੱਲ ਚੱਲੀ ਸੀ ਕਿ ਕਲਗੀਧਰ ਪਾਤਸ਼ਾਹ ਨੇ ਜਦੋਂ ਭਾਈ ਜੈਤਾ ਜੀ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਨਵਾਜਿਆ, ਉਸ ਤੋਂ ਬਾਅਦ ਇਹ ਉਹ ਖਾਲਸਾ ਸਾਜਣ ਦੀ ਜੋ ਗੁਰੂ ਸਾਹਿਬ ਨੇ ਕਰਾਮਾਤ ਦੁਨੀਆ ਦੇ ਵਿੱਚ ਵੱਖਰੀ ਕੀਤੀ ਹੈ, ਉਹ ਆਪਾਂ ਸਾਰੇ ਰਲ ਮਿਲ ਕੇ ਅੱਜ ਉਸ ਖਾਲਸੇ ਦਾ ਪਵਿੱਤਰ ਜਨਮ ਦਿਹਾੜਾ ਮਨਾ ਰਹੇ ਹਾਂ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਆਓ ਹੁਣ ਸਾਡੇ ਪਾਸ ਲੋਕਲ ਕੁਝ ਬੁਲਾਰੇ, ਸਾਡੇ ਇੱਥੋਂ ਦੇ ਪੋਲੀਟੀਕਲ ਫਿਗਰਸ ਸਾਡੇ ਪਾਸ ਆਈਆਂ। ਸੋ ਉਹਨਾਂ ਦੇ ਵਿੱਚੋਂ, ਕਿਉਂਕਿ ਅਸੀਂ ਇਹ ਜ਼ਰੂਰੀ ਸਮਝਦੇ ਹਾਂ ਕਿ ਚਾਹੇ ਕੋਈ ਡੈਮੋਕ੍ਰੈਟਿਕ ਪਾਰਟੀ ਨਾਲ ਸੰਬੰਧਿਤ ਹੈ, ਚਾਹੇ ਰਿਪਬਲਿਕਨ ਨਾਲ, ਸਭ ਨੂੰ ਅਸੀਂ ਇੱਕੋ ਜਿਹਾ ਮਾਣ ਸਤਿਕਾਰ ਦੇ ਰਹੇ ਹਾਂ। ਧੰਨਵਾਦ ਕਰਦੇ ਹਾਂ ਸਾਡੀ ਬੇਟੀ ਸਤਵਿੰਦਰ ਕੌਰ, ਜੋ ਕਿ ਕੈਂਟ ਤੋਂ ਕੌਂਸਲ ਮੈਂਬਰ ਹਨ, ਉਹ ਵੀ ਸਾਡਾ ਬੜਾ ਸਹਿਯੋਗ ਦਿੰਦੇ ਹਨ। ਸੋ ਸਾਰਿਆਂ ਤੋਂ ਪਹਿਲਾਂ ਮੈਂ ਬੇਨਤੀ ਕਰਾਂ, ਮੇਰਾ ਹੁਣ ਇੰਗਲਿਸ਼ ਦੇ ਵਿੱਚ ਬੋਲਣਾ ਪੈਣਾ। ਸੋ ਵੀ welcome Karen Kasser, who came to join us on this special celebration day of Khalsa. Karen Kasser is the state center for 33rd legislative district, which include much of the Kent and Seatac, part of Renton and Burien, as well as all of Des Moines. She was elected to be president pro tem of the Senate last year and served as the chair of the Senate Labor and Commerce Committee. She is also the senior senator on the powerful budget Writing Ways and Means Committee. Her passion is to improve opportunities and economic security for working families. Thank you, Karen. Please come to the stage and address our congregation. Thank you.
It's a wonderful honor for the city of Kent in my district to be able to host this marvelous celebration, the Khalsa Day for the Sikh community. It's a huge celebration, and I'm thrilled to be able to be part of it just for a few moments this afternoon. The colors, the vibrant music, the prayers are such an important part of your ceremonies and culture, and I appreciate being able to share it with you today. As I understand it, the Khalsa order was founded to ensure religious tolerance and freedom of conscience, and I think we join together in those values, and we will continue to be sure to ensure that there is no discrimination or untoward actions towards our Sikh community. Thank you so much. Facing this way. We are honoring Karen Kesar for her services towards the community. Thank you for coming to our special gathering and Khalsa Day. So we really appreciate that you came here. Thank you. We are supporting you. And now I will ask Kim Wyman. Kim Wyman is Washington's 15th Secretary of State, first elected in 2012. She is serving her second term and is the only second female Secretary of State in Washington history. Secretary Wyman's responsibilities include overseeing elections, cooperation and charity fillings, the Washington State Library, the Washington Talking Book and Braille's Library, the Washington State Archives, and a number of special programs. She also has served as acting governor of state of Washington. Thank you for coming to our special day celebration, Khalsa Day celebration. Please come to the stage and address our congregation. Thank you. Thank you. Thank you. Sut Shari Akal. Greetings to Sikhs from all walks of life, from my colleagues in government, service, to entrepreneurs across the state. There's so much to admire about your contributions to Washington life, especially to your commitment to faith and family. As someone who's worked in public service for many years, I especially admire the Sikh dedication to seva. Whether you're providing meals for the needy, contributing to charities, or giving your time to help the helpless, the contributions of Sikhs to the entire community deserves gratitude from us all. From the bottom of my heart, thank you, and thank you for letting me join you here today on Khalsa Day. Thank you. Stay here, please. Yeah. Thank you, Kim Wyman. We appreciate you joined us today. Please take your honor from the community. Yes, sir. Bole so nihal sat sri akal. Thank you again. And ਹੁਣ ਮੈਂ ਬੇਨਤੀ ਕਰਾਂ ਸਾਡੀ ਸਿੱਖ ਬੀਬੀ ਜਿਹੜੀ ਕਿ ਪਹਿਲੀ ਵਾਰੀ ਐਜ਼ ਅ ਸੈਨੇਟਰ ਵਾਸ਼ਿੰਗਟਨ ਸਟੇਟ ਦੇ ਵਿੱਚ ਚੁਣੀ ਗਈ, ਮੋਨਿਕਾ ਢਿੰਗਰਾ, ਜਿਨ੍ਹਾਂ ਤੇ ਸਾਨੂੰ ਬਹੁਤ ਮਾਣ ਆ ਔਰ ਬਹੁਤ ਆਸਾਂ ਆ ਕਿ ਸਾਡੀ ਕਮਿਊਨਿਟੀ ਦੀ ਬਾਂਹ ਫੜਨਗੀਆਂ ਔਰ ਜਿੰਨੇ ਵੀ ਸਾਡੇ ਅਧੂਰੇ ਕਾਰਜ ਆ ਉਹ ਪੂਰੇ ਕਰਨਗੇ। ਸੋ ਮੈਂ ਬੇਨਤੀ ਕਰਾਂ ਬੀਬੀ ਮੋਨਿਕਾ ਢਿੰਗਰਾ ਨੂੰ ਉਹ ਸਟੇਜ ਤੇ ਆ ਕੇ ਸੰਗਤ ਦੇ ਨਾਲ 2 ਮਿੰਟ ਵਿਚਾਰ ਸਾਂਝੇ ਕਰਨ। Vaheguru Ji Ka Khalsa, Vaheguru Ji Ki Fateh. Sat Sangat, I am so honored to be
here today with all of you. ਤੇ ਮੈਂ ਅੰਗਰੇਜ਼ੀ ਵਿੱਚ ਗੱਲ ਕਰਾਂਗੀ, ਪੰਜਾਬੀ ਵਿੱਚ ਨਹੀਂ. ਤੇ I want to start with asking a lot of our youngsters. I'm sure they've seen the Star Wars movie. And there's a great line there that's spoken by Rose. She's a mechanic who's played by Asian American actress Kelly Tran. And Rose puts her life in danger to save the life of another character, Finn. And Finn yells at her, "Why did you do that?" And Rose says, "That's how we win. Not fighting what we hate, but saving what we love." This feels true to me. Of course, I believe in fighting the bad guys. Come on, I'm a prosecutor and a Sikhni. But not everyone has the privilege or power to put themselves on the front line so publicly. But all of us can find someone or something we love, and we can save and celebrate that. And that is exactly what we have been doing, representing all of you in Washington. Here at home, we are making a difference. As a senior deputy prosecuting attorney, I got involved in hate crimes after 9/11 when the local Sikh cab driver was assaulted. I've been on the Seattle Police Department's Arab Muslim Sikh Advisory Council, and I've conducted SALDEF's cultural awareness training for law enforcement in King County. And after our national election in 2016, I decided to get involved in politics. In December last year, a month after our election, the local mosque in Redmond had a safety forum, and it was an eye-opening experience for me. I was there in a room full of people, and they were talking about how scared they were. And 2 days later, I was at the Indian Association of Western Washington, and again, full of people talking about how scared they were about what's going on in our country. And that's why I decided to run for office. Because in this country, it is so important for our democracy to represent each and every one of us. We have to make sure that we are being represented in government. And when I ran my campaign was based on values. Sikh values of honesty, integrity, compassion, and community. And these are not just Sikh values. These are values that we all believe in as Washingtonians and as Americans. And our state legislature this year passed multiple progressive policies, especially our Access to Democracy package. So I urge all of you to make sure that you are involved in our political system, that you register to vote, and you make sure that your voice counts. Because it is so important for our democracy to represent each and every one of us. Thank you. Vaheguru Ji Ka Khalsa, Vaheguru Ji Ki Fateh. Stay for a minute. ਹੁਣੇ ਤੁਸੀਂ ਮੋਨਕਾ ਢਿੰਗਰਾ ਹੁਣਾਂ ਦੇ ਵਿਚਾਰ ਸੁਣੇ, ਬਹੁਤ ਬਹੁਤ ਧੰਨਵਾਦ। ਅੱਜ ਇਹਨਾਂ ਨੇ ਸਪੈਸ਼ਲ ਆਪਣੇ ਇਸ ਗੁਰੂ ਘਰ ਦੇ ਵਿੱਚ ਜੋ ਗੁਰਦੁਆਰਾ ਸਿੰਘ ਸਭਾ ਰੈਂਟਨ ਦੀ ਤਰਫੋਂ ਔਰ ਸਾਰੀ ਸੰਗਤ ਦੇ ਸਹਿਯੋਗ ਨਾਲ ਖਾਲਸੇ ਦਾ ਇਹ ਸਾਜਣਾ ਦਿਵਸ ਮਨਾਉਂਦੇ ਹੋਏ ਨਗਰ ਕੀਰਤਨ ਦਾ ਆਯੋਜਿਤ ਹੋਇਆ। ਇੱਥੇ ਇਹ ਵੀ ਸ਼ਾਮਲ ਹੋਏ ਹਨ। ਜੀ ਆਇਆਂ ਨੂੰ, ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਸਾਧ ਸੰਗਤ ਜੀ, ਜੋ ਪਿਛਲੇ ਲੰਬੇ ਸਮੇਂ ਤੋਂ ਗੁਰਦੁਆਰਾ ਸਿੰਘ ਸਭਾ ਰੈਂਟਨ ਦੇ ਵਿਖੇ ਹੈੱਡ ਗ੍ਰੰਥੀ ਔਰ ਕਥਾਵਾਚਕ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਹਨ, ਮੇਰੀ ਮੁਰਾਦ ਹੈ ਗਿਆਨੀ ਸ਼ੇਰ ਸਿੰਘ ਜੀ ਹੁਣਾਂ ਤੋਂ। ਉਹਨਾਂ ਨੇ ਬਹੁਤ ਸਾਰੀ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ, ਹਾਂਜੀ ਉਹ ਬਾਅਦ ਚ ਆਉਣਾ ਉਹਨੇ ਇੱਕ ਵਾਰੀ, ਬਹੁਤ ਸਾਰੀ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੀ ਸੰਥਿਆ ਦਿੱਤੀ ਹੈ। ਸੰਗਤਾਂ ਬੜੀਆਂ ਖੁਸ਼ ਹਨ, ਪ੍ਰਭਾਵਿਤ ਹਨ, ਔਰ ਸੰਗਤਾਂ ਦੇ ਵੱਲੋਂ ਵਿਸ਼ੇਸ਼ ਕਰਕੇ ਇਹ ਗਿਆਨੀ ਜੀ ਹੁਣਾਂ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕਰਨ ਦਾ ਵਿਚਾਰ ਬਣਿਆ। ਸੋ ਸਾਨੂੰ ਬਹੁਤ ਖੁਸ਼ੀ ਹੈ ਗਿਆਨੀ ਜੀ ਹੁਣਾਂ ਨੂੰ ਸਨਮਾਨਿਤ ਕਰਕੇ। ਸੋ ਮੈਂ ਬੇਨਤੀ ਕਰਾਂ ਕਮੇਟੀ ਮੈਂਬਰਾਂ ਨੂੰ ਅੱਗੇ ਆਉਣ ਤੇ ਹੋਰ ਵੀ ਸਾਡੇ ਸਤਿਕਾਰਯੋਗ ਸਾਰੀਆਂ ਹਸਤੀਆਂ
ਓਕੇ। ਸੋ ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਾਂ ਕਿ ਨਾਲ ਖੜੇ ਹੋ ਕੇ ਗਿਆਨੀ ਜੀ ਨੂੰ ਜੋ ਗੋਲਡ ਮੈਡਲ ਨਾਲ ਸਨਮਾਨਿਤ ਕਰਨ। ਗਿਆਨੀ ਜੀ ਹਾਂਜੀ, ਤੇ ਨਾਲ ਹੀ ਮੈਂ ਬੇਨਤੀ ਕਰਾਂ ਦੂਸਰਾ ਗੋਲਡ ਮੈਡਲ ਅਸੀਂ ਸਾਡੇ ਪਾਸ ਜੋ ਪਿਛਲੇ ਤਕਰੀਬਨ 11-12 ਸਾਲ ਤੋਂ ਸੋ ਕੀਰਤਨੀ ਜਥਾ ਭਾਈ ਜਰਨੈਲ ਸਿੰਘ ਜੀ ਸੇਵਾਵਾਂ ਨਿਭਾ ਰਹੇ ਹਨ। ਇਹਨਾਂ ਦੀ ਵੀ ਸੇਵਾ ਬਹੁਤ ਹੈ ਗੁਰਦੁਆਰਾ ਸਿੰਘ ਸਭਾ ਵਿਖੇ, ਔਰ ਬੜੇ ਹੀ ਪ੍ਰੇਮ ਨਾਲ ਸੰਗਤਾਂ ਦੇ ਵਿੱਚ ਹਮੇਸ਼ਾ ਵਿਚਰੇ ਹਨ। ਸੋ ਉਹਨਾਂ ਨੂੰ ਵੀ ਅਸੀਂ ਗੋਲਡ ਮੈਡਲ ਨਾਲ ਸਨਮਾਨਿਤ ਕਰ ਰਹੇ ਹਾਂ। ਸੋ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂ ਭਾਈ ਸਤਿ ਸ੍ਰੀ ਅਕਾਲ। ਹੁਣ ਮੈਂ ਬੇਨਤੀ ਕਰਾਂ ਭਾਈ ਜਰਨੈਲ ਸਿੰਘ ਜੀ ਦੇ ਜਥੇ ਨੂੰ ਉਹ ਵੀ ਅੱਗੇ ਆਉਣ ਔਰ ਆਪਣਾ ਗੋਲਡ ਮੈਡਲ ਪ੍ਰਾਪਤ ਕਰਨ। ਭਾਈ ਜਰਨੈਲ ਸਿੰਘ ਜੀ ਹੁਣਾਂ ਦਾ ਕੀਰਤਨ ਸੰਗਤਾਂ ਪਿਛਲੇ 11-12 ਸਾਲ ਤੋਂ ਗੁਰਦੁਆਰਾ ਸਿੰਘ ਸਭਾ ਵਿਖੇ ਤੇ ਦੂਸਰੇ ਗੁਰਦੁਆਰਿਆਂ ਦੇ ਵਿੱਚ ਵੀ ਸਰਵਣ ਕਰਦੇ ਆਏ ਹਨ। ਸੋ ਇਹਨਾਂ ਦਾ ਪਰਮਜੀਤ ਸਿੰਘ ਸਨਮਾਨ ਦੇਣਾ। ਅੱਛਾ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਮੈਂ ਬੇਨਤੀ ਕਰਾਂ ਸ਼ਹੀਦ ਭਾਈ ਗੁਰਦੀਪ ਸਿੰਘ ਜੀ ਦੀਪਾ ਦੇ ਬ੍ਰਦਰ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਅਸੀਂ ਜੋ ਉਹਨਾਂ ਨੇ ਸੰਘਰਸ਼ ਦੇ ਵਿੱਚ ਪਾਇਆ ਯੋਗਦਾਨ, ਉਸ ਪਰਿਵਾਰ ਦਾ ਵੱਡਾ ਯੋਗਦਾਨ ਹੈ, ਉਹਨਾਂ ਨੂੰ ਵੀ ਸਨਮਾਨ ਕਰ ਰਹੇ ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਹਾਂਜੀ, ਅੱਛਾ ਭਾਈ ਪਰਮਜੀਤ ਸਿੰਘ ਉਹਨਾਂ ਦਾ ਬੇਨਤੀ ਹੈ ਕਿ ਭਾਈ ਪਰਮਜੀਤ ਸਿੰਘ ਜੋ ਕਿ ਸਾਡੇ ਗੁਰੂ ਘਰ ਵਿਖੇ ਪਿਛਲੇ ਕਾਫੀ ਸਮੇਂ ਤੋਂ ਬਹੁਤ ਸੇਵਾਵਾਂ ਨਿਭਾਉਂਦੇ ਹਨ, ਜਿਨ੍ਹਾਂ ਨੂੰ ਆਪਾਂ ਕਹੀਦਾ ਆਲ ਇਨ ਵਨ, ਚਾਹੇ ਕੀਰਤਨ ਦੀ ਸੇਵਾ ਹੋਵੇ, ਮੇਨਟੇਨੈਂਸ ਦੀ ਹੋਵੇ, ਲੰਗਰ ਹਾਲ ਦੇ ਵਿੱਚ ਹੋਵੇ, ਭਾਵ ਕਿ ਜਿੱਥੇ ਮਰਜੀ। ਇੱਕ ਇਹ ਆ ਉਹ ਪਜ਼ਲ ਦਾ ਪੀਸ ਆ। ਸਤਿ ਸ੍ਰੀ ਅਕਾਲ। ਇਹਨਾਂ ਦੀ ਬੜੀ ਦੇਣ ਹੈ ਕੌਮ ਨੂੰ, ਬਹੁਤ ਸੇਵਾਵਾਂ ਇਹਨਾਂ ਦੀਆਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂ ਗਿਆਨੀ ਸ਼ੇਰ ਸਿੰਘ ਜੀ ਹੁਣੇ 1-2 ਮਿੰਟ ਵਾਸਤੇ ਸੰਗਤ ਦੇ ਨਾਲ ਵਿਚਾਰ ਸਾਂਝੇ ਕਰਨੇ ਹਨ। ਆਜੋ ਇੱਥੇ, ਨਹੀਂ ਇੱਥੇ ਠੀਕ ਰਹੂੰਗਾ, ਵੀ ਜਾਊਗਾ। ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਿਰਜਣਾ ਦਿਵਸ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਦਾਸ, ਸਿਆਟਲ ਦੀਆਂ, ਵਾਸ਼ਿੰਗਟਨ ਦੀਆਂ, ਅਮਰੀਕਾ ਦੀਆਂ ਸਮੂਹ ਸੰਗਤਾਂ ਦਾ ਰੋਮ ਰੋਮ ਕਰਕੇ ਧੰਨਵਾਦੀ ਹੈ ਜੋ ਤੁਸੀਂ ਦਾਸ ਨੂੰ ਇਤਨਾ ਪਿਆਰ ਦਿੱਤਾ ਹੈ। 2 ਸਾਲ ਹੋ ਗਏ ਨੇ ਗੁਰੂ ਘਰ ਵਿੱਚ ਆਪ ਜੀ ਨੇ ਸੇਵਾ ਬਖਸ਼ੀ ਸੀ। ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਕਿਰਪਾ ਕਰ ਰਹੇ ਨੇ, ਕਥਾ ਦੀ ਸੇਵਾ ਤੇ ਸੰਥਿਆ ਦੀ ਸੇਵਾ ਲੈ ਰਹੇ ਨੇ। ਦਾਸ ਇੰਨੇ ਯੋਗ ਨਹੀਂ ਸੀ ਜਿੰਨਾ ਤੁਸੀਂ ਸਾਰਿਆਂ ਨੇ ਪਿਆਰ ਦਿੱਤਾ, ਸਨਮਾਨ ਦਿੱਤਾ ਹੈ। ਮੈਂ ਬੇਨਤੀ ਇੱਕੋ ਹੀ ਕਰਨੀ ਹੈ, ਮੇਰੇ ਆਪਣੇ ਉਸਤਾਦਾਂ ਦੀ, ਮਹਾਂਪੁਰਸ਼ਾਂ ਦੀ ਜਿਹੜੀ ਮੈਨੂੰ ਬਚਨ ਯਾਦ ਆਇਆ ਮੈਂ ਕਰਨਾ ਸੀ। ਮੇਰੇ ਉਸਤਾਦ ਜੀ, ਮੈਂ ਉਹਨਾਂ ਨੂੰ ਇੱਕ ਵਾਰੀ ਕਿਹਾ, ਮਹਾਰਾਜ ਤੁਸੀਂ ਮੇਰੇ ਤੇ ਇੰਨੀ ਗਰੀਬ ਤੇ ਕਿਰਪਾ ਕੀਤੀ ਹੈ, ਗੁਰਬਾਣੀ ਦੀ ਵਿਦਿਆ ਦਿੱਤੀ ਹੈ, ਮੈਂ ਤੁਹਾਡਾ ਕਿਵੇਂ ਧੰਨਵਾਦ ਕਰਾਂ। ਕਹਿਣ ਲੱਗੇ ਮੈਂ ਕੋਈ ਤੇਰੇ ਤੇ ਅਹਿਸਾਨ ਨਹੀਂ ਕੀਤਾ। ਕਹਿੰਦੇ ਮੈਂ ਆਪਣੇ ਉਸਤਾਦਾਂ ਦਾ ਕਰਜ਼ਾ ਲਾਇਆ, ਜਿਹੜੇ ਮੇਰੇ ਉਸਤਾਦ ਸਨ ਮਹਾਂਪੁਰਸ਼, ਉਹਨਾਂ ਨੇ ਮੈਨੂੰ ਜਿਹੜੇ ਅੱਖਰ ਦਿੱਤੇ ਸੀ ਉਹ ਮੈਂ ਤੈਨੂੰ ਦੇ ਦਿੱਤੇ ਨੇ। ਸੋ ਸਾਧ ਸੰਗਤ ਜੀ, ਇਹ ਦਾਸ ਦੇ ਕੋਲੋਂ ਮਹਾਰਾਜ ਸੇਵਾ ਲਈ ਹੈ। ਮੈਂ ਇਹਦੇ ਯੋਗ ਨਹੀਂ ਜਿੰਨਾ ਤੁਸੀਂ ਮੈਨੂੰ ਸਨਮਾਨ ਦਿੱਤਾ, ਪਿਆਰ ਦਿੱਤਾ ਹੈ। ਅਰਦਾਸ ਕਰਿਆ ਜੇ ਇੱਦਾਂ ਹੀ ਸੱਚੇ ਪਾਤਸ਼ਾਹ ਆਪਣੀ ਬਾਣੀ ਦੀ ਸੇਵਾ ਲੈਂਦੇ ਰਹਿਣ, ਬਾਣੀ ਦਾ ਪ੍ਰਚਾਰ ਕਰਾਉਂਦੇ ਰਹਿਣ। ਔਰ ਸਤਿਕਾਰਯੋਗ ਬਾਬਾ ਆਤਮਾ ਸਿੰਘ ਜੀ ਦੇ ਹੱਥੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਮੈਡਲ ਦਾਸ ਦੇ ਗਲ ਪਵਾਇਆ। ਮਹਾਂਪੁਰਸ਼ ਬਾਬਾ ਆਤਮਾ ਸਿੰਘ ਜੀ ਧੂਲਕੋਟ ਵਾਲੇ, ਵੱਡੇ ਮਹਾਂਪੁਰਸ਼ ਸੰਤ ਬਾਬਾ ਵਰਿਆਮ ਸਿੰਘ ਜੀ ਬ੍ਰਹਮ ਗਿਆਨੀ ਮਹਾਤਮਾ, ਉਹਨਾਂ ਦੇ ਸਥਾਨ ਤੇ ਹਨ।
ਦਾਸ ਦੇ ਵਿਦਿਆ ਦਾਤੇ ਮਹਾਂਪੁਰਸ਼ ਉਹਨਾਂ ਕੋਲੋਂ ਵਿਦਿਆ ਪੜ੍ਹੇ ਸਨ। ਸੋ ਇਹ ਵੀ ਅੱਜ ਕੁਦਰਤੀ ਸਬੱਬ ਮਹਾਂਪੁਰਸ਼ਾਂ ਦਾ ਬਣਿਆ। ਸੋ ਦਾਸ ਸਾਰੀਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਰੋਮ ਰੋਮ ਕਰਕੇ ਰਿਣੀ ਹੈ। ਸੇਵਾ ਕਰਦਿਆਂ ਤੁਹਾਡੇ ਵਿੱਚ ਵਿਚਰਦਿਆਂ ਬੜੀਆਂ ਗਲਤੀਆਂ ਹੁੰਦੀਆਂ ਨੇ, ਉਹ ਬਖਸ਼ਿਆ ਕਰੋ ਤੇ ਮਤ ਬਖਸ਼ਿਆ ਕਰੋ ਕਿ ਆਪਾਂ ਬਾਣੀ ਤੇ ਬਾਣੇ ਦੇ ਧਾਰਨੀ ਬਣੀਏ। ਰੋਜ਼ 5 ਮਿੰਟ ਹੀ ਕੱਢ ਲਿਆ ਕਰੋ ਗੁਰੂ ਗ੍ਰੰਥ ਸਾਹਿਬ ਪੜ੍ਹਨ ਵਾਸਤੇ। 5 ਮਿੰਟ ਜ਼ਿੰਦਗੀ 'ਚ ਬੜਾ ਸਮਾਂ ਸਫਲਾ ਹੋ ਜਾਏਗਾ। ਇਤਨੇ ਬਚਨ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗਿਆਨੀ ਸ਼ੇਰ ਸਿੰਘ ਜੀ ਹੁਣਾਂ ਦਾ। ਹੁਣ ਮੈਂ ਬੇਨਤੀ ਕਰਾਂ ਭਾਈ ਜਰਨੈਲ ਸਿੰਘ ਜੀ ਹੁਣਾਂ ਨੂੰ, ਉਹ 1 ਮਿੰਟ ਵਾਸਤੇ ਸੰਗਤ ਨਾਲ ਬਚਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਨ ਦਿਵਾਏ। ਗੁਰੂ ਪਿਆਰੇ ਸਾਧ ਸੰਗਤ ਜੀਓ, ਇਹ ਜੋ ਦਾਸ ਦੇ ਜਥੇ ਨੂੰ ਆਪ ਸੰਗਤ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਮਾਣ ਮਿਲਿਆ ਹੈ, ਇਹ ਵਡਿਆਈ ਗੁਰਸ਼ਬਦ ਦੀ ਹੈ। ਗੁਰਸ਼ਬਦ ਕਰਕੇ ਦਾਸ ਦੇ ਜਥੇ ਨੂੰ ਮਾਣ ਮਿਲਿਆ ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਸਤਿਗੁਰੂ ਅੱਗੇ ਵੀ ਇਹੀ ਬੇਨਤੀ ਹੈ ਕਿ ਉਹ ਇਸੇ ਤਰ੍ਹਾਂ ਹੀ ਆਪਣੀ ਸੇਵਾਵਾਂ ਆਪ ਲੈ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਧ ਸੰਗਤ ਜੀ। ਇਹ ਸਨਮਾਨ ਤੁਹਾਡੇ ਵੱਲੋਂ ਹੀ ਹੈ। ਸੋ ਇਹ ਦੋਹੇ ਹਸਤੀਆਂ ਬੜਾ ਯੋਗਦਾਨ ਪਾ ਰਹੀਆਂ ਹਨ ਸਿੱਖੀ ਪ੍ਰਚਾਰ ਦੇ ਵਿੱਚ। ਸੋ ਹੁਣ ਬੇਨਤੀ ਕਰਾਂ ਡਾਕਟਰ ਅਮਰਜੀਤ ਸਿੰਘ ਹੁਣਾਂ ਨੂੰ, ਜੋ ਵਾਸ਼ਿੰਗਟਨ ਸਟੇਟ ਤੋਂ ਆਪਣੇ ਲਈ ਜਿੱਥੇ TV 84 ਵੀ ਚਲਾਉਂਦੇ ਹਨ ਔਰ ਹਮੇਸ਼ਾ ਸਿੱਖੀ ਦੀ ਗੱਲ ਕਰਦੇ ਹਨ, ਸਿੱਖ ਇਤਿਹਾਸ ਤੇ ਮੌਜੂਦਾ ਸਿੱਖਾਂ ਦੀਆਂ ਪ੍ਰੋਬਲਮਾਂ ਦੇ ਉੱਤੇ ਵੱਧ ਤੋਂ ਵੱਧ ਇਹ ਲਿਖਦੇ ਵੀ ਹਨ। ਚੜ੍ਹਦੀ ਕਲਾ ਦੇ ਵਿੱਚ ਆਪਾਂ ਇਹਨਾਂ ਦੇ ਲੇਖ ਵੀ ਪੜ੍ਹਦੇ ਹਾਂ। ਸੋ ਲੰਬੀ ਲਿਸਟ ਹੈ ਇਹਨਾਂ ਦੇ ਬਾਰੇ ਕੁਝ ਕਹਿਣ ਲਈ, ਪਰ ਸਮਾਂ ਸੰਕੋਚਮਾ ਹੈ। ਮੈਂ ਉਹਨਾਂ ਨੂੰ ਬੇਨਤੀ ਕਰਾਂ 10 ਮਿੰਟ ਲਈ ਸੰਗਤ ਨੂੰ ਆਪਣੇ ਵਿਚਾਰਾਂ ਦੇ ਨਾਲ ਚਾਨਣਾ ਪਾਉਣ। ਡਾਕਟਰ ਅਮਰਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ। 10 ਮਿੰਟ ਹੁਣ ਬਹੁਤ ਲੰਬੇ ਆ। बल छुटक्यो बंधन परै, कछु न होत उपाय। कहो नानक अब ओट हर, गज ज्यों हो सहाय। बल होआ बंधन छुटै, सब किछ होत उपाय। नानक सब किछ तुमरे हाथ में, तुम ही होत सहाय। वाहिगुरु जी का खालसा, वाहिगुरु जी की फतेह। साहिब श्री गुरु ग्रंथ साहिब जी की हजूरी भी जुड़े बैठे सतगुरु जी का अपना आपा गुरु खालसा साध संगत जीओ। अज सवेर तो ही सिर्फ सियाटल ही नहीं, 4 चुफेरियों जुड़ रहा है सिख संगतां दा इकट्ठ। इस गल की याद दहानी करवांदे कि कदे यही वाशिंगटन स्टेट सी जिथों दे शहर वालियां ने सिखां नूं जबरदस्ती कढ़ दिता सी। गड्डियां ते सवार हो के वो कैलीफोर्निया वाल तुरे सन। कैनेडा विच सिख वैलकम नहीं सन, अमरीका विच नहीं सन। पर ये सतगुरु दी कला, 10वें पातशाह दी करामात है कि अज खालसा इस सारे गलोब दे उत्ते जिथों सूरज चढ़दा है पूरब दे विच टोक्यो तो, उत्थे भी निशान साहब लहरांदे। जिथे पश्चिम दे विच सूरज डुबदा है वैनकूवर कैनेडा, अज साडी सिख शक्ति दा प्रतीक बन गया है। जे ये करामात नहीं है गुरु दी खालसे दी, ते फिर करामात किस नूं कहंदे ने। ज़ाहिर है गुरु नानक साहब ने प्रकाशमान हो के इस धरती ते 2018 का वरा गुरु नानक साहब के प्रकाश पुरब की 550वीं याद भी है। मारिया सिक्का जगत विच
ਨਾਨਕ ਨਿਰਮਲ ਪੰਥ ਚਲਾਇਆ, ਭਾਈ ਗੁਰਦਾਸ ਜੀ ਫਰਮਾਉਂਦੇ ਨੇ। ਤੇ ਸ਼ਬਦ ਜਿੱਤੀ ਸਿੱਧ ਮੰਡਲੀ, ਕੀਤੋਸ ਆਪਣਾ ਪੰਥ ਨਿਰਾਲਾ। ਇਹ ਨਿਰਾਲਾ ਪੰਥ, ਇਹ ਨਿਰਮਲ ਪੰਥ ਜਿਹੜਾ ਗੁਰੂ ਨਾਨਕ ਸਾਹਿਬ ਤੋਂ 10ਵੇਂ ਪਾਤਸ਼ਾਹ ਤੱਕ 1469 ਤੋਂ 1699 ਤੱਕ 230 ਵਰ੍ਹਿਆਂ ਦੇ ਵਿੱਚ ਜਿਸ ਮਨੁੱਖ ਨੂੰ ਆਤਮਿਕ ਤੌਰ ਤੇ, ਬੌਧਿਕ ਤੌਰ ਤੇ, ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਘੜਿਆ ਗਿਆ, ਉਸ ਨੂੰ ਤਹਿਜ਼ੀਬ ਦਿੱਤੀ, ਜ਼ਬਾਨ ਦਿੱਤੀ, ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ ਉਸ ਮਾਨਵਤਾ ਦੀ ਮੁਕੰਮਲ ਗੱਲ ਕਰਨ ਵਾਲਾ ਇਹ ਗੁਰੂ ਗ੍ਰੰਥ ਅੱਜ ਦੁਨੀਆ ਦੇ ਅੰਦਰ ਉਹ ਹੋਪ ਦਿੰਦਾ ਹੈ। ਇਹ ਗੁਰੂ ਗ੍ਰੰਥ ਸਾਹਿਬ ਬਖਸ਼ਿਆ, ਹਰਮੰਦਰ 4 ਦਰਵਾਜ਼ਿਆਂ ਵਾਲਾ ਰੱਬ ਦਾ ਘਰ ਬਖਸ਼ਿਆ, ਤੇ ਦਿੱਲੀ ਤਖਤ ਤੋਂ 2 ਫੁੱਟ ਉੱਚਾ ਅਕਾਲ ਤਖਤ 6ਵੇਂ ਪਾਤਸ਼ਾਹ ਨੇ ਸਾਜ ਕੇ ਇਹ ਮੈਸੇਜ ਦਿੱਤਾ ਕਿ ਕਿਵੇਂ ਮੀਰੀ ਤੇ ਪੀਰੀ ਇਹ ਇਨਸੈਪਰੇਬਲ ਨੇ। ਇਹ ਸਿੱਖੀ ਦੀ ਉਹ ਡਾਕਟਰੀਨ ਹੈ ਜਿਹੜੀ ਭਗਤੀ ਸ਼ਕਤੀ, ਮੀਰੀ ਪੀਰੀ, ਰਾਜਯੋਗ, ਸੰਤ ਸਿਪਾਹੀ, ਇਹਨਾਂ ਵੱਖ-ਵੱਖ ਨਾਵਾਂ ਦੇ ਨਾਲ ਇਸ ਨੂੰ ਯਾਦ ਕੀਤਾ ਜਾਂਦਾ। ਤੇ ਬੀਤੇ 319 ਵਰ੍ਹਿਆਂ ਦਾ ਇਤਿਹਾਸ ਜੇ 1699 ਨੂੰ ਕੱਟ ਆਫ ਲਾਈਨ ਰੱਖਿਆ ਜਾਏ, ਇਹ ਦੱਸਦੇ ਕਿ ਇਹਨਾਂ ਲਗਭਗ 3.25 ਸਦੀਆਂ ਦੇ ਵਿੱਚ 4 ਪਾਵਰਫੁਲ ਪਾਤਸ਼ਾਹੀਆਂ, ਉਹ ਮੁਗਲਿਆ ਸਲਤਨਤ ਹੋਏ, ਉਹ ਦਰਾ ਖੈਬਰ ਤੋਂ ਪਾਰ ਤੋਂ ਆਉਣ ਵਾਲੇ ਧਾੜਵੀ ਹੋਣ, ਉਹ ਬ੍ਰਿਟਿਸ਼ ਸਾਮਰਾਜ ਹੋਏ, ਤੇ ਅੱਜ ਹਿੰਦੂਤਵਾ ਦੇ ਨਾਂ ਥੱਲੇ ਉਹ ਬ੍ਰਾਹਮਣਵਾਦੀ ਸਾਮਰਾਜ, ਜਿਸ ਦੀ ਬੁਨਿਆਦ ਹੀ ਇਸ ਗੱਲ ਤੇ ਰੱਖੀ ਹੋਈ ਹੈ, ਜਿਸ ਅਮਰੀਕਾ 'ਚ ਅਸੀਂ ਰਹਿੰਦੇ ਹਾਂ, ਇਸ ਦੀ ਬੁਨਿਆਦ ਹੈ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਦੇ ਮੁੱਢਲੇ ਸ਼ਬਦ ਨੇ, ਆਲ ਮੈਨ ਆਰ ਬੋਰਨ ਇਕੁਅਲ, ਕਿ ਸਾਰੇ ਮਨੁੱਖ ਬਰਾਬਰ ਨੇ ਜਨਮ ਤੋਂ। ਤੇ ਜੇ ਰੱਬ ਸੋਵਰਨ ਹੈ, ਕੋਈ ਹਰ ਸਮਾਨ ਨਹੀਂ ਰਾਜਾ, ਉਹ ਬਾਦਸ਼ਾਹ ਦਾ ਬਾਦਸ਼ਾਹ, ਤੇ ਫਿਰ ਕੋਈ ਕਿਸੇ ਨੂੰ ਉੱਚਾ ਤੇ ਨੀਵਾਂ ਕਿਵੇਂ ਗਰਦਾਨ ਸਕਦੇ। ਪਰ ਜਿਨ੍ਹਾਂ ਦੇ ਨਾਲ ਅੱਜ ਸਾਡਾ ਵਾਹ ਪਿਆ, ਉਹ ਇਸ ਵਿਚਾਰਧਾਰਾ 'ਚ ਯਕੀਨ ਰੱਖਦੇ ਨੇ ਕਿ ਆਲ ਮੈਨ ਆਰ ਬੋਰਨ ਅਨਈਕੁਅਲ। ਇਹ ਜਿਹੜਾ ਵਰਣ ਆਸ਼ਰਮ ਹੈ, ਚਾਣਕਿਆ ਨੀਤੀ ਹੈ, ਮਨੂ ਦੀ ਮਨੂ ਸਮ੍ਰਿਤੀ ਹੈ, ਤੇ ਜੋ ਕੁਝ ਅੱਜ 2014 ਤੋਂ ਬਾਅਦ ਜਦੋਂ ਕਿ ਨਰਿੰਦਰ ਮੋਦੀ RSS ਨਾਗਪੁਰ ਵਾਲਿਆਂ ਦਾ ਬਲੂ ਬॉय ਦਿੱਲੀ ਤਖਤ ਤੇ ਬੈਠੇ, ਜੋ ਕੁਝ 200 ਮਿਲੀਅਨ ਮੁਸਲਮਾਨਾਂ ਨਾਲ ਹੋ ਰਿਹਾ, 30 ਮਿਲੀਅਨ ਈਸਾਈਆਂ ਨਾਲ ਹੋ ਰਿਹਾ, 100 ਮਿਲੀਅਨ ਤੋਂ ਜ਼ਿਆਦਾ ਦਲਿਤ ਵੀਰਾਂ ਭੈਣਾਂ ਨਾਲ ਹੋ ਰਿਹਾ, ਤੇ ਕਿਵੇਂ ਸਿੱਖੀ ਦੇ ਖਾਤਮੇ ਲਈ ਕਿਹੋ ਜਿਹੀਆਂ ਨੀਤੀਆਂ, ਇਹੀ RSS, ਇਹਨਾਂ ਦੀ BJP, ਜਿਹਨੇ ਇੰਦਰਾ ਗਾਂਧੀ ਨੂੰ ਦੁਰਗਾ ਮਾਤਾ ਦਾ ਖਿਤਾਬ ਦਿੱਤਾ ਸੀ ਵਾਜਪਾਈ ਨੇ, ਇਹ ਉਹੀ RSS BJP ਹੈ ਜਿਸ ਨੇ ਜਦੋਂ ਜੂਨ 84 ਦਾ ਘੱਲੂਘਾਰਾ ਵਾਪਰਿਆ ਤੇ ਇਹਨਾਂ ਨੇ ਮਤਾ ਪਾਸ ਕੀਤਾ ਕਿ ਇਹ तो 6 ਮਹੀਨੇ ਪਹਿਲੇ ਹੋਣਾ ਚਾਹੀਏ था। ਇਹ ਉਹੀ RSS ਹੈ ਜਿਨ੍ਹਾਂ ਦਾ ਨਾਗਪੁਰ ਲਗਾਤਾਰਤਾ ਨਾਲ ਸਿੱਖ ਇਤਿਹਾਸ ਵਿਰੋਧੀ ਜਿਹੜਾ ਹੈ ਉਹ ਕਿਤਾਬਾਂ ਛਾਪ ਰਿਹਾ। ਇਸੇ RSS ਦੇ ਟੁਚੇ ਇੱਕ ਨਰੈਣੂ ਨਾਂ ਦੇ ਉਸ ਦੁਸ਼ਟ ਨੇ, ਇੱਕ ਨਰੈਣੂ ਸਾਕਾ ਨਨਕਾਣਾ ਸਾਹਿਬ ਵਰਤਾਨ ਵਾਲਾ ਸੀ, ਜਿਸ ਨੇ ਭਗਤ ਬਾਣੀ, ਗੁਰੂ ਅਰਜਨ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀ ਐਟਰਨਲ ਬਾਣੀ ਦੇ ਉੱਤੇ, ਤੁਰਕੀ ਬਾਣੀ ਦੇ ਉੱਤੇ ਸਵਾਲੀਆ ਨਿਸ਼ਾਨ ਚੁੱਕਿਆ। ਜਿਸ RSS ਦੇ ਥੱਲੇ ਅੱਜ ਸਿੱਕਮ ਦੇ ਗੁਰਦੁਆਰੇ, ਉਹ ਗੁਰਦੁਆਰਾ ਗੁਰੂ ਡੋਂਗ ਮਾਰ ਹੋਏ, ਜਾਂ ਉਸ ਤੋਂ ਪਹਿਲਾਂ ਗੁਰਦੁਆਰਾ ਗਿਆਨ ਗੋਦੜੀ ਗੰਗਾ ਦੇ ਕੰਢੇ, ਜਿੱਥੇ ਗੁਰੂ ਨਾਨਕ ਸਾਹਿਬ ਨੇ ਬ੍ਰਾਹਮਣਵਾਦ ਦੇ ਕਰਮਕਾਂਡ ਨੂੰ ਚੈਲੰਜ ਕੀਤਾ ਸੀ, ਅੱਜ ਉੱਥੇ ਸਕਾਊਟਸ ਦਫ਼ਤਰ ਹੈ। ਤੇ ਕਿਉਂ ਜਿਹਾ ਮਾਹੌਲ ਬਣਿਆ ਹੋਇਆ, ਤੁਸੀਂ ਪਿਛਲੇ ਦਿਨਾਂ 'ਚ ਇੱਕ ਵੀਡੀਓ ਦੇਖੀ ਹੋਏਗੀ ਕਿ ਕਿਵੇਂ ਨੈਨੀਤਾਲ ਉੱਤਰਾਖੰਡ ਦੀ ਥਾਂ ਤੇ ਇੱਕ ਮੁਸਲਮਾਨ ਬੱਚੇ ਨੂੰ ਕਿਵੇਂ ਹਿੰਦੂ ਭੀੜ ਲਿੰਚ ਕਰਨਾ ਚਾਹੁੰਦੀ ਹੈ, ਤੇ ਇੱਕ ਸਿੱਖ ਸਿਪਾਹੀ ਖਲੋ ਕੇ ਉਹਨੂੰ ਆਪਣੇ ਨਾਲ ਲੈ ਕੇ ਉਸ ਭੀੜ ਦੇ ਸਾਹਮਣੇ ਡਟ ਕੇ ਉਹਨੂੰ ਸੇਫਟੀ ਵੱਲ ਲਿਜਾ ਰਿਹਾ ਹੈ। ਇਹ ਜਿੱਥੇ ਇੱਕ ਪਾਸੇ ਇਸ ਬ੍ਰਾਹਮਣਵਾਦ ਦੇ, ਹਿੰਦੂਤਵਾ ਦੇ ਕਰੈਕਟਰ ਨੂੰ ਐਕਸਪਲੇਨ ਕਰਦੇ, ਉੱਥੇ ਇਹ ਗੁਰੂ ਕੀ ਉਹ ਖਾਲਸੇ ਦੇ ਅੰਦਰ ਬਖਸ਼ੀ ਹੋਈ ਕਲਾ, ਜਿੱਥੇ ਸਿੱਖ ਖਾਲਸਾ ਸੋਏ ਜੋ ਨਿਰਧਨ ਕੋ ਪਾਲੇ, ਖਾਲਸਾ ਸੋਏ ਜੋ ਦੁਸ਼ਟ ਕੋ ਗਾਲੇ। ਇਸ ਗੱਲ ਦਾ ਧਿਆਨ ਰਹੇ, ਸਾਡੀ ਲੜਾਈ ਕਿਸੇ ਧਰਮ ਨਾਲ ਨਹੀਂ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਧਾਰਮਿਕ
ਆਜ਼ਾਦੀ ਦੀਆਂ ਉਹਨਾਂ ਮੁੱਢਲੀਆਂ ਕਦਰਾਂ ਕੀਮਤਾਂ ਦੇ ਲਈ ਜਿਹੜੀ ਅੱਜ ਐਨਸ਼ਰਾਈਨਡ ਹੈ UN ਚਾਰਟਰ ਦੇ ਵਿੱਚ, ਜਿੱਥੇ ਕਿ ਆਜ਼ਾਦੀ ਦੇ ਨਾਲ ਆਪਣੀ ਇਬਾਦਤ ਕਰਨ ਦਾ ਹੱਕ ਹੈ, ਇਸ ਦੇ ਲਈ ਸ਼ਹਾਦਤ ਹੁੰਦੀ ਹੈ। ਪਰ ਇਹਨਾਂ ਅਕਿਰਤ ਕਣਾਂ ਵੱਲ ਦੇਖੋ, ਇਹਨਾਂ ਚੰਦੂ, ਗੰਗੂ, ਇੰਦਰਾ ਮੋਦੀ ਦੇ ਵਾਰਸਾਂ ਵੱਲ ਦੇਖੋ ਕਿ ਇਹ ਇਸ ਗੁਰੂ ਨਾਨਕ ਸਾਹਿਬ ਦੇ ਸਰਬੱਤ ਦੇ ਭਲੇ ਦੇ ਪੰਥ ਨੂੰ ਲੌਕ ਸਟਾਕ ਐਂਡ ਬੈਰਲ ਡਿਸਟਰੋਏ ਕਰਨਾ ਚਾਹੁੰਦੇ ਨੇ। ਇਹਨਾਂ ਨੇ ਸਾਡੀਆਂ ਇੰਸਟੀਟਿਊਸ਼ਨਸ ਤੇ ਕਬਜ਼ਾ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਜੇ ਇਹਨਾਂ ਦੀ ਟਰੂਥਫੁਲੀ ਇਨਵੈਸਟੀਗੇਸ਼ਨ ਹੋਏ ਤਾਂ ਸਾਰੇ ਫੁੱਟਪ੍ਰਿੰਟਸ ਜਿਹੜੇ ਨੇ ਉਹ RSS, ਵਿਸ਼ਵ ਹਿੰਦੂ ਪਰਿਸ਼ਦ, ਇਹਨਾਂ ਦੇ ਹੈੱਡਕੁਆਰਟਰਸ ਦੇ ਵਿੱਚ ਜਾ ਕੇ ਨਿਕਲਣਗੇ। ਔਰ ਪਿਛਲੇ ਦਿਨਾਂ 'ਚ ਇੱਕ ਗੱਲ, ਕਿਉਂਕਿ ਸਮੇਂ ਦੀ ਸੀਮਾ, ਡਾਇਸਪੋਰਾ ਸਿੱਖ, 5 ਮਿਲੀਅਨ ਸਿੱਖ ਡਾਇਸਪੋਰਾ ਇੱਕ ਤਾਕਤ ਹੈ ਆਪਣੇ ਆਪ ਦੇ ਵਿੱਚ। ਜੇ ਅਸੀਂ ਕੈਨੇਡਾ ਦੀ ਗੱਲ ਕਰੀਏ, ਇੱਕ ਪਾਸੇ ਫਿਜੀ ਹੋਏ, ਮੌਰੀਸ਼ੀਅਸ ਹੋਏ, ਕੋਈ ਟ੍ਰਿਨੀਡਾਡ ਦਾ ਟੁੱਟਾ ਜਿਹਾ ਹਿੰਦੂਤਵਾ ਦਾ ਬੰਦਾ ਹੈ ਜਿਹੜਾ 200 ਸਾਲ ਪਹਿਲਾਂ ਜਿਹਦੇ ਪੂਰਵਜ ਇੱਥੇ ਸਲੇਵਰੀ ਕਰਨ ਆਏ ਸੀ, ਉਹ ਭਾਰਤ ਜਾਂਦਾ ਹੈ ਤੇ ਉਹਨੂੰ ਸਿਰ ਤੇ ਚੁੱਕਿਆ ਹੁੰਦਾ ਹੈ। ਪਰ ਕਿਵੇਂ ਭਾਰਤ ਦੇ ਹਾਕਮਾਂ ਨੇ, ਭਾਰਤ ਦੇ ਅਖੌਤੀ ਮੁੱਖ ਧਾਰਾ ਮੀਡੀਆ ਨੇ ਔਰ ਉਹਨਾਂ ਦੇ ਈਵਨ ਕੈਨੇਡਾ ਦੇ ਵਿੱਚ ਜਿਹੜੇ ਕੰਜ਼ਰਵੇਟਿਵ ਕਿਸਮ ਦੇ ਸੰਗੀ ਸਾਥੀ ਨੇ, ਕਿਵੇਂ ਜਸਟਿਨ ਟਰੂਡੋ, ਉਹਨਾਂ ਦੇ ਸਿੱਖ ਵਜ਼ੀਰਾਂ ਔਰ 30 ਮਿਲੀਅਨ ਸਿੱਖ ਕੌਮ ਦਾ ਅਪਮਾਨ ਕੀਤਾ। ਇਹਨਾਂ ਨੂੰ ਇਹ ਤਕਲੀਫ ਸੀ ਕਿ ਕੈਨੇਡਾ ਦੇ ਵਿੱਚ ਸਿੱਖ ਇੰਨੇ ਪਾਵਰਫੁਲ ਕਿਵੇਂ ਹੋ ਗਏ, ਇਹਨਾਂ ਦੇ ਕਿਵੇਂ 16-17 MP ਨੇ, ਕਿਵੇਂ ਕੈਨੇਡਾ ਦਾ ਡਿਫੈਂਸ ਮਿਨਿਸਟਰ ਸਿੱਖ ਹੈ ਤੇ ਕਿਵੇਂ ਜਸਟਿਨ ਟਰੂਡੋ ਇੱਕ ਹੰਬਲ ਡਿਵੋਟੀ ਦੀ ਤਰ੍ਹਾਂ ਉਹਦਾ ਸਾਰਾ ਪਰਿਵਾਰ ਉਵੇਂ ਹੀ ਪੰਜਾਬੀ ਪਹਿਰਾਵੇ ਦੇ ਵਿੱਚ ਅਦਬ ਦੇ ਨਾਲ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਨੇ, ਲੰਗਰ ਦੇ ਵਿੱਚ ਸੇਵਾ ਕਰਦੇ ਨੇ। ਇਹਨਾਂ ਨੂੰ ਇਹ ਲੱਗਦਾ ਕਿ ਭਾਈ ਇਹ ਤਾਂ ਸਾਡੇ ਹਿੰਦੂਤਵਾ ਦੇ ਸਾਹਮਣੇ ਚੈਲੰਜ ਬਣ ਕੇ ਖਲੋਤੇ ਨੇ। ਅਸੀਂ 18ਵੀਂ ਸਦੀ ਦੀ ਗੱਲ ਕਰਦੇ ਹਾਂ, ਔਰੰਗਜ਼ੇਬ ਦੇ ਜਜੀਆ ਟੈਕਸ ਦੀ ਗੱਲ ਕਰਦੇ ਕਿ ਧਾਰਮਿਕ ਸਥਾਨਾਂ ਤੇ ਜਾਂ ਹਿੰਦੂਆਂ ਤੇ ਜਜੀਆ ਲਾਇਆ। ਕਿੰਨੇ ਕੁ ਸਾਡੇ ਵੀਰ ਭੈਣਾਂ ਇਹ ਮੰਨਣ ਨੂੰ ਤਿਆਰ ਹੋਣਗੇ ਜਾਂ ਜਿਨ੍ਹਾਂ ਨੂੰ ਪਤਾ ਹੈ ਕਿ ਅੱਜ ਦਰਬਾਰ ਸਾਹਿਬ ਜਿੱਥੇ ਕਿ 1 ਲੱਖ ਲੋਕ ਰੋਜ਼ਾਨਾ ਬਿਨਾਂ ਜ਼ਾਤ, ਰੰਗ, ਨਸਲ, ਧਰਮ, ਜੈਂਡਰ ਦੇ ਵਿਤਕਰੇ ਦੇ ਪੰਗਤ ਵਿੱਚ ਬਹਿ ਕੇ ਲੰਗਰ ਛਕਦੇ ਨੇ, ਉਸ ਦੇ ਉੱਤੇ ਜਜੀਆ ਟੈਕਸ ਲਾ ਦਿੱਤਾ ਗਿਆ। GST ਉਹ ਜਜੀਆ ਟੈਕਸ ਹੈ। 3 ਕਰੋੜ ਸ਼੍ਰੋਮਣੀ ਕਮੇਟੀ ਪਿਛਲੇ ਸਾਲ 'ਚ ਪੇ ਕਰ ਚੁੱਕੀ ਹੈ। ਭਾਰਤ ਭਰ ਦੇ ਗੁਰਦੁਆਰਿਆਂ ਦੇ ਉੱਤੇ ਜਿਹੜਾ ਸਮਾਨ ਲੰਗਰ ਲਈ ਖਰੀਦਿਆ ਜਾਂਦਾ ਹੈ, ਉਸ ਦੇ ਉੱਤੇ ਇਹ ਜਜੀਆ ਲੱਗਾ ਹੋਇਆ ਹੈ। ਅੱਜ ਅਮਰੀਕਾ ਦੇ ਅੰਦਰ ਜੇ 50 ਤੋਂ ਜ਼ਿਆਦਾ ਕਾਂਗਰਸਮੈਨ US ਕਾਂਗਰੈਸ਼ਨਲ ਸਿੱਖ ਕਾਕਸ ਦੇ ਮੈਂਬਰ ਨੇ, ਅੱਜ ਇੱਥੇ ਸਾਡੀ ਸਟਰੈਂਥ ਹੈ। ਇੱਕ ਤੋਂ ਬਾਅਦ ਇੱਕ ਲੈਜਿਸਲੇਸ਼ਨ ਅਪ੍ਰੈਲ ਦੇ ਮਹੀਨੇ ਨੂੰ ਸਿੱਖ ਅਵੇਅਰਨੈਸ ਮੰਥ ਦੇ ਤੌਰ ਤੇ ਰੈਕਗਨਾਈਜ਼ ਕਰ ਰਹੇ ਹੈ। ਨਵੰਬਰ 84 ਨੂੰ ਸਿੱਖ ਨਸਲਕੁਸ਼ੀ ਦੇ ਤੌਰ ਤੇ ਉਹ ਸਟੇਟ ਆਫ ਨਿਊ ਜਰਸੀ ਹੋਏ, ਫਿਲਾਡੈਲਫੀਆ, ਪੈਨਸਿਲਵੇਨੀਆ ਹੋਏ, US ਕਾਂਗਰਸ ਦੇ ਵਿੱਚ, US ਸੈਨੇਟ ਦੇ ਵਿੱਚ ਖਾਲਸਾ ਸਾਜਨਾ ਦਿਵਸ ਦੀ ਰੈਕਗਨੀਸ਼ਨ ਹੋਈ ਹੈ। ਪਰ ਇਹਨਾਂ ਦਾ ਇਹ ਜ਼ੋਰ ਲੱਗਾ ਹੋਇਆ ਹੈ ਕਿ ਇਹਨਾਂ ਨੇ 30 ਮਿਲੀਅਨ ਸਿੱਖ ਕੌਮ ਨੂੰ ਬਦਨਾਮ ਕਰ ਰਹੇ। ਇਹ ਕੱਲ ਟੋਰਾਂਟੋ ਦੇ ਵਿੱਚ ਇੱਕ ਇੰਡੀਅਨ ਰੈਸਟੋਰੈਂਟ 'ਚ ਧਮਾਕਾ ਹੋਇਆ ਹੈ, 15 ਬੰਦੇ ਜ਼ਖਮੀ ਹੋਏ। ਅਜੇ ਤੱਕ ਆਈਡੈਂਟੀਟੀ ਪਤਾ ਨਹੀਂ ਹੈ ਉਹ ਹੁੱਡਡ ਸਨ ਹਮਲਾਵਰ। ਪਰ ਨਾਲ ਦੀ ਨਾਲ ਸੁਸ਼ਮਾ ਸਵਰਾਜ ਬਿਆਨ ਦਿੰਦੀ ਹੈ ਕਿ ਜੀ ਅਸੀਂ ਆਪਣੇ ਕੌਂਸੂਲੇਟ ਐਮਬੈਸੀ ਨੂੰ 24 ਆਵਰ ਹੈਲਪਲਾਈਨ ਖੋਲ ਦਿੱਤੀ ਹੈ। ਕੈਪਟਨ ਅਮਰਿੰਦਰ ਹਿੰਦੂਤਵਾ ਦਾ ਸ਼ੋਅ ਬॉय, ਉਸ ਗੱਦਾਰ ਆਲੇ ਦੀ ਔਲਾਦ ਜਿਨੇ ਅਬਦਾਲੀ ਦੀ ਮਦਦ ਕੀਤੀ ਵੱਡੇ ਘੱਲੂਘਾਰੇ ਵੇਲੇ, ਜਿਹਦੇ ਪੂਰਵਜ ਅੰਗਰੇਜ਼ਾਂ ਦੇ ਨਾਲ ਰਲੇ ਸਿੱਖਾਂ ਦੇ ਖਿਲਾਫ, ਜਿਹਦਾ ਪਿਓ ਯਾਦਵਿੰਦਰ ਸਿੰਘ 47 'ਚ ਸਭ ਤੋਂ ਪਹਿਲਾਂ ਆਪਣੀ ਰਿਆਸਤ ਇੰਡੀਅਨ ਯੂਨੀਅਨ ਦੇ ਵਿੱਚ ਮਰਜ ਕੀਤੀ। ਅੱਜ ਇਹ ਹਿੰਦੂਤਵੀ ਸ਼ੋਅ ਬॉय ਉਹ ਬਾਹਰਲੇ ਸਿੱਖਾਂ ਨੂੰ ਵੀ ਧਮਕੀਆਂ ਦੇ ਰਿਹਾ। ਅਮਰਿੰਦਰ ਦਾ ਸਟੇਟਮੈਂਟ ਉੱਥੋਂ ਲੱਗਦਾ ਹੈ ਕੰਡੈਮ ਕਰਨ ਦਾ। ਕਿਵੇਂ ਜੱਗੀ ਜੌਲ ਨੂੰ ਝੂਠੇ ਕੇਸਾਂ 'ਚ ਫਸਾਇਆ ਗਿਆ, ਕਿਵੇਂ ਕੈਨੇਡਾ ਦਾ ਹਰਜੀਤ ਸਿੰਘ ਨਿੱਜਰ ਜਾਂ ਆਸਟ੍ਰੇਲੀਆ ਦੇ ਵਿੱਚ ਗੁਰਜੰਟ ਸਿੰਘ। ਅਸੀਂ ਜ਼ਰੂਰੀ ਨਹੀਂ ਹਰ ਇੱਕ ਦੇ ਵਿਚਾਰਾਂ ਨਾਲ ਸਹਿਮਤ ਹੋਈਏ, ਪਰ ਇਹਨਾਂ ਮੁਲਕਾਂ 'ਚ ਫਰੀडम ਆਫ ਐਕਸਪ੍ਰੈਸ਼ਨ ਹੈ। ਤੁਹਾਡਾ ਹੱਕ ਬਣਦਾ ਹੈ ਕਿ ਜੇ ਉਹਨਾਂ ਦਾ ਮੇਨ ਸਟ੍ਰੀਮ ਮੀਡੀਆ ਹਿੰਦੂਤਵਾ ਦੀ ਆਵਾਜ਼ ਹੈ ਤੇ ਘੱਟੋ ਘੱਟ ਸੋਸ਼ਲ ਮੀਡੀਆ ਸਾਡੇ ਕੋਲ ਆਪਣੀ ਗੱਲ ਕਹਿਣ ਲਈ ਹੈ। ਪਰ ਅੱਜ ਇੱਕ ਤੋਂ ਬਾਅਦ ਇੱਕ ਹਥਿਆਰ
ਬਾਹਰਲੇ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਵਰਤਿਆ ਜਾ ਰਿਹਾ ਹੈ। ਤੁਸੀਂ ਵਧਾਈ ਦੇ ਹੱਕਦਾਰ ਹੋ। ਸਮੂਹ ਸਕਦਾ ਤੁਹਾਡੀ ਮੈਨੇਜਮੈਂਟ 11ਵੀਂ ਸਿੱਖ ਡੇ ਪੈਰੇਡ ਹੈ ਔਰ ਜਿਵੇਂ ਤੁਸੀਂ ਉਤਸ਼ਾਹ ਦੇ ਨਾਲ ਸ਼ਮੂਲੀਅਤ ਕੀਤੀ ਹੈ, ਮੈਂ ਬਹੁਤ ਵਾਰ ਦੇਖਦਾ ਅਸੀਂ ਆਪਣੀ ਗਲਤੀ ਜ਼ਿਆਦਾ ਕੱਢਦੇ ਹਾਂ। ਸੈਲਫ ਐਨਾਲਿਸਿਸ ਚੰਗੀ ਗੱਲ ਹੁੰਦੀ ਹੈ, ਆਪਾ ਪੜਚੋਲ ਕਰਨੀ, ਪਰ ਸੈਲਫ ਕੰਡੈਮਨੇਸ਼ਨ, ਆਪਾ ਨਿਖੇਧੀ, ਆਪਣੇ ਸਿਰ 'ਚ ਹੀ ਸਵਾਹ ਪਾਈ ਜਾਣੀ, ਇਹ ਠੀਕ ਨਹੀਂ ਹੈ। ਮੈਂ ਸਮਝਦਾ ਵੀ ਇਹ ਗੁਰੂ ਦੀ ਕਰਾਮਾਤ ਹੈ ਕਿ 3 ਸਦੀਆਂ 'ਚ 4 ਪਾਤਸ਼ਾਹੀਆਂ ਦਾ ਜ਼ੋਰ ਲੱਗਾ ਹੋਏ ਕਿ ਅਸੀਂ ਇਸ ਕੌਮ ਨੂੰ ਨੇਸਤੋ ਨਾਬੂਦ ਕਰਨਾ, ਜਿਨ੍ਹਾਂ ਦੇ ਅੱਜ ਕੋਈ ਨੇਸ਼ਨਲੈਸ ਅਸੀਂ ਲੋਕ ਹੈ, ਬਿਨਾਂ ਐਨੀ ਸਟੇਟ ਦੇ ਅਸੀਂ ਲੋਕ ਹੈ। ਇਹਦੇ ਬਾਵਜੂਦ ਦੁਨੀਆ ਭਰ ਦੇ ਵਿੱਚ ਸਾਡੇ ਕੇਸਰੀ ਝੰਡੇ ਝੂਲਦੇ ਨੇ। ਸਾਡੇ ਅੰਦਰ ਖਾਲਸਾਈ ਸਪਿਰਿਟ, ਸਾਡਾ ਲੰਗਰ, ਸਾਡੀ ਬਰਾਬਰੀ ਦੀ ਗੱਲ, 5ਵਾਂ ਵੱਡਾ ਧਰਮ ਅਸੀਂ ਦੁਨੀਆ ਦਾ। ਦੇਖਣ ਵਾਲੀ ਗੱਲ ਇਹ ਹੈ कि क्या बात है कि हस्ती मिटती नहीं हमारी, सदियों रहा है दुश्मन दौरे जमा हमारा, कि असी सरवाइव किवें कर रहे हैं। ये गुरु दी कल है, क्योंकि गुरु खालसे दे विच बैठे, गुरु दा इकरारनामा है खालसे दे नाल। पंथ खालसा खेती मेरी हों संभाल करो तिस केरी। गुरु ने कौम नू बेकरे नहीं रहन देना। ਅਸੀਂ ਵਿਸ਼ਵਾਸ ਦੇ ਨਾਲ ਨਿਸ਼ਚੈ ਕਰ ਆਪਣੀ ਜੀਤ ਕਰੋ। ਇਸ ਗੱਲ ਦੇ ਉੱਤੇ ਵਿਸ਼ਵਾਸ ਕਿ ਅਸੀਂ ਜਿੱਤਣੇ। ਅਸੀਂ ਦਰਿਆਏ ਜਮਨਾ ਤੋਂ ਵਾਘਾ ਤੱਕ ਆਪਣੇ ਉਸ ਹੋਮਲੈਂਡ ਨੂੰ, ਆਪਣੇ ਸਿੱਖ ਸਿਵਲਾਈਜੇਸ਼ਨ ਦੇ ਕ੍ਰੇਡਲ ਨੂੰ, ਪੰਘੂੜੇ ਨੂੰ ਇੰਡੀਅਨ ਆਰਮੀ ਜੱਕ ਬੂਟ ਤੋਂ ਲਿਬਰੇਟ ਕਰਵਾਣਾ। ਗੁਰੂ ਹਮੇਸ਼ਾ ਪੰਥ ਦੇ ਅੰਗ ਸੰਗ ਹੈ। ਗੁਰੂ ਨੇ ਰਾਜ ਕਰੇਗਾ ਖਾਲਸਾ, आकी रहे ना कोई दे नाल। खालसे नू सॉवरनिटी दिती हुई है। इन गरीब सिखन को देऊं पातशाही, ये याद रखें हमरी गुरियाई। इन्हां शब्दां नाल किसी भी भुल चुक लई मुआफ़ी। और मैं समझदे भी ये साडे इकट्ठ जिथे पंथक चढ़दी कला दा प्रतीक ने, उत्थे दुश्मन नू भी यह सुनिया जाना चाहिए कि तुहाडे टोंट बटोंट, तुहाडे शो बॉय, इन्हां नू अपने कोल रखो, पर दुनिया भर दे विच सिख आज़ादी दे लई उस अकाल तखत दी रहनुमाई दे थल्ले, जिस अकाल तखत नू तुहाडियां फौजां ने टैंकां तोपां दे नाल खंडरात बनाया सी, उस खंडरात बने अकाल तखत ते खालसा पंथ ने खालिस्तान दा रिजॉल्व कीता सी। ये वरा ये भी याद दहानी करवांदे कि किवें 40 वरे पहला शहीद भाई फौजा सिंह ते उन्हां दे 12 साथी सिंघां ने श्री अमृतसर शहर दे अंदर शहीदी जाम पीते सन। गुरु ग्रंथ साहिब दी उस गुरता नू हमेशा हमेशा लई कायम रखण लई और 5 नारे बुलंद आवाज़ विच 20वीं सदी दे महान सिख शहीद सन जरनैल सिंह खालसा पिंडरां वालियां दे ये शब्द ने कि जे अणख नाल जिउणे ਤਾਂ ਲੜਨਾ ਪਵੇਗਾ। ਅਸੀਂ ਲੜਨ ਤੋਂ ਨਾ ਭੱਜੀਏ, ਆਪੋ ਆਪਣੀ ਵਿੱਤ ਅਨੁਸਾਰ। ਕੋਈ ਭਾਈ ਨੰਦ ਲਾਲ ਦੇ ਰਾਹ ਤੇ ਤੁਰਿਆ, ਕੋਈ ਭਾਈ ਕਨਈਆ ਦੇ ਰਾਹ ਤੇ ਤੁਰਿਆ, ਕਿਸੇ ਨੇ ਭਾਈ ਬਚਿੱਤਰ ਸਿੰਘ ਵਾਂਗ ਨਾਗਣੀ ਚੁੱਕੀ ਹੋਈ ਹੈ। ਪਰ ਇੱਕ ਸਪਸ਼ਟ ਮੈਸੇਜ ਭਾਰਤ ਦੇ ਹਾਕਮਾਂ ਤੇ ਉਹਨਾਂ ਦੇ ਦੇਸ਼ ਵਿਦੇਸ਼ ਵਿਚਲੇ ਦੁਮ ਛੱਲਿਆਂ ਨੂੰ ਜਾਣਾ ਚਾਹੀਦਾ ਹੈ। 5 ਬੁਲੰਦ ਨਾਰੇ ਤੁਸੀਂ ਲਾਉਣੇ ਨੇ ਖਾਲਿਸਤਾਨ ਦੇ। अकाल तखत तो आई आवाज, खालिस्तान खालिस्तान। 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 प्रबंधकां दा, आप समूह सिख संगतां दा बहुत बहुत धन्नवाद। वाहिगुरू जी का खालसा, वाहिगुरू जी की फतेह। सतगुरां दी निकी गोद दे विच जुड़ बैठी गुर प्यारी साध संगत जीओ, फतेह सांझी करनी जीओ। वाहिगुरू जी का खालसा, वाहिगुरू जी की फतेह। बहुत बहुत धन्नवाद डॉक्टर अमरजीत सिंह जी दा, जो पंथ दी महान शख्सियत हैं। बड़ी ही कौम ते इन्हां दी सेवा की है। सारी ही उम्र ही इन्हां ने कौम की खातर सेवा की है। जो वाशिंगटन DC तो विशेष तौर पर अपने कोल पहुँचे हुए हैं। TV 84 चैनल भी चला रहे हैं। बड़ी ही सेवा है डॉक्टर साहब जी की।
ਤੇ ਆਇਆਂ ਦਾ ਬਹੁਤ ਬਹੁਤ ਗੁਰੂ ਘਰ ਵੱਲੋਂ ਸੰਗਤਾਂ ਵੱਲੋਂ ਇਹਨਾਂ ਦਾ ਧੰਨਵਾਦ। ਮੈਂ ਬੇਨਤੀ ਕਰਾਂਗਾ ਸਟੇਜ ਤੇ ਆਉਣ ਗੁਰੂ ਘਰ ਦੀ ਬਖਸ਼ਿਸ਼ ਸਰੂਪਾ ਗਿਆਨੀ ਜੀ ਪਾਸੋਂ ਪ੍ਰਾਪਤ ਕਰਨ ਜੀ। ਇੱਕ ਵਾਰੀ ਫੇਰ ਡਾਕਟਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਠਾਠਾ ਮਾਰਦਾ ਇਕੱਠ ਸੰਗਤਾਂ ਦਾ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ 11ਵਾਂ ਮਹਾਨ ਨਗਰ ਕੀਰਤਨ ਜੋ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ, ਸਾਰੀਆਂ ਹੀ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਆਪਾਂ ਅੱਜ ਨਗਰ ਕੀਰਤਨ ਦੇ ਵਿੱਚ ਖਾਲਸਾ ਸਾਜਨਾ ਦਿਵਸ ਮਨਾ ਰਹੇ ਹਾਂ, ਉੱਥੇ ਆਪਣੇ 4-5-7 ਦਿਨਾਂ ਬਾਅਦ ਜੋ ਜੂਨ 84 ਦਾ ਘੱਲੂਘਾਰਾ ਦਿਵਸ ਉਹ ਵੀ ਆ ਰਿਹਾ ਹੈ। ਉਹਨਾਂ ਮਹਾਨ ਯੋਧਿਆਂ ਨੂੰ ਵੀ ਆਪਾਂ ਯਾਦ ਰੱਖਣਾ ਹੈ ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਰਾਖੀ ਵਾਸਤੇ ਆਪਣਾ ਤਨ ਮਨ ਲਾ ਕੇ ਕੁਰਬਾਨੀਆਂ ਦਿੱਤੀਆਂ। ਉਹਨਾਂ ਮਹਾਨ ਸ਼ਹੀਦਾਂ ਨੂੰ ਵੀ ਕੋਟ ਕੋਟ ਪ੍ਰਣਾਮ। ਆਈ ਹੋਈ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਆਓ ਹੁਣ ਵੈਨਕੂਵਰ ਸ਼ਹਿਰ ਦੇ ਵਿੱਚੋਂ ਆਪਣੇ ਵਾਸ਼ਿੰਗਟਨ ਦੇ ਵਿੱਚ ਪੋਰਟਲੈਂਡ ਦੇ ਨਾਲ ਲੱਗਦਾ ਹੈ, ਉੱਥੋਂ ਗੁਰੂ ਘਰ ਦੇ ਮੁੱਖ ਸੇਵਾਦਾਰ ਭਾਈ ਗੁਰਜੀਤ ਸਿੰਘ ਜੀ 2 ਮਿੰਟ ਵਾਸਤੇ ਸਟੇਜ ਤੇ ਆਉਣਗੇ ਤੇ ਉਹਨਾਂ ਦੇ ਨਾਲ ਹੀ ਕਮਲਜੀਤ ਸਿੰਘ ਜੀ। ਤੇ ਮੈਂ ਬੇਨਤੀ ਕਰਾਂਗਾ ਉਹਨਾਂ ਤੋਂ ਪਹਿਲਾਂ ਸਰਜੀਤ ਸਿੰਘ ਜੀ ਉਹਨਾਂ ਨੂੰ ਉਹ ਵੀ ਆਪਣਾ ਸਨਮਾਨ ਸਟੇਜ ਤੋਂ ਆ ਕੇ ਪ੍ਰਾਪਤ ਕਰੋ ਜੀ। ਬਹੁਤ ਹੀ ਸੇਵਾ ਹੁੰਦੀ ਹੈ ਇਹਨਾਂ ਦੇ, ਹਰੇਕ ਸਾਲ ਹੀ ਇਹ ਭਾਈ ਸਾਹਿਬ ਬਹੁਤ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ। ਕਮੇਟੀ ਵੱਲੋਂ ਸੰਗਤਾਂ ਵੱਲੋਂ ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਮੈਂ ਹੁਣ ਬੇਨਤੀ ਕਰਾਂਗਾ ਭਾਈ ਸਾਹਿਬ ਗੁਰਜੀਤ ਸਿੰਘ ਜੀ ਨੂੰ ਉਹ ਵੀ ਸਟੇਜ ਤੇ ਆਣ 2 ਮਿੰਟ ਵਾਸਤੇ ਆਪਣੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਸੰਗਤ ਨੂੰ ਖਾਲਸੇ ਦੇ ਸਿਰਜਣਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਦਾਸ ਪੋਰਟਲੈਂਡ ਵੈਨਕੂਵਰ ਤੋਂ ਉੱਥੋਂ ਗੁਰਦੁਆਰਾ ਸਾਹਿਬ ਵਾਲੀ ਕਮੇਟੀ ਵੱਲੋਂ ਅਸੀਂ ਅੱਜ ਆਏ ਹਾਂ ਸੰਗਤ। ਦਾਸ ਪਹਿਲਾਂ ਸਿਆਟਲ ਹੀ ਰਹਿੰਦਾ ਸੀ। ਗੱਲ ਸਾਡੇ ਸ਼ਹਿਰ ਵਾਸ਼ਿੰਗਟਨ ਦੇ ਵਿੱਚ ਅਸਟੋਰੀਆ ਸ਼ਹਿਰ, ਉੱਥੇ ਗਦਰੀ ਬਾਬੇ ਜੋ 1890-94 ਵਿੱਚ ਆਏ ਸਨ, ਉੱਥੇ ਇੱਕ ਆਰਾ ਮਿਲ ਦੇ ਵਿੱਚ ਕੰਮ ਕਰਦੇ ਸਨ। ਕੋਈ 100 ਦੇ ਕਰੀਬ ਪਰਿਵਾਰ ਸਨ ਸਿੰਘਾਂ ਦੇ, ਗਦਰੀ ਬਾਬਿਆਂ ਦੇ, ਜਿਨ੍ਹਾਂ ਨੇ ਹਮੇਸ਼ਾ ਹੀ ਪੈਸੇ ਇਕੱਠੇ ਕਰਕੇ ਹਿੰਦੁਸਤਾਨ ਨੂੰ ਆਜ਼ਾਦ ਕਰਨ ਵਾਸਤੇ ਉੱਥੋਂ ਉਹ ਪੂਰਾ ਉਹਨਾਂ ਦਾ ਹੈਲਪ ਕਰਦੇ ਸਨ। ਪਰ ਅੱਜ ਪੂਰੇ 100 ਸਾਲ ਬਾਅਦ 90 ਦੇ ਵਿੱਚ ਜਦੋਂ ਇੱਥੇ ਸਿਆਟਲ ਦੇ ਗੁਰੂ ਘਰ ਵਿੱਚ ਥੋੜ੍ਹੀ ਜਿਹੀ ਸੰਗਤ ਹੋਇਆ ਕਰਦੀ ਸੀ, ਘਰੋਂ ਲੰਗਰ ਬਣਾ ਕੇ ਲਿਜਾਇਆ ਕਰਦੇ ਸੀਗੇ, ਪਰ ਅੱਜ ਹਜ਼ਾਰਾਂ ਦਾ 25-30 ਹਜ਼ਾਰ ਦਾ ਇਕੱਠ ਬਾਹਰ ਵੇਖ ਕੇ ਇੰਨਾ ਦਿਲ ਖੁਸ਼ ਹੋਇਆ ਕਿ ਅੱਜ ਗੁਰੂ ਨਾਨਕ ਦਾ ਨਾਮ ਲੇਵਾ ਸਿੱਖ ਇੱਥੇ ਕਿੰਨਾ, ਅੱਜ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਸਿੱਖੀ ਦਾ ਕਿੰਨਾ ਪਸਾਰਾ ਹੈ। ਸੋ ਦਾਸ ਇਸ ਗੱਲ ਦੀ ਬੜੀ ਖੁਸ਼ੀ ਹੈ। ਇੱਕ ਗੱਲ ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਵੈਨਕੂਵਰ ਪੋਰਟਲੈਂਡ ਦੇ ਵਿੱਚ ਇੱਕ ਵੱਡਾ ਗੁਰੂ ਘਰ ਨੂੰ ਨਵਾਂ ਬਣਾ ਰਹੇ ਹਾਂ ਕਿ ਸਾਨੂੰ ਉਹ ਛੋਟਾ ਪੈ ਰਿਹਾ ਉਹ ਪੁਰਾਣਾ ਗੁਰੂ ਘਰ। ਸੋ ਅਸੀਂ ਉਹਦਾ ਉਦਘਾਟਨ ਕੋਈ 2 ਮਹੀਨਿਆਂ 'ਚ ਜੂਨ ਦੇ ਐਂਡ ਤੱਕ ਕਰਨ ਜਾ ਰਹੇ ਹਾਂ। ਸੋ ਆਪ ਸਭ ਨੂੰ, ਸੰਗਤ ਨੂੰ, ਇੱਥੋਂ ਦੀ ਕਮਰਨ ਕਮੇਟੀ ਨੂੰ ਬੇਨਤੀ ਹੈ ਕਿ ਆਪ ਸਭ ਨੇ ਹੁੰਮ ਹਮਾ ਕੇ ਆਉਣਾ ਹੈ ਕਿ ਸਾਡਾ ਉਸ ਗੁਰੂ ਘਰ ਦੇ ਉਦਘਾਟਨ ਵਾਸਤੇ। ਤੇ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਸਾਰੇ ਹੁੰਮ ਹਮਾ ਕੇ ਪਹੁੰਚੋ। ਸੋ ਦਾਸ ਇਤਨੀਆਂ ਹੀ ਬੇਨਤੀਆਂ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਨੇ ਸਾਨੂੰ 2 ਮਿੰਟ ਵਾਸਤੇ ਮੌਕਾ ਦਿੱਤਾ। ਦਾਸ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇੰਨਾ ਹੀ ਮੈਂ ਸਮਾਪਤੀ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਗੁਰਦੁਆਰਾ
ਜੋ ਵੈਨਕੂਵਰ ਹੈ ਵਾਸ਼ਿੰਗਟਨ ਦੇ ਵਿੱਚ। ਸੋ ਆਓ ਭਾਈ ਸਾਹਿਬ ਜੀ ਦਾ ਸਨਮਾਨ ਕਰੀਏ। ਇਹਨਾਂ ਦੀਆਂ ਬਹੁਤ ਸੇਵਾਵਾਂ ਹਨ। ਵਾਹਿਗੁਰੂ। ਹੋਰ ਕਿਹਦਾ? ਹਾਂਜੀ, ਕਮਲ ਜੀ, ਤੁਹਾਨੂੰ ਬੇਨਤੀ ਆ। ਕਮਲ ਅਦਾਰਾ ਅਜੀਤ ਅਖਬਾਰ ਦੇ ਰੈਪਰੈਜ਼ੈਂਟੇਟਿਵ ਹਨ, ਬਹੁਤ ਮਿਹਨਤ ਨਾਲ ਸਾਡੀ ਇੱਥੋਂ ਦੀ ਨਿਊਜ਼ ਦਿੰਦੇ ਹਨ। ਤੁਸੀਂ ਵੀ ਲੈ ਲਓ। ਹਰਮਨਪ੍ਰੀਤ ਸਿੰਘ ਜੀ ਆਓ। ਹਾਂਜੀ, ਹਰਮਨਪ੍ਰੀਤ ਸਿੰਘ ਉਹਨਾਂ ਨੂੰ ਵੀ ਬੇਨਤੀ ਕਿ ਆਪਣਾ ਸਨਮਾਨ ਲੈਣ, ਕਿਉਂਕਿ ਜੋ ਜਰਨਲਿਜ਼ਮ ਹੈ ਇਹਦੀ ਸੋਝੀ ਰੱਖਣੀ ਵੀ ਜ਼ਰੂਰੀ ਹੈ। ਸਾਰੀ ਸੰਗਤ ਨੂੰ, ਸਾਰੋਂ ਇੱਥੋਂ ਦੀ ਕਮਿਊਨਿਟੀ ਨੂੰ ਇਹ ਵਧੀਆ ਤਰੀਕੇ ਨਾਲ ਰੈਪਰੈਜ਼ੈਂਟ ਕਰਦੇ ਹਨ। ਭਾਰਤ ਦੀ ਸਭ ਤੋਂ ਵਧੀਆ ਅਖਬਾਰ ਅਜੀਤ ਅਖਬਾਰ ਦੇ ਵਿੱਚ ਇੱਥੋਂ ਦੀ ਹਰ ਖਬਰ ਲਾਉਂਦੇ ਹਨ। ਧੰਨਵਾਦ ਹੈ ਇਹਨਾਂ ਦਾ। ਹੁਣ 1 ਮਿੰਟ ਵਾਸਤੇ ਸੇਲਮ ਗੁਰੂ ਘਰ ਦੇ ਰੈਪਰੈਜ਼ੈਂਟੇਟਿਵ, ਉੱਥੋਂ ਦੇ ਮੁਖੀ, ਉੱਥੋਂ ਦੇ ਕਰਤਾ ਧਰਤਾ ਭਾਈ ਦਲਜੀਤ ਸਿੰਘ ਹੁਣੀ, ਮੈਂ ਉਹਨਾਂ ਨੂੰ ਬੇਨਤੀ ਕਰਾਂ ਹੁਣ ਸੰਕੋਚਮਾ ਰੱਖੇ, ਕਿਉਂਕਿ ਇਹਨਾਂ ਤੋਂ ਬਾਅਦ ਸਾਡੇ ਕੋਲ 3-4 ਪੋਲੀਟੀਕਲ ਬੁਲਾਰੇ ਹਨ ਇੰਗਲਿਸ਼ ਸਪੀਕਿੰਗ, ਉਹਨਾਂ ਨੇ ਵੀ ਆਉਣਾ। ਸਤਿਗੁਰਾਂ ਦੀ ਮਹਾਨ ਗੋਦ ਵਿੱਚ ਸਾਜ ਵੱਜ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿਆਟਲ ਦੀ ਸੰਗਤ ਵਿੱਚ ਇਕੱਤਰ ਹੋ ਕੇ ਵੱਡੀ ਪੱਧਰ ਤੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਮੈਂ ਟਾਈਮ ਨਹੀਂ ਲੈਣਾ, ਸਾਡੇ ਕੋਲ ਬਹੁਤ ਮਹਾਨ ਬੁਲਾਰੇ ਪਹੁੰਚ ਚੁੱਕੇ ਹਨ। ਅਸੀਂ ਉਹਨਾਂ ਦੇ ਬਚਨ ਸਰਵਣ ਕਰਨ ਆਏ ਹਾਂ। ਬੇਨਤੀ ਕਰਨਾ ਚਾਹੁੰਦਾ ਹਾਂ, ਸੇਲਮ ਗੁਰਦੁਆਰਾ ਸਾਹਿਬ, ਦਸ਼ਮੇਸ਼ ਦਰਬਾਰ ਗੁਰਦੁਆਰਾ ਸੇਲਮ ਓਰੀਗਨ ਵਿਖੇ 16 ਜੂਨ ਨੂੰ 5ਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ। ਸਾਨੂੰ ਆਪ ਸਿਆਟਲ ਦੀਆਂ ਸੰਗਤਾਂ ਦਾ ਬਹੁਤ ਸਹਿਯੋਗ ਚਾਹੀਦਾ ਹੈ। ਸੇਲਮ ਦੀਆਂ ਸੰਗਤਾਂ ਵੱਲੋਂ ਆਪ ਜੀ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਕੀਮਤੀ ਸਮਾਂ ਨੂੰ ਤਿਆਗਦੇ ਹੋਏ ਉਸ ਮਹਾਨ ਨਗਰ ਕੀਰਤਨ ਵਿੱਚ ਇਸੇ ਤਰ੍ਹਾਂ ਸ਼ਮੂਲੀਅਤ ਕਰੋ, ਤਾਂ ਕਿ ਸਾਡਾ ਇਸ ਗੱਲ ਤੇ ਬਹੁਤ ਮਾਣ ਹੈ ਕਿ ਅੱਗੇ ਵੀ ਸਾਡੇ ਨਾਲ ਬਹੁਤ ਸਹਿਯੋਗ ਦਿੰਦੇ ਹੋ। ਹੁਣ ਵੀ ਆਪ ਜੀ ਨੂੰ ਇਹੀ ਬੇਨਤੀ ਹੈ ਕਿ ਇਸ ਪੁਰਜੋਰ ਜਿੰਨੀ ਵੀ ਵੱਧ ਤੋਂ ਵੱਧ ਸੰਗਤ ਨੂੰ ਪ੍ਰੇਰ ਕੇ ਲਿਆ ਸਕਦੇ ਹੋ, ਉਹਨਾਂ ਸਾਨੂੰ ਗੁਰੂ ਸਾਹਿਬ ਦੇ ਕੋਲੋਂ ਖੁਸ਼ੀਆਂ ਪ੍ਰਾਪਤ ਹੋਣੀਆਂ ਹਨ। ਇਹਨਾਂ ਕਹਿੰਦਾ ਹੋਇਆ ਕਮੇਟੀ ਦਾ ਸਿਆਟਲ ਕਮੇਟੀ ਗੁਰਦੁਆਰਾ ਸਾਹਿਬ ਦੇ ਸਿਆਟਲ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਦਲਜੀਤ ਸਿੰਘ ਜੀ, ਸ੍ਰੀ ਗੁਰਦੁਆਰਾ ਦਸ਼ਮੇਸ਼ ਦਰਬਾਰ ਸੇਲਮ ਤੋਂ। ਸੋ ਬਹੁਤ ਧੰਨਵਾਦ, ਸਨਮਾਨ ਕਰ ਰਹੇ ਹਾਂ ਗੁਰੂ ਘਰ ਵੱਲੋਂ ਇਹਨਾਂ ਦਾ, ਸਾਰੀ ਸੰਗਤ ਦੀ ਤਰਫੋਂ। ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਸਾਧ ਸੰਗਤ ਜੀ, ਕਿਉਂਕਿ ਸੰਗਤ ਆ ਰਹੀ ਆ, ਫਿਰ ਇੱਕ ਵਾਰੀ ਸਾਰੀ ਸੰਗਤ ਨੂੰ ਕਲਗੀਧਰ ਦੀ ਥਾਪੜਾ ਦੇ ਕੇ ਸਾਜੀ ਹੋਈ ਹੈ ਕੌਮ, ਖਾਲਸੇ ਦੇ ਇਸ ਸ਼ੁਭ ਦਿਹਾੜੇ ਤੇ, ਖਾਲਸਾ ਸਾਜਣਾ ਦਿਵਸ ਤੇ ਬਹੁਤ ਬਹੁਤ ਵਧਾਈ ਹੋਵੇ। ਹੁਣ ਮੈਂ, ਕਿਉਂਕਿ ਸਾਡੇ ਕੋਲ ਇੰਗਲਿਸ਼ ਸਪੀਕਰ ਹਨ, ਸੋ ਮੈਂ ਇੰਗਲਿਸ਼ ਦੇ ਵਿੱਚ ਥੋੜਾ ਬੋਲਣਾ। ਸੋ ਫਸਟ we welcome Dino Rossi, Washington State Senator 2 time। So ਉਹ ਆਪਣੇ ਪਾਸ ਆਏ ਹਨ ਰਿਪਬਲਿਕਨ ਪਾਰਟੀ ਦੇ। We welcome him and I ask Dino Rossi, please come to the stage and address our congregation. Thank you. Thank you. Thank you. Thank you. Happy Baisakhi. I just wanted to come to say thank you, and it's an honor to be here. Thank you because when I ran for governor, so many people in this community came and helped, and you treated me like family, but more importantly,
When my wife and my 4 children came, you treated them like family too. And I just really wanted to say thank you for all the help and support you've given over the years. Right now, I decided I'm going to run for Congress to replace Congressman Reichert. And I was asked to tell a little bit about my background. For some of you I haven't met yet. I'm the youngest of 7 children. Dad was a public school teacher. I grew up, we had no money. I worked my way through college as a janitor. I worked construction, a number of different jobs. Went through the School of Business at Seattle University. I started in the commercial real estate business with a $200 car, $200 in the bank, and a janitorial job at night scrubbing toilets. And a year and a half later, when I was 25 years old, I bought my first apartment building and kept going from there. And it's the good fortune I had in that business that allowed me to be involved in public service. I was elected to the state senate in my mid-30s in 1996. And balancing budgets and protecting the vulnerable was part of what I did. I proved as chairman of the Senate Ways and Means Committee you could be fiscally conservative and still have a social conscience. Just finished as chairman of the board of Special Olympics for the state of Washington. Those are some of the things I've been involved with. But, you know, looking at this community, there are certain things I can do as a member of Congress. Number one, I will show up and I will talk and we will find out how I can help you be successful. A number of things I've already heard about, one of them in particular, making sure that we have U.S. immigration services in New Delhi. How about that? That would be very helpful. Those are some of the things I will work on as a member of Congress. You know, my grandparents were immigrants from Italy, and they came to America. They worked their way across America and ended up just a little ways away from here, Black Diamond, Washington, where my grandfather was a coal miner. If he would have stayed in Italy, about the only job he would have had was working for the guy that owned the sheep. Thankfully, he came to America. If you go in the basement of the Black Diamond Museum, my grandfather's 2-man saw is up on the wall. You know, why did Silvino Rossi and Conchetta Rossi come to America? What's the same story in this room as well? Came to America because they believed it could be a better place for themselves, their children, and their grandchildren. Because in America, you can rise to any level that your talent and work ethic will take you. There's no guarantee of success in America, but you have a chance, you have a shot, where a guy like me, who can grow up poor, can be very successful. And with your help, I have a chance of representing that very same area where my grandfather worked in those coal mines in the United States Congress. Only in America. Thank you very much. God bless you and God bless your family. Thank you very much, Dino Rossi. Very well representative. I was surprised when last time he came to Gurdwara Singh Sabha Renton without invitation. That's what a political figure should do. Go into the public without invitation, without even when they request you to come, because that's how you meet more people, you listen to them, you get close to them. And he was really good services to the whole community while he is a center. And thank you. We are supporting you always. We are with you. Thank you for coming to the special event, Khalsa birthday. We are celebrating all together. Thank you. And now I request our mayor, Kent Mayor, elected in 2017, Dana Ralph, brings over a decade of public service to her current role. Mayor Ralph served on the Kent City Council from 2012 through 2017, including 2 years as a council president. She is a lifelong Kent resident. Her family has lived in Kent for 4 generations. We are really happy to have you here. Please come to the stage and address the congregation. Thank you. Thank you.
Good afternoon. Thank you so much for having me here today. First and foremost, I want to welcome you to Kent. I can't tell you how grateful I am that you hold this event here at Showare Center. It is an amazing gift to our community to see all that this community has to offer. As was said earlier, I've served on the Kent City Council beginning in 2012, and when I was running for council, I was absolutely embraced by the Sikh community. You took me in as a friend and, more importantly, as a member of your family, and have shown me support ever since then. I know if there's anything I need, I can call on this community and you'll be there to support me, and I hope, most importantly, that you know that I will return that. You are my family, you are my community, and I will be here in this office to do anything I can to support that, make sure that you feel welcome and safe. The Sikh community is the one community that consistently shows up and gives back. I know that that's a tenet of your faith and a huge part of who you are as people, and I am so grateful for that. It resonates with me. Being a fourth-generation Kent resident, this is my community, and I know that this is your community as well. I am so grateful, again, that you are here, and that this event is open to our entire city so people can come and learn and experience what you believe and your culture, and that you're so willing to share that with everyone. Thank you so much for having me, and I hope to see many of you again soon. Thank you. Thank you, Donna Ralph. We appreciate you came here today and celebrated this special day with us, and all your services towards our community. We appreciate. Bole so nihal, Sri Akal. ਸਾਧ ਸੰਗਤ ਜੀ, ਜਿੱਥੇ ਅੱਜ ਸਾਨੂੰ ਸਹੂਲਤਾਂ ਮਿਲ ਰਹੀਆਂ, ਸਾਡੇ ਨਾਲ ਇੱਥੋਂ ਦੀਆਂ ਗਵਰਨਮੈਂਟਾਂ ਹਰ ਤਰੀਕੇ ਨਾਲ ਰਲ ਕੇ ਚੱਲਣ ਲਈ ਤਿਆਰ ਆ। ਸਾਡੀ ਦਸਤਾਰ ਦੀ ਵਰਲਡ ਵਾਈਜ਼ ਸਾਰੇ ਅਮਰੀਕਾ ਦੇ ਵਿੱਚ ਪੂਰੀ ਕਦਰ ਹੋ ਰਹੀ ਆ। ਸਾਨੂੰ ਮੌਕੇ ਮਿਲ ਰਹੇ ਅੱਗੇ ਆਉਣ ਦੇ, ਪੁਲਿਸ ਦੇ ਵਿੱਚ, ਮਿਲਟਰੀ ਦੇ ਵਿੱਚ, ਨੇਵੀ ਦੇ ਵਿੱਚ, ਮਰੀਨ ਦੇ ਵਿੱਚ, ਹਰ ਜਗ੍ਹਾ ਹੁਣ ਦਸਤਾਰ ਦੇ ਨਾਲ ਆਪਾਂ ਜੌਬਾਂ ਕਰਕੇ ਅੱਗੇ ਆ ਸਕਦੇ ਹਾਂ, ਔਰ ਆਪਾਂ ਵੀ ਯੋਗਦਾਨ ਪਾ ਸਕਦੇ ਹਾਂ ਔਰ ਸਿੱਖ ਕਮਿਊਨਿਟੀ ਦਾ ਨਾਮ ਰੋਸ਼ਨ ਕਰ ਸਕਦੇ ਹਾਂ। ਸੋ ਬਹੁਤ ਮਾਣ ਹੈ। ਜਿਵੇਂ ਮਰੀਨ ਦੇ ਵਿੱਚ ਸਾਰਜੈਂਟ ਫਾਰਲੇ, ਉਹ ਵੀ ਇੱਥੇ ਆਉਣਗੇ ਥੋੜ੍ਹੀ ਦੇਰ ਤੋਂ ਬਾਅਦ। ਪੁਲਿਸ ਤੋਂ ਡਿਪਾਰਟਮੈਂਟ ਚੋਂ ਡੇਵ ਹੈਂਡਰਸਨ ਆਏ ਸੀ। ਮਿਲਟਰੀ ਤੋਂ 8 ਆਫੀਸਰ ਆਏ ਹੋਏ ਹਨ, ਬਾਹਰ ਸੰਗਤ ਦੇ ਵਿੱਚ ਚੱਲ ਰਹੇ ਹਨ। ਇਸੇ ਤਰ੍ਹਾਂ ਭਗਤ ਸਿੰਘ ਥਿੰਦ ਹੁਣਾਂ ਦਾ ਜੋ ਯੋਗਦਾਨ ਹੈ, ਗੁਰਪ੍ਰੀਤ ਸਿੰਘ ਤੇ ਉਦੇ ਸਿੰਘ, ਜਿਹੜੇ ਕਿ ਇੱਥੋਂ ਦੇ ਆਪਣੇ ਨੌਜਵਾਨ ਬੱਚੇ ਸੀ, ਇਰਾਕ ਦੇ ਵਿੱਚ ਜਾ ਕੇ ਸ਼ਹੀਦੀਆਂ ਪਾਈਆਂ ਸੀ, ਉਹਨਾਂ ਨੂੰ ਵੀ ਸਲੂਟ ਕਰਦੇ ਹਾਂ। ਸੋ ਬਹੁਤ ਬਹੁਤ ਇਹਨਾਂ ਸਾਰਿਆਂ ਦਾ ਧੰਨਵਾਦ ਜੋ ਯੋਗਦਾਨ ਪਾ ਰਹੇ ਹਨ। ਹੁਣ ਮੈਂ ਬੇਨਤੀ ਕਰਾਂ, ਪਿਛਲੇ ਦਿਨੀ ਜੋ ਸਕੂਲਾਂ ਦੇ ਵਿੱਚ ਪ੍ਰੋਬਲਮ ਆ ਰਹੀਆਂ ਹਨ, ਗੋਲੀਆਂ ਚੱਲ ਜਾਂਦੀਆਂ ਹਨ, ਬੱਚੇ ਮਾਰੇ ਜਾ ਰਹੇ ਹਨ, ਚਰਚਾਂ, ਗੁਰਦੁਆਰਿਆਂ, ਮਸੀਤਾਂ, ਮੰਦਰਾਂ ਦੇ ਵਿੱਚ ਪ੍ਰੋਬਲਮ ਆ ਰਹੀਆਂ ਹਨ। ਸਟੇਟ ਡਿਪਾਰਟਮੈਂਟ ਸਾਨੂੰ ਸਿਕਿਉਰਿਟੀ ਦੇਣ ਲਈ ਵਚਨਬੱਧ ਹੈ, ਹਰ ਤਰ੍ਹਾਂ ਸਾਡੇ ਨਾਲ ਹੈ। ਸੋ ਮਿਸਟਰ ਜੌਨ ਆਏ ਹਨ, ਉਹ ਪਿਛਲੇ ਦਿਨੀ ਗੁਰਦੁਆਰੇ ਵੀ ਬੋਲੇ ਸੀ ਕਿ ਸਿਕਿਉਰਿਟੀ ਕਿਵੇਂ ਰੱਖਣੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਾਂ 5 ਮਿੰਟ ਲਈ ਸਟੇਜ ਤੇ ਆਉਣ। ਮਿਸਟਰ ਜੌਨ, ਪਲੀਜ਼ ਕਮ ਟੂ ਦਾ ਸਟੇਜ ਐਂਡ address the congregation about how to keep a security. 5 minutes please, because the time is going fast now. Thank you. Good afternoon, and thank you for having me. My name is John Richardson, and I'm a Protective Security Advisor with the Department of Homeland Security. And I am especially grateful for being invited to talk to you today. My colleague Alan and I are one of about 120 security advisors that work for the department stationed across the country. Alan and I are responsible for the safety and security infrastructure in Washington State. And we've been asked to talk to you a little bit today about terrorist attacks and attacks to faith-based communities such as yourself.
and things that we can do to make ourselves a little bit better prepared. As I mentioned, I focus specifically on Washington State, but I have worked across this state in multiple gurdwaras and talking to multiple people on the issues of the Sikh population. As we recall the attack on a gurdwara in Wisconsin in 2012, where 6 individuals were killed, it highlights the threat that faith-based organizations continue to have across this country. We're seeing these attacks played out on what we would consider to just be ordinary citizens going about their ordinary life, enjoying a concert like we saw in Las Vegas, taking a walk through a park, or gathering to worship together. From a security perspective, the locations of these attacks can be described as what we refer to as soft targets. Environments that are easily accessible to large amounts of people, such as today, have limited or no security, such as many of the gurdwaras that we've been to, and are just inherently vulnerable to attack. What we've noticed is that these attacks are changing. They're changing in tactics, and they're becoming more simple. Attacks where the method is a firearm, or instead is a vehicle, or instead is a bladed weapon. We're seeing this, and it's causing us much more concern. The prevalence of these attacks and the promotion of their attacks by radicalized terrorist organizations have caused for the department, the FBI, and other federal and local resources to make a concerted outreach, not just to the Sikh population, but to all faith-based organizations. We understand that these open spaces have problems. We understand that when we gather and open doors, that sometimes we let our guard down. An attack on these targets, though, can have a devastating effect. As I mentioned earlier, 6 individuals were killed at the Oak Creek Gurdwara in Wisconsin. There is a reason that these attacks are called terrorist attacks. They're trying to psychologically impact a community. So as a community, what are we doing, and how are we better preparing ourselves? Oftentimes these attacks don't just occur. There are signs, even if they are subtle, that a person can spot. So making sure that we have good situational awareness. You understand your environment. You understand what's normal for your gurdwara. You understand what's normal for your school. You understand what's normal for your environment. If you see things that are out of the norm, remember the phrase, see something, say something. Understand what's abnormal, make a record of it, write it down, notify your elders or local law enforcement. It is challenging to secure an environment such as this, or a gurdwara, where you have hundreds or thousands of people moving quickly, coming and going to enjoy a good time. But the department is working hard. It's working hard with other organizations to create technology, to create resources that we can provide to you for free. Okay. So as we continue to do that, ensure that you look at the department, ensure that you contact your elders who can get in contact with the department so we can pass these resources on to you. Thank you again for having us today. And to you all, I say, Sat Shri Akal. Sat Shri Akal. Please stay here. We would like to honor you for your services. I ask Singh Sahiban, please give him his Sanman. Bole so nihal. ਸੋ ਇਹ ਸਟੇਟ ਡਿਪਾਰਟਮੈਂਟ ਤੋਂ ਜਿਹੜੇ ਆਪਾਂ ਨੂੰ ਫ੍ਰੀ ਸਿਕਿਉਰਿਟੀ ਕਲਾਸਿਸ ਦੇ ਰਹੇ ਸਨ। ਸੋ ਮੇਰੇ ਕੋਲ ਹੋਰ ਵੀ ਬਹੁਤ ਸਾਡੀ ਸਟੇਟ ਦੇ ਖਾਸ ਬੁਲਾਰੇ ਹਨ, ਪਰ ਉਹਨਾਂ ਤੋਂ ਪਹਿਲਾਂ ਅਸੀਂ ਸਨਮਾਨ ਦੇਣ ਜਾ ਰਹੇ ਹਾਂ ਰਾਜਵੀਰ ਸਿੰਘ ਨੂੰ, ਜੋ ਕਿ ਗੁਰਦੁਆਰਾ ਸੱਚਾ ਮਾਰਗ ਤੋਂ
ਉੱਥੋਂ ਦੇ ਮੋਢੀਆਂ ਦੇ ਵਿੱਚੋਂ ਹਨ। ਸੋ ਗੁਰਦੁਆਰਾ ਸੱਚਾ ਮਾਰਗ ਦੀ ਸਾਰੀ ਉੱਥੋਂ ਦੀ ਸੰਗਤ ਦੇ ਬਿਹਾਫ ਤੇ ਅਸੀਂ ਇਹਨਾਂ ਨੂੰ ਸਨਮਾਨ ਦੇ ਰਹੇ ਹਾਂ। ਮੈਂ ਬੇਨਤੀ ਕਰਾਂ ਰਾਜਵੀਰ ਹੁਣਾਂ ਨੂੰ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੇ ਦਿਵਸ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਸੱਚਾ ਮਾਰਗ ਗੁਰੂ ਘਰ ਵੱਲੋਂ। ਤੇ ਅੱਜ ਜੋ ਵੀ ਕੁਛ ਮੈਂ ਵੇਖਿਆ ਬਹੁਤ ਮਨ ਖੁਸ਼ ਹੋਇਆ ਕਿ ਬਈ ਇੰਨੀ ਸੰਗਤ ਇੱਥੇ ਇਕੱਠੀ ਹੋਈ। ਮੈਂ ਪਹਿਲੀ ਵਾਰੀ ਆਇਆ ਹਾਂ ਤੇ ਮੈਨੂੰ ਬੜੇ ਸੱਜਣ ਜਾਣਦੇ ਨੇ ਤੇ ਉਹ ਮੈਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ ਤੇ ਮੈਨੂੰ ਪਤਾ ਨਹੀਂ ਲੱਗਦਾ ਕਿ ਵੀ ਇਹ ਕੌਣ ਆ ਤੇ ਕੌਣ ਨਹੀਂ। ਤੇ ਮੇਰਾ ਉਹ ਆਪਣਾ ਰਿਸ਼ਤੇਦਾਰ ਹੀ ਇੱਥੇ ਦਲਬੀਰ ਸਿੰਘ ਬੈਠਾ ਤੇ ਮੈਂ ਉਹ ਮੇਰੇ ਵੱਲ ਵੇਂਦਾ, ਮੈਂ ਉਹਦੇ ਵੱਲ ਵੇਂਦਾ ਤੇ ਮੈਂ ਫਾਈਨਲੀ ਮੈਂ ਲੱਗਦਾ ਮੈਂ ਵੇਖਿਆ ਤੈਨੂੰ ਕਿਤੇ ਵੇਖਿਆ। ਸੋ ਐਨੀਵੇ ਮੈਂ ਸਾਰਿਆਂ ਨੂੰ ਇੱਥੇ ਆਪਣੇ ਆਉਣ ਦਾ ਤੇ ਵਿਸਾਖੀ ਦੇ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਵਾਂ। ਤੇ ਸਾਰਿਆਂ ਨੂੰ ਮੈਨੂੰ ਬਹੁਤ ਇਹਨਾਂ ਨੂੰ ਜਾਣਦੇ ਕਿ ਮੇਰਾ ਨਾਮ ਰਾਜਵੀਰ ਸਿੰਘ ਸੰਧੂ ਆ। ਤੇ ਇਹਨਾਂ ਕਹਿੰਦਾ ਹੋਇਆ ਖਿਮਾ ਦਾ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਨਮਾਨ। ਹਾਂਜੀ, ਸਾਰੀ ਸੰਗਤ ਵੱਲੋਂ ਗੁਰਦੁਆਰਾ ਸੱਚਾ ਮਾਰਗ ਦੇ ਇਹ ਨੁਮਾਇੰਦੇ ਉਹਨਾਂ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਸਨਮਾਨ ਕਰ ਰਹੇ ਹਾਂ। ਬੋਲੇ ਸੋ ਨਿਹਾਲ। Now, Sat Sangat ji, I want to go in English. Congressman Adam Smith is here to celebrate Khalsa Day with us. We welcome him. Thank you for coming. Adam Smith serves us in the 9th district. He was raised in SeaTac and graduated from the University of Washington School of Law. He was the youngest state senator in the country in 1991 at the age of 25. He serves us on House Armed Services Committee. He has been advocating for new legislation and policy changes to reform deportation and detention policies. He has been a regular at our Khalsa Day celebration. We welcome him again today and thank you. Please come to the stage and address our congregation. Congressman Adam Smith. Thank you. Welcome. Thank you. It is a great honor to be here with the Sikh community, and I appreciate all of your contributions to our community and to the 9th Congressional District. I am very pleased to represent one of the most diverse districts in America. We speak over 160 different languages in the 9th Congressional District, and that diversity truly is our strength. It makes our community a better place to live for all of us, and the Sikh community are a huge part of that. You are leaders in business, in education, in politics, in every aspect of our life. I've really enjoyed the opportunity to work with you during my time in Congress and time representing this district. And I just want to say that you also drive home an incredibly important point, and that is that immigration is the strength of our country. One of the things that makes us great is that people from all over the world want to come to the United States, and they have for generations, and in so doing they have made our community better and stronger. And I am very, very disturbed by the anti-immigrant policies currently coming out of Washington, D.C. We should embrace immigration, recognize the strength that it gives to our community, and I'm pleased that my office and I work with immigrants from all over the world to try to help them as they come to our country, and like I said, build a better community for all of us. So I'm always honored to have the opportunity to come to this event. I enjoy working with you, and I appreciate all of the contributions that the Sikh community makes to making our community a better place to live for all of us. Thank you. I hope you enjoy the day, and I look forward to continuing to work with you. Thank you. No. Oh, you want to pick? Yeah. Okay.
Thank you, Congressman Adam Smith. We appreciate your services and hope in future you are also, as we ask you, you are always there, and we really from the whole community by heart we say thank you to you joining us on Khalsa celebration. Thank you. Now the last English speaking, Mia Gregerson, State Representative 33rd Legislation District. CTEC ਤੋਂ 2014-15 ਦੇ ਵਿੱਚ ਚੁਣੇ ਗਏ ਸੀ ਤੇ 2013 ਤੋਂ ਹੁਣ ਤੱਕ ਹਾਊਸ ਰਿਪਰੈਜ਼ੈਂਟੇਟਿਵ ਹਨ. She is really a great woman doing so much for their communities, and we honor her today on this stage. Please come to the stage and address the congregation for a couple of minutes. Mia Gregerson, thank you. Waheguru Haji Hakata, Waheguru Jikafata, Satriakal. It's so wonderful to be here today. Happy Vasake. Thank you. It's been many years I come to say congratulations, and we are such a strong community. I'm so happy to represent you here in the 33rd District. Many of us see each other in small businesses or in the schools. So thank you so much for being involved. It is time to vote. We must continue to vote. You have been very successful in voting Ms. Latwinder Kaur, your Kent City Council member, so it's time to continue to do that. So you'll see a ballot here very soon. Thank you so much for your time. Sat Sri Akal. Thank you. Please stay here. Thank you, Mia Gregerson. We appreciate your services to our community and whole communities. Because the diversity is here, we appreciate that all the services are being put nicely and for the whole communities. Thank you. Bole so nihal Sat Sri Akal. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. ਹੁਣ ਮੈਂ ਬੇਨਤੀ ਕਰਾਂ ਐਬਸਫੋਰਡ ਤੋਂ ਬਾਬਾ ਬੰਦਾ ਸਿੰਘ ਬਹਾਦਰ ਗੁਰਦੁਆਰਾ ਦੇ ਮੇਨ ਕਾਤਾ ਧਰਤਾ ਭਾਈ ਇੰਦਰਜੀਤ ਸਿੰਘ ਜੀ ਹੁਣਾਂ ਨੂੰ ਕਿ ਉਹ ਸਟੇਜ ਤੇ ਆਉਣ 1 ਮਿੰਟ ਲਈ. ਦਸਾਂ ਪਾਤਸ਼ਾਹਾਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਭਾਦੀ ਗੁਰੂ ਰੂਪ ਖਾਲਸਾ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. ਸਭ ਤੋਂ ਪਹਿਲਾਂ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ. ਅਸੀਂ ਤਕਰੀਬਨ ਹਰੇਕ ਸਾਲ ਹੀ ਇਸ ਨਗਰ ਕੀਰਤਨ ਤੇ ਪਹੁੰਚਦੇ ਹਾਂ, ਪਰ ਸਿੰਘਾਂ ਨੇ ਬੇਨਤੀ ਕੀਤੀ ਕਿ 1 ਮਿੰਟ ਵਾਸਤੇ ਬੋਲਣਾ ਆ. ਸਾਧ ਸੰਗਤ ਜੀ ਗੱਲ ਘੁਮਾ ਫਿਰਾ ਕੇ ਨਹੀਂ ਕਰਨੀ, ਸਰੀ ਵਾਲੇ ਨਾ ਕਰਦੇ ਆ. 5 ਲੱਖ 6 ਲੱਖ ਦੇ ਨੇੜੇ ਇਕੱਠ ਪਹੁੰਚਿਆ ਸਾਡਾ ਸਰੀ ਦਾ. ਇਸ ਨਗਰ ਕੀਰਤਨ ਦਾ ਵੀ ਬਹੁਤ ਵੱਡਾ ਦਿਨ, ਹਰੇਕ ਸਾਲ ਇਹ ਇਕੱਠ ਵੱਧਦਾ ਜਾ ਰਿਹਾ. ਪਰ ਇਸ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਗੱਲ ਦੀ ਵਧਾਈ ਆ ਕਿ ਇਹਨਾਂ ਨੇ ਬੜਾ ਵਧੀਆ ਮਾਹੌਲ ਰੱਖਿਆ ਆ. ਦੂਸਰੀ ਕਮਿਊਨਿਟੀਆਂ ਦੇ ਨਾਲ ਵੀ ਸੰਪਰਕ ਕਰਕੇ ਕਿਸੇ ਨਾ ਕਿਸੇ ਗੱਲ ਸਿਰੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ. ਮੈਂ ਆਪਣੇ ਉਸ ਗੱਲ ਤੇ ਆਉਣਾ ਚਾਹੁੰਦਾ, 80% ਕੁਰਬਾਨੀਆਂ ਕਰਕੇ ਅਸੀਂ ਹਿੰਦੁਸਤਾਨ ਨੂੰ ਯਾਦ ਕਰਾਇਆ, ਪਰ ਅੱਜ ਜੋ ਦੁਰਦਸ਼ਾ ਸਾਡੀ ਇਹ ਕਰ ਰਹੇ ਆ ਹਿੰਦੁਸਤਾਨ ਦੀ ਗੌਰਮੈਂਟ, ਉਹ ਆਪ ਭਲੀ ਭਾਲ ਜਾਣਦੇ ਹੋ. ਇਹਨਾਂ ਮੁਲਕਾਂ ਨੇ ਸਾਨੂੰ ਕਿੰਨਾ ਸਹਿਯੋਗ ਦਿੱਤਾ ਤੇ ਕਿਵੇਂ ਅਪਣਾਇਆ. ਇਹਨਾਂ ਮੁਲਕਾਂ ਦੇ ਵਿੱਚ ਸਿੱਖ ਕਿੰਨੇ ਖੁਸ਼ਹਾਲ ਆ. ਇਹ ਅੱਤਵਾਦੀ ਨਹੀਂ, ਇਹ ਮਿਹਨਤੀ ਕੌਮ ਆ, ਪਰ ਸਾਨੂੰ ਉਸ ਦੇਸ਼ ਦੇ ਵਿੱਚੋਂ ਟੈਰੋਰਿਸਟ ਕਰਕੇ ਭਜਾਇਆ ਗਿਆ. ਸਾਧ ਸੰਗਤ ਜੀ, ਜਿਹੜਾ ਤੁਸੀਂ ਅੱਜ ਦਿਨ ਮਨਾ ਰਹੇ ਹੋ, ਇਹ ਹੈਗਾ ਖਾਲਸਾ ਸਾਜਨਾ ਦਿਵਸ. ਤੇ ਹੁਣ ਸੁਣਿਓ ਕਹਾਣੀ ਹਿੰਦੁਸਤਾਨ ਦੀ ਗੌਰਮੈਂਟ ਦੀ, ਮੈਂ ਬਰਾਬਰ ਤੋਲਣੀ ਆ ਅੱਧੇ ਮਿੰਟ ਦੇ ਵਿੱਚ. ਪਿੱਛੇ ਮੂਵਮੈਂਟ ਚੱਲੀ ਆ, ਮੈਨੂੰ ਆਪਣੀ ਗੱਲ ਸਪਸ਼ਟ ਕਰਨ ਲਈ ਇਹ ਗੱਲ ਕਹਿਣੀ ਪੈਣੀ ਆ. ਜਿਹਨਾਂ ਨੂੰ ਇਹ ਸਟੂਡ ਕਾਸਟ ਕਹਿੰਦੇ ਆ, ਅਸੀਂ ਵੀ ਉਹਨਾਂ ਵਿੱਚੋਂ ਆ.
ਜਦੋਂ ਗੱਲ ਇਹਨਾਂ ਦੀ ਵੱਧ ਗਈ, ਜੋਗੀ ਆਦਿੱਤਿਆਨਾਥ ਨੂੰ ਉਹਨਾਂ ਨੇ ਮਿਲਣ ਦਾ ਸਮਾਂ ਲਿਆ। ਸਾਧ ਸੰਗਤ ਜੀ, ਉਹਨਾਂ ਲੀਡਰਾਂ ਦੇ ਘਰੇ ਜਿਨ੍ਹਾਂ ਨੇ ਇਹਨਾਂ ਨੂੰ ਮਿਲਣਾ ਸੀ, ਜੋਗੀ ਆਦਿੱਤਿਆਨਾਥ ਨੂੰ ਇੱਕ ਦਿਨ ਪਹਿਲਾਂ ਸਾਬਣ ਭੇਜਿਆ ਗਿਆ ਕਿ ਜੇ ਤੁਸੀਂ ਮਿਲਣਾ ਹੈ ਅਸੀਂ ਪੰਡਤ ਦਾ, ਤੁਸੀਂ ਨਹਾ ਕੇ ਆਇਓ। ਅਗਲੇ ਸਿੱਧਾ ਬਾਰ ਕਰਦੇ ਆ, ਪੱਗ ਨੂੰ ਹੱਥ ਪਾਉਂਦੇ ਆ। ਤੋਗੜੀਆ ਇਹ ਤੋਂ ਵੀ 4 ਕਦਮ ਗਾਹਾਂ ਲੰਘ ਗਿਆ। ਉਹ ਕਹਿੰਦਾ ਸਿੱਖ ਲਫ਼ਜ਼ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚੋਂ ਕੱਢ ਦਿੱਤਾ ਜਾਵੇ, ਤਾਂ ਕਿ ਜੇ ਹਿੰਦੁਸਤਾਨ ਦੇ ਵਿੱਚ ਕਿਸੇ ਨੇ ਇਲੈਕਸ਼ਨ ਲੜਨੀ ਆ, ਉਹ ਕੈਪਟਨ ਰਾਮ ਤੇ ਬਾਦਲ ਪ੍ਰਕਾਸ਼ ਲਿਖ ਕੇ ਆਵੇ ਪਿੱਛੇ। ਮੈਂ ਇਹ ਗੱਲ ਤਾਂ ਇੱਥੇ ਕਰਨੀ ਚਾਹੀ ਆ ਕਿ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਬੈਠੇ ਹਾਂ ਜਿੱਥੇ ਅਸੀਂ ਆਜ਼ਾਦੀ ਨਾਲ ਬੋਲ ਸਕਦੇ ਹਾਂ। ਸਾਧ ਸੰਗਤ ਜੀ, ਇੱਕੋ ਹੀ ਗੱਲ ਅਖੀਰ ਦੇ ਵਿੱਚ ਕਹਿਣੀ ਆ ਕਿ ਜਿਸ ਤਰ੍ਹਾਂ ਆਪਾਂ ਨਗਰ ਕੀਰਤਨ ਮਗਾਉਂਦੇ ਆ, ਆਪਾਂ ਆਪਣੇ ਸਟੈਂਡ ਦੇ ਉੱਤੇ ਖੜ ਕੇ ਹਿੰਦੁਸਤਾਨ ਦੀ ਗੌਰਮੈਂਟ ਦੇ ਅਗੇਂਸਟ ਵੀ ਖੜੇ ਹੋਈਏ। ਜੇ ਅੱਜ ਅਸੀਂ ਚੁੱਪ ਕੀਤੇ ਰਹੇ, ਪੰਜਾਬ ਵਿੱਚ ਜੀਣਾ ਹਰਾਮ ਕਰ ਦੇਣਾ ਸਿੱਖਾਂ ਦਾ। ਬਾਕੀ ਕੋਸ਼ਿਸ਼ ਇਹ ਕਰਿਆ ਕਰੋ ਕਿ ਸਾਰੇ ਦੇ ਨਗਰ ਕੀਰਤਨ ਵਿੱਚ ਆਪ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ। ਭੋਚੋ ਖਿਮਾਰੇ ਜਾਚਕ ਟਾਈਮ ਬਹੁਤ ਥੋੜਾ ਸੀਗਾ, ਪਰ ਫੇਰ ਵੀ ਪ੍ਰਬੰਧਕਾਂ ਦਾ ਬਹੁਤ ਧੰਨਵਾਦ ਕਿ ਇਹਨਾਂ ਨੇ ਮੈਨੂੰ ਇਸ ਸਟੇਜ ਤੇ ਨਵਾਜਿਆ। ਭੋਚੋ ਖਿਮਾਰੇ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਦਾ, ਜੋ ਕਿ ਵਿਸ਼ੇਸ਼ ਤੌਰ ਤੇ ਕੈਨੇਡਾ ਤੋਂ ਐਕਸਪੋਰਟ ਤੋਂ ਆਏ ਹੋਏ ਹਨ। ਮੈਂ ਬੇਨਤੀ ਕਰਾਂਗਾ ਸਟੇਜ ਤੇ ਗੁਰੂ ਘਰ ਦੀ ਬਖਸ਼ਿਸ਼ ਸਰੂਪਾ ਗਿਆਨੀ ਜੀ ਤੋਂ ਪ੍ਰਾਪਤ ਕਰਨ ਜੀ। ਹਰਪਾਲ ਸਿੰਘ ਬੋਲੇ ਸੋ ਨਿਹਾਲ। ਮੈਂ ਨਾਲ ਹੀ ਬੇਨਤੀ ਕਰਾਂਗਾ, ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਗੁਰਦੁਆਰਾ ਤੇਗ ਬਹਾਦਰ ਸਾਹਿਬ ਤੇ 132 ਤੇ ਜੋ ਹੈ ਉਹਨਾਂ ਦੇ ਮੁੱਖ ਸੇਵਾਦਾਰ ਹਰਪਾਲ ਸਿੰਘ ਜੀ ਭਾਜੀ, ਉਹਨਾਂ ਨੂੰ ਵੀ ਬੇਨਤੀ ਕਰਦਾ ਉਹ ਵੀ ਸਟੇਜ ਤੇ ਆਉਣ, ਗੁਰੂ ਘਰ ਦਾ ਸਨਮਾਨ ਸਰੂਪਾ ਗਿਆਨੀ ਜੀ ਤੋਂ ਪ੍ਰਾਪਤ ਕਰਨ ਜੀ। ਇੱਕ ਆ ਬੱਚਾ ਸਟੇਜ ਦੇ ਉੱਤੇ ਹੈ ਸਾਧ ਸੰਗਤ ਜੀ, ਜਿਸ ਵੀ ਪਰਿਵਾਰ ਦਾ ਇਹ ਬੱਚਾ ਵਿਛੜਿਆ ਹੈ, ਸਟੇਜ ਤੋਂ ਆ ਕੇ ਇਹਨਾਂ ਨੂੰ ਮਿਲੋ ਜੀ। ਇੱਕ ਮਿੰਟ ਵਾਸਤੇ ਭਾਈ ਸਾਹਿਬ ਜੀ ਬੋਲਣਗੇ। ਬੋਲੇ ਸੋ ਨਿਹਾਲ। ਇਹ ਬੱਚੇ ਦਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਜਿਸ ਵੀ ਪਰਿਵਾਰ ਦਾ ਇਹ ਬੱਚਾ ਹੈ, ਇੱਥੋਂ ਆ ਕੇ ਸਟੇਜ ਤੋਂ ਇਹਨੂੰ ਲਵੋ ਜੀ। ਧੰਨਵਾਦ। ਹੁਣ ਭਾਈ ਸਾਹਿਬ ਜੀ ਹਰਪਾਲ ਸਿੰਘ ਜੀ 1 ਮਿੰਟ ਵਾਸਤੇ ਸੰਗਤਾਂ ਨਾਲ ਆਪਣੀ ਫਤਿਹ ਸਾਂਝੀ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਗੁਰੂ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਗੁਰਤਾ ਗੱਦੀ ਤੇ ਵਿਰਾਜਮਾਨ, ਜੁਗੋ ਜਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜ਼ਿੰਦਗੀ ਗੋਦ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਗੁਰਦੁਆਰਾ ਰੈਂਟਨ ਦੀ ਕਮੇਟੀ ਬਹੁਤ ਚੰਗੇ ਪ੍ਰਬੰਧ ਕਰਨ ਲਈ ਵਧਾਈ ਦੀ ਪਾਤਰ ਹੈ, ਉੱਥੇ ਸਾਰੀਆਂ ਸੰਗਤਾਂ ਪਹੁੰਚੀਆਂ ਨੂੰ ਇਸ ਖੁਸ਼ੀ ਦੇ ਮੌਕੇ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਦਾ, ਹਰਪਾਲ ਸਿੰਘ ਜੀ ਦਾ। ਤੇ ਮੈਂ ਹੁਣ ਬੇਨਤੀ ਕਰਨ ਜਾ ਰਿਹਾ ਜੋ ਸੇਲਮ ਗੁਰੂ ਘਰ ਦੇ ਮੁੱਖ ਸੇਵਾਦਾਰਾਂ ਦੇ ਵਿੱਚੋਂ ਹਨ ਸਰਦਾਰ ਬਹਾਦਰ ਸਿੰਘ ਜੀ। ਜਾਣੀ ਪਛਾਣੀ ਸ਼ਖਸੀਅਤ ਹੈ। ਮੈਂ ਕਹਿੰਦਾ ਜੇ ਵਾਸ਼ਿੰਗਟਨ ਸਟੇਟ ਤੇ ਓਰੀਗਨ ਦੇ ਵਿੱਚੋਂ ਸਾਰਿਆਂ ਨਾਲੋਂ ਵੱਡੀ ਡੋਨੇਸ਼ਨ ਦੇ ਦਿੰਦੇ ਹਨ ਇਹ ਬਹਾਦਰ ਸਿੰਘ ਜੀ ਹੋਣੀ ਹਨ। ਮੈਂ ਅੱਜ ਦੀ ਵੀ ਤੁਹਾਨੂੰ ਦੱਸਦਾ, ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਸਟੇਜ ਤੇ ਵੀ ਭਾਈ ਸਾਹਿਬ ਜੀ ਖਰਚਾ ਜ਼ਿਆਦਾ ਵੀ ਥੋੜ੍ਹੀ ਰਸੀਦ ਘਟਾਓ, ਤੇ ਭਾਈ ਸਾਹਿਬ ਜੀ ਨੇ $5100 ਦੀ ਰਸੀਦ ਕਟਾਈ। ਤੇ ਮੈਂ ਕਿਹਾ ਵੀ ਨਹੀਂ, 5100 ਜ਼ਿਆਦਾ ਹੈ, ਤੁਸੀਂ 3100 ਦੀ ਕਰੋ, ਵੀ ਤੁਹਾਡੀ ਡੋਨੇਸ਼ਨ ਬਹੁਤ ਪਾਸੇ ਜਾਂਦੀ ਹੈ ਭਾਜੀ। $1 ਲੱਖ ਵੀ ਮਹੀਨੇ ਦੀ ਡੋਨੇਸ਼ਨ ਦਿੰਦੇ ਹਨ। ਇੰਡੀਆ ਦੇ ਵਿੱਚ ਹੌਸਪੀਟਲ ਵੀ ਚਲਾਉਂਦੇ ਹਨ ਜੋ ਫ੍ਰੀ ਦਵਾਈਆਂ ਫ੍ਰੀ ਇਲਾਜ ਹੈ। ਉੱਥੇ ਯੂਪੀ ਦੇ ਵਿੱਚ ਹੈ, ਉਸ ਏਰੀਆ ਦੇ ਵਿੱਚ 100 ਕਿਲੋਮੀਟਰ ਦੇ ਵਿੱਚ ਕੋਈ ਹੌਸਪੀਟਲ ਨਹੀਂ ਹੈ ਜਿੱਥੇ ਭਾਈ ਸਾਹਿਬ ਜੀ ਇਹ ਸੇਵਾ ਨਿਭਾ ਰਹੇ ਹਨ। ਮੈਂ ਬੇਨਤੀ ਕਰਾਂਗਾ 1 ਮਿੰਟ ਵਾਸਤੇ, ਹੁਣ ਟਾਈਮ ਥੋੜ੍ਹਾ ਜ਼ਿਆਦਾ ਹੋ ਰਿਹਾ, 1 ਮਿੰਟ ਵਾਸਤੇ ਆ ਕੇ ਸਟੇਜ ਦੇ ਉੱਤੇ ਸੰਗਤਾਂ ਦੇ ਨਾਲ ਸਾਂਝ ਪਾਉਣ ਜੀ। ਬਾਅਦ 'ਚ ਆਪਾਂ ਸਾਰੇ ਹੀ ਸੰਗਤ ਰੂਪੀ ਹੋ ਕੇ ਭਾਈ ਸਾਹਿਬ ਜੀ ਦਾ ਸਨਮਾਨ ਵੀ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਵਰ ਚਤੁਰ ਤਖਤ ਦੇ ਮਾਲਕ ਗੁਰੂ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਵੱਡੇ ਭਾਗਾਂ ਵਾਲੇ ਹਾਂ ਅੱਜ ਦੇ ਸਮਾਗਮ ਜੋ ਅੱਜ ਗੁਰੂ ਸਾਹਿਬ ਨੇ ਬਖਸ਼ੇ ਹਨ ਸਾਨੂੰ ਖਾਲਸਾ ਪੰਥ ਦੀ ਸਾਜਨਾ ਦਿਵਸ ਨੂੰ ਮੁੱਖ ਰੱਖ ਕੇ ਸਭ ਨੂੰ ਲੱਖ ਲੱਖ ਵਧਾਈਆਂ ਅਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਅਤੇ ਹੋਰ ਸਾਰੇ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਅਤੇ ਹੋਰ ਸੰਸਥਾਵਾਂ ਜੋ ਇੱਥੇ ਵੱਡੇ ਵੱਡੇ ਪ੍ਰੋਗਰਾਮ ਉਡੀਕ ਕੇ ਸੰਗਤਾਂ ਦਾ ਇਕੱਠ ਕਰਕੇ ਉਹਨਾਂ ਨੂੰ ਮਾਣ ਰਹੇ ਹਾਂ। ਸੋ ਗੁਰੂ ਸਾਹਿਬ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਆਪ ਸਾਰੀਆਂ ਸੰਗਤਾਂ ਨੂੰ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ ਅਤੇ ਆਉਣ ਵਾਲੇ ਸਮਾਗਮਾਂ ਵਿੱਚ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਸਾਰੇ ਹੀ ਆਪਾਂ ਸ਼ਿਰਕਤ ਕਰਦੇ ਰਹੀਏ। ਸੋ ਇੱਕ ਜ਼ਰੂਰੀ ਬੇਨਤੀ ਜ਼ਰੂਰ ਕਰਨੀ ਹੈ ਕਿ ਸਾਡਾ ਇੱਥੇ ਆਇਆ ਮਨੋਰਥ ਪੂਰਾ ਤਾਂ ਹੋ ਸਕਦਾ ਹੈ ਜੇ ਅਸੀਂ ਪੰਥ ਦੀ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਹੀ ਇੱਕ ਦੂਜੇ ਦੇ ਨਾਲ ਮਿਲ ਵਰਤਣ ਕੇ ਬੈਠ ਕੇ ਇੱਕ ਪ੍ਰਣ ਲਈਏ। ਅਸੀਂ ਆਪਣੇ ਗੁਆਂਢ ਆਪਣੇ ਪਰਿਵਾਰਾਂ ਵਿੱਚ ਰਿਸ਼ਤੇਦਾਰਾਂ ਵਿੱਚ ਜੋ ਸਾਡੀਆਂ ਦੂਰੀਆਂ ਬਣਦੀਆਂ ਜਾ ਰਹੀਆਂ ਹਨ ਉਹਨਾਂ ਨੂੰ ਅਸੀਂ ਖਤਮ ਕਰੀਏ ਤਾਂ ਹੀ ਸਾਡੇ ਪੰਥ ਦੀ ਚੜ੍ਹਦੀ ਕਲਾ ਹੋ ਸਕਦੀ ਹੈ। ਇੰਨਾ ਕੁਝ ਬੋਲਦਾ ਕਿ ਮੈਂ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਘਰ ਦੀ ਬਖਸ਼ਿਸ਼ ਸਨਮਾਨ ਭਾਈ ਬਹਾਦਰ ਸਿੰਘ ਹੁਣਾਂ ਨੂੰ ਜਿਨ੍ਹਾਂ ਦੀਆਂ ਬੜੀਆਂ ਸੇਵਾਵਾਂ ਹਨ। ਸਤਿ ਸ੍ਰੀ ਅਕਾਲ। ਸਮਾਂ ਬੜਾ ਤੇਜ਼ੀ ਨਾਲ ਚੱਲ ਰਿਹਾ ਕਿਉਂਕਿ 2 ਵਜੇ ਆਪਾਂ ਸਮਾਪਤੀ ਕਰਨੇ। ਮੈਂ ਸੁਰਜੀਤ ਬੈਂਸ ਨੂੰ ਬੇਨਤੀ ਕਰਾਂ ਕਿ 2 ਮਿੰਟ ਦੇ ਵਿੱਚ ਆਪਣੀ ਕਵਿਤਾ ਸੁਣਾ ਦੇਵੇ। ਸੁਰਜੀਤ ਬੈਂਸ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਸੋ ਕਵਿਤਾ ਪੇਸ਼ ਕਰਨ ਲੱਗਿਆ। ਹੁੰਦੀ ਏ ਪਹਿਚਾਣ ਹੁੰਦੀ ਏ ਪਹਿਚਾਣ 5 ਕਕਾਰ ਖਾਲਸੇ ਦੀ। ਕਿੰਨੀ ਸੋਹਣੀ ਕਿੰਨੀ ਚੰਗੀ ਲੱਗਦੀ ਏ ਦਸਤਾਰ ਖਾਲਸੇ ਦੀ। ਕਿੰਨੀ ਚੰਗੀ ਲੱਗਦੀ ਏ ਦਸਤਾਰ ਖਾਲਸੇ ਦੀ। ਖੰਡੇ ਬਾਟੇ ਦੀ ਪੌਲ ਵਿੱਚੋਂ ਅਸੀਂ ਜਨਮ ਧਾਰਿਆ ਸੀ। ਖੰਡੇ ਬਾਟੇ ਦੀ ਪੌਲ ਵਿੱਚੋਂ ਅਸੀਂ ਜਨਮ ਧਾਰਿਆ ਸੀ। ਇਹਦੀ ਸ਼ਾਨ ਲਈ ਵਾਜਾਂ ਵਾਲੇ ਨੇ ਸਰਵੰਸ ਵਾਰਿਆ ਸੀ। ਰਹੂ ਸਰਦਾਰੀ ਜੱਗ ਉੱਤੇ ਸਰਦਾਰ ਖਾਲਸੇ ਦੀ। ਕਿੰਨੀ ਚੰਗੀ ਕਿੰਨੀ ਸੋਹਣੀ ਲੱਗਦੀ ਏ ਦਸਤਾਰ ਖਾਲਸੇ ਦੀ। ਕਿੰਨੀ ਚੰਗੀ ਲੱਗਦੀ ਏ ਦਸਤਾਰ ਖਾਲਸੇ ਦੀ। ਹੱਕ ਕਰਮ ਦੀ ਖਾਣੀ ਸਾਨੂੰ ਗੁਰਾਂ ਸਿਖਾਇਆ ਏ। ਹੱਕ ਕਰਮ ਦੀ ਖਾਣੀ ਸਾਨੂੰ ਗੁਰਾਂ ਸਿਖਾਇਆ ਏ। ਉਹ ਕਾਦਾ ਏ ਸਿੱਖ ਜੋ ਸ਼ੱਕ ਦਾ ਮਾਲ ਪਰਾਇਆ ਏ। ਸਿਫਤਾਂ ਤਾਈਓ ਕਰਦਾ ਏ ਸੰਸਾਰ ਖਾਲਸੇ ਦੀ। ਕਿੰਨੀ ਚੰਗੀ ਕਿੰਨੀ ਸੋਹਣੀ ਲੱਗਦੀ ਏ ਦਸਤਾਰ ਖਾਲਸੇ ਦੀ। ਕਿੰਨੀ ਚੰਗੀ ਲੱਗਦੀ ਏ ਦਸਤਾਰ ਖਾਲਸੇ ਦੀ। ਗਊ ਗਰੀਬ ਦੀ ਰਾਖੀ ਲਈ ਜਿੰਦ ਤਲੀ ਟਿਕਾਉਂਦਾ ਜੋ। ਗਊ ਗਰੀਬ ਦੀ ਰਾਖੀ ਲਈ ਜਿੰਦ ਤਲੀ ਟਿਕਾਉਂਦਾ ਜੋ। ਪੈਰ ਨਾ ਪੁੱਟਣ ਦੇਂਦਾ ਹੱਥ ਸਾਡੀ ਪੱਗ ਨੂੰ ਪਾਉਂਦਾ ਜੋ। ਭੱਜਦਾ ਬੈਰੀ ਹੱਥ ਵਿੱਚ ਤੱਕ ਤਲਵਾਰ ਖਾਲਸੇ ਦੀ। ਕਿੰਨੀ ਚੰਗੀ ਕਿੰਨੀ ਸੋਹਣੀ ਲੱਗਦੀ ਏ ਦਸਤਾਰ ਖਾਲਸੇ ਦੀ। ਜੇ ਜਰਗੜੀ ਤੇ ਹੋ ਜਾਵੇ ਉਹਦੀ ਨਜ਼ਰ ਸਵੱਲੀ ਏ। ਜੇ ਜਰਗੜੀ ਤੇ ਹੋ ਜਾਵੇ ਉਹਦੀ ਨਜ਼ਰ ਸਵੱਲੀ ਏ। ਬਨ ਕੇ ਪਗੜੀ ਸਿਰ ਉੱਤੇ ਫਿਰ ਹੋਊ ਤਸੱਲੀ ਏ। ਗਿੱਲ ਗੂੰਜਦੀ ਅੰਬਰਾਂ ਵਿੱਚ ਲਲਕਾਰ ਖਾਲਸੇ
ਦੀ ਕਿੰਨੀ ਚੰਗੀ ਕਿੰਨੀ ਸੋਹਣੀ ਲੱਗਦੀ ਏ ਦਸਤਾਰ ਖਾਲਸੇ ਦੀ ਕਿੰਨੀ ਚੰਗੀ ਲੱਗਦੀ ਏ ਦਸਤਾਰ ਖਾਲਸੇ ਦੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਹੁਤ ਕੀਮਤੀ ਟਾਈਮ ਦੇ ਵਿੱਚੋਂ ਮੈਨੂੰ ਸਮਾਂ ਦਿੱਤਾ ਜੀ ਬਹੁਤ ਬਹੁਤ ਮਿਹਰਬਾਨੀ ਜੀ ਥੈਂਕ ਯੂ ਜੀ ਤਾਂ ਕਰਦਾ ਸੀ ਕਿ ਇਹੋ ਜਿਹੀ ਕਵਿਤਾ ਚੱਲਦੀ ਰਹੇ ਪਰ ਸਾਡੀ ਹੁਣ ਮਜਬੂਰੀ ਆ ਸਮਾਂ ਬਹੁਤ ਸੀਮਿਤ ਸੀ ਵੈਸੇ ਵੀ ਇੱਥੇ ਸਟੇਡੀਅਮ ਦੇ ਵਿੱਚ ਮੈਨੂੰ ਪਹਿਲੀ ਵਾਰੀ ਸਮਾਂ ਮਿਲਿਆ ਕਿ ਸਟੇਜ ਨੂੰ ਆਰਗੇਨਾਈਜ਼ ਕਰਕੇ ਇਸ 71 ਦੀ ਸੇਵਾ ਮੈਂ ਨਿਭਾ ਸਕਾਂ ਇਹਦੇ ਵਿੱਚ ਕਮੀਆਂ ਰਹਿਣੀਆਂ ਮੈਂ ਅਗਲੀ ਵਾਰੀ ਇਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗਾ ਸੋ ਸਨਮਾਨ ਕਰਦੇ ਹਾਂ ਨਾਲ ਹੀ ਸੰਗਮ ਸਟੂਡੀਓ ਜਿਹੜੇ ਕਿ ਮੁਫਤ ਸੇਵਾਵਾਂ ਦੇ ਰਹੇ ਹਨ ਮੂਵੀ ਦੀਆਂ ਵੀ ਅਤੇ ਕੈਮਰੇ ਦੀਆਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਭਾਈ ਬਲਵਿੰਦਰ ਸਿੰਘ ਜੀ ਨੂੰ ਬੇਨਤੀ ਹੈ ਕਿ ਸਨਮਾਨ ਲਓ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਹੁਣ ਮੈਂ ਬੇਨਤੀ ਕਰਾਂ ਭਾਈ ਜੋਗਿੰਦਰ ਸਿੰਘ ਹੁਣਾਂ ਨੂੰ ਉਹ 1 ਮਿੰਟ ਦੇ ਲਈ ਜੋ ਪੰਜਾਬੀ ਯੂਨੀਵਰਸਿਟੀ ਐਲੂਮਨੀ ਐਸੋਸੀਏਸ਼ਨ ਦੇ ਸੰਬੰਧ ਦੇ ਵਿੱਚ ਕੁਝ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦੇ ਹਨ ਪਰ ਮੈਂ ਇਹਨਾਂ ਨੂੰ ਇਹ ਹੁਣ ਬੇਨਤੀ ਕਰਦਾ ਵੀ ਸਮਾਂ ਬਹੁਤ ਸੀਮਤ ਹੈ 1-2 ਮਿੰਟ ਦੇ ਵਿੱਚ ਹੀ ਰੱਖਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਛੋਟੀ ਜਿਹੀ ਬੇਨਤੀ ਕਰਨ ਲਈ ਸੰਗਤਾਂ ਦੇ ਰੂਬਰੂ ਹੋਇਆ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਨ੍ਹਾਂ ਦੀ ਪੰਜਾਬੀ ਲੈਂਗੁਏਜ ਨੂੰ ਬਹੁਤ ਵੱਡੀ ਦੇਣ ਹੈ ਉਹਨਾਂ ਵੱਲੋਂ ਇੱਕ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈ ਜਿਹੜੇ ਵੀ ਪੁਰਾਣੇ ਸਟੂਡੈਂਟਸ ਜਿਨ੍ਹਾਂ ਨੇ ਕੋਈ ਗ੍ਰੈਜੂਏਸ਼ਨ ਜਾਂ ਕੋਈ ਡਿਪਲੋਮਾ ਜਾਂ ਇਸ ਤਰ੍ਹਾਂ ਦੀ ਕੋਈ ਉੱਚ ਸਿੱਖਿਆ ਉੱਥੋਂ ਹਾਸਲ ਕੀਤੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਉਹਨਾਂ ਦੀ ਇੱਕ ਐਲੂਮਨੀ ਐਸੋਸੀਏਸ਼ਨ ਉਹ ਬਣਾਉਣ ਜਾ ਰਹੇ ਹਨ ਸਿਰਫ ਸਿਆਟਲ ਵਿੱਚ ਹੀ ਨਹੀਂ ਬਲਕਿ ਦੁਨੀਆ ਭਰ ਦੇ ਹਰ ਸ਼ਹਿਰ ਦੇ ਵਿੱਚ ਜਿਹਦਾ ਮੇਨ ਮਕਸਦ ਆਪਸੀ ਭਰਾਤਰੀ ਪੈਦਾ ਕਰਨਾ ਸਮਾਜਿਕ ਰਿਸ਼ਤੇ ਇਕੱਠੇ ਕਰਨਾ ਔਰ ਉਹ ਸਾਰੇ ਸਟੂਡੈਂਟਸ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਕਰਕੇ ਉਹਨਾਂ ਦੇ ਆਪਸੀ ਤਾਲਮੇਲ ਵਿੱਚ ਵਾਧਾ ਕਰਨਾ ਹੈ ਸੋ ਉਹਨਾਂ ਦੀ ਐਨਰੋਲਮੈਂਟ ਸ਼ੁਰੂ ਹੈ 10 ਨੂੰ ਇਸ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ ਇਹਦਾ ਇਸ਼ਤਿਹਾਰ ਗੁਰਦੁਆਰਾ ਸਾਹਿਬ ਵਿੱਚ ਲਗਾ ਦਿੱਤਾ ਜਾਏਗਾ ਹੋਰ ਵੀ ਕੋਈ ਇਨਫੋਰਮੇਸ਼ਨ ਲੈਣੀ ਹੋਵੇ ਤਾਂ ਗਿਆਨੀ ਸ਼ੇਰ ਸਿੰਘ ਜੀ ਜੋ ਗੁਰਦੁਆਰੇ ਦੇ ਮੁੱਖ ਸੇਵਾਦਾਰ ਹਨ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ ਦਾਸ ਨਾਲ ਸੰਪਰਕ ਕਰ ਸਕਦੇ ਹਨ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਭਾਈ ਜੋਗਿੰਦਰ ਸਿੰਘ ਜੀ ਹੁਣਾਂ ਦਾ ਬੜੀ ਮਿਹਨਤ ਕਰ ਰਹੇ ਹਨ ਕਿਉਂਕਿ ਇਸ ਵਿਸ਼ੇ ਵੱਲ ਧਿਆਨ ਦੇਣਾ ਵੀ ਬਹੁਤ ਜ਼ਰੂਰੀ ਹੈ ਡਾਕਟਰ ਗੁਰਨਾਮ ਸਿੰਘ ਜਿਹੜੇ ਕਿ ਪੰਜਾਬੀ ਯੂਨੀਵਰਸਿਟੀ ਤੋਂ ਡੀਨ ਹਨ ਮਿਊਜ਼ਿਕ ਦੇ ਸੋ ਉਹ ਸੇਵਾਵਾਂ ਦੇ ਰਹੇ ਹਨ ਵੱਧ ਤੋਂ ਵੱਧ ਲਾਹਾ ਲਈਏ ਹੁਣ ਮੈਂ ਬੇਨਤੀ ਕਰਾਂ ਭਾਈ ਈਸ਼ਰ ਸਿੰਘ ਜੀ ਗਰਚਾ ਗੁਰਦੁਆਰਾ ਸਿੰਘ ਸਭਾ ਅੰਦਰ ਚੱਲ ਰਹੇ ਗੁਰਮਤਿ ਖਾਲਸਾ ਸਕੂਲ ਦੇ ਪ੍ਰਿੰਸੀਪਲ 1-2 ਮਿੰਟ ਸੰਗਤ ਦੇ ਧੰਨਵਾਦ ਦੇ ਵਿੱਚ ਆਉਣਗੇ ਰਹਿਤ ਰਹਿਤ ਰਹਿ ਜਾਏ ਵਿਕਾਰਾ ਗੁਰਪੂਰੇ ਕੈ ਸ਼ਬਦ ਅਪਾਰਾ ਆਓ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਮਤ 1756 ਦੇ ਵਿੱਚ 1699 ਈਸਵੀ ਦੇ ਵਿੱਚ ਜਦ ਸਤਿਗੁਰਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਵਿਸਾਖੀ ਦਾ ਮਹੀਨਾ ਚੁਣਿਆ ਵੈਸੇ ਵਿਸਾਖੀ ਦਾ ਮਹੀਨਾ ਸਮਾਜਿਕ ਤਿਉਹਾਰ ਨਾਲ ਵੀ ਸੰਬੰਧਿਤ ਹੈ ਸਾਰੇ ਭਾਰਤ ਦੇ ਵਿੱਚ ਇਸ ਮਹੀਨੇ ਨੂੰ ਸਮਾਜਿਕ ਤੌਰ 'ਤੇ ਮਨਾਇਆ ਜਾਂਦਾ ਸੀ ਵਿਸਾਖੀ ਦੇ ਤੌਰ 'ਤੇ ਕਿਉਂਕਿ ਹੜ੍ਹ ਦੀ ਫਸਲ ਆਉਣ 'ਤੇ ਜੋ ਖੁਸ਼ੀ ਮਿਲਦੀ ਸੀ ਜੋ ਆਰਥਿਕ ਤੌਰ 'ਤੇ ਮਦਦ ਮਿਲਦੀ ਸੀ ਸਮਾਜ ਨੂੰ ਉਹ ਇੱਕ ਦੁੱਖਾਂ ਦਾ ਕਟਾਰਾ ਕਰਕੇ ਦੁੱਖਾਂ ਦਾ ਖਤਮ ਕਰਕੇ ਜੋ ਖੁਸ਼ਹਾਲੀ ਆਉਂਦੀ ਸੀ ਮਨੁੱਖ ਦੇ ਜੀਵਨ ਦੇ ਵਿੱਚ ਉਹਦਾ ਇੱਕ ਪ੍ਰਮਾਣਿਕ ਇਤਿਹਾਸ ਹੈ ਸਤਿਗੁਰਾਂ ਨੇ ਇਹ ਦਿਹਾੜਾ ਚੁਣਿਆ ਕਿ ਆਤਮਿਕ ਤੌਰ 'ਤੇ ਜੋ ਮਨੁੱਖਤਾ ਦੇ ਦੁੱਖ ਹਨ ਉਹਨਾਂ ਨੂੰ ਕੱਟਣ ਲਈ ਖਾਲਸਾ ਪੰਥ ਦੀ ਸਾਜਨਾ ਕੀਤੀ ਅੰਮ੍ਰਿਤ ਦੀ ਪਹਿਲ ਦਿੱਤੀ ਇੱਕ ਪੂਰਨ ਮਨੁੱਖ ਜੋ ਸਾਜਿਆ ਹੈ
ਖਾਲਸਾ ਨੂੰ ਜੇ ਅਸੀਂ ਡਿਫਾਈਨ ਕਰੀਏ ਤਾਂ ਖਾਲਸਾ ਇੱਕ ਪੂਰਨ ਪੁਰਖ ਹੈ ਜਿਸ ਦਾ ਆਦਰਸ਼ ਤਾਂ ਬਹੁਤ ਚਿਰ ਤੋਂ ਥਾਪਿਆ ਗਿਆ ਸੀ, ਪਰ ਪ੍ਰੈਕਟੀਕਲੀ ਜੋ ਹੈ ਸਤਿਗੁਰਾਂ ਨੇ 230 ਸਾਲ ਦੇ ਵਿੱਚ ਇਹਨੂੰ ਸਮਾਂ ਲਾ ਕੇ ਇਸ ਦਾ ਵਿਕਾਸ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋ ਕੇ 10ਵੇਂ ਪਾਤਸ਼ਾਹ ਤੱਕ ਇਸ ਜਾਮੇ ਨੂੰ ਪੂਰਨਤਾ ਸੰਪੂਰਨਤਾ ਮਿਲੀ ਔਰ ਐਸਾ ਖਾਲਸਾ ਸਾਜਿਆ ਜੋ ਨਿਰਭਉ ਹੈ, ਜੋ ਨਿਰਵੈਰ ਹੈ, ਜੋ ਸਤਿਗੁਣਾਂ ਨਾਲ ਭਰਪੂਰ ਹੈ, ਜਿਸ ਦੀ ਮਿਸਾਲ ਇਸ ਦੁਨੀਆ ਦੇ ਵਿੱਚ ਨਹੀਂ ਮਿਲਦੀ। ਤੇ ਅਸੀਂ ਵਡਭਾਗੀ ਹਾਂ, ਇਸ ਪੰਥ ਦੇ ਨਾਲ ਜੁੜੇ ਹਾਂ। ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਇੱਕ ਸੁਨੇਹਾ ਆਪ ਜੀ ਨੂੰ ਹੋਰ ਦੇਣਾ ਹੈ ਕਿ ਅਸੀਂ ਗੁਰਮਤਿ ਖਾਲਸਾ ਸਕੂਲ ਦੇ ਵਿੱਚ ਜੋ ਉਪਰਾਲਾ ਹੈ ਸਾਡਾ ਸਕੂਲ ਦਾ, ਉਹ ਬੱਚਿਆਂ ਨੂੰ ਗੁਰਮੁਖੀ ਦੇ ਨਾਲ ਤੇ ਗੁਰਮਤਿ ਦੇ ਨਾਲ ਜੋੜਨ ਦਾ ਹੈ। ਅਸੀਂ ਇਸ ਸੰਬੰਧ ਦੇ ਵਿੱਚ ਜਿਵੇਂ ਪਿੱਛੇ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਇਆ ਸੀ, ਉਸ ਦੇ ਵਿੱਚ ਅਸੀਂ ਬੱਚਿਆਂ ਨੂੰ ਫੱਟੀ ਲਿਖੋ ਮੁਕਾਬਲਾ, ਜਿਵੇਂ ਅਸੀਂ ਇੰਡੀਆ 'ਚ ਫੱਟੀ ਲਿਖਦੇ ਹੁੰਦੇ ਸੀ ਛੋਟੇ ਹੁੰਦੇ, ਤੁਹਾਨੂੰ ਯਾਦ ਹੋਏਗਾ, ਅਸੀਂ ਜੋ 35 ਅੱਖਰੀ ਹੈ ਉਹ ਬੱਚਿਆਂ ਕੋਲ ਲਿਖਵਾਈ। ਬੱਚੇ ਨੇ ਬੜੀ ਸੁੰਦਰਤਾ ਨਾਲ ਉਹਨਾਂ ਨੂੰ ਲਿਖਿਆ। ਇਸ ਦੇ ਨਾਲ ਅਸੀਂ ਜਪਜੀ ਸਾਹਿਬ ਦੇ ਕੰਠ ਮੁਕਾਬਲੇ ਕਰਵਾਏ, ਉਸ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਜਪਜੀ ਸਾਹਿਬ ਕੰਠ ਕੀਤਾ। ਫਿਰ ਅਸੀਂ ਚੌਪਈ ਸਾਹਿਬ ਦੇ ਮੁਕਾਬਲੇ ਕਰਵਾਏ। ਚੌਪਈ ਸਾਹਿਬ ਦੇ ਵਿੱਚ ਵੀ ਬੱਚਿਆਂ ਨੇ ਬੜੀ ਖੂਬਸੂਰਤਾ ਦੇ ਨਾਲ ਉਹਨਾਂ ਨੇ ਇਹ ਕੰਠ ਵੀ ਕੀਤਾ ਤੇ ਸਾਨੂੰ ਬੱਚੇ ਸੁਣਾਇਆ ਵੀ ਸਕੂਲ ਦੇ ਵਿੱਚ। ਕਈ ਸਾਨੂੰ ਟੀਚਰ ਸਾਹਿਬਾਨ ਵੱਲੋਂ ਇਹ ਕੁਐਸਚਨ ਸੀ ਕਿ ਚੌਪਈ ਸਾਹਿਬ ਬੱਚੇ ਕਹਿ ਨਹੀਂ ਸਕਣਗੇ, ਪਰ ਜਿਸ ਲਈ ਉਹਨਾਂ ਨੇ ਮਿਹਨਤ ਕੀਤੀ ਤਾਂ ਅਸੀਂ ਦੇਖਿਆ ਕਿ ਬੱਚੇ ਉਸ ਦੇ ਵਿੱਚ ਵੀ ਕਾਮਯਾਬ ਹੋਏ ਹਨ। ਤੇ ਇਸ ਦੇ ਨਾਲ ਅਸੀਂ ਜਿੱਥੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਦੇ ਹਾਂ, ਉਸ ਦੇ ਨਾਲ ਗੁਰਮੁਖੀ ਦੀ ਵੀ ਸਿੱਖਿਆ ਦਿੰਦੇ ਹਾਂ। ਸੰਥਿਆ ਹੈ, ਗੱਤਕਾ ਹੈ, ਮਿਊਜ਼ਿਕ ਦੀਆਂ ਜੋ ਕੀਰਤਨ ਦੀਆਂ ਕਲਾਸਿਸ ਹਨ ਇਹ ਵੀ ਨਾਲ ਚੱਲਦੀਆਂ ਹਨ। ਜੋ ਸਾਰੇ ਪ੍ਰੋਗਰਾਮ ਹਨ ਸੰਡੇ ਨੂੰ ਚੱਲਦੇ ਹਨ, ਬਾਕੀ ਦਿਨ ਵੀ ਚੱਲਦੇ ਹਨ। ਤਾਂ ਮੈਂ ਬੇਨਤੀ ਕਰਾਂਗਾ ਕਿ ਆਪ ਵੱਧ ਤੋਂ ਵੱਧ ਬੱਚਿਆਂ ਨੂੰ ਗੁਰਮੁਖੀ ਦੇ ਨਾਲ ਗੁਰਮਤਿ ਨਾਲ ਜੋੜ ਕੇ ਇਸ ਸਕੂਲ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਰੈਂਟਨ ਵਿਖੇ ਚੱਲਦਾ ਹੈ, ਇਸ ਦੇ ਵਿੱਚ ਆਪ ਆਪਣੀ ਬੱਚਿਆਂ ਨੂੰ ਰਜਿਸਟ੍ਰੇਸ਼ਨ ਕਰਵਾਓ। ਦਾਖਲਾ ਸਾਡਾ ਸ਼ੁਰੂ ਹੈ। ਆਪ ਕਦੋਂ ਵੀ, ਸਾਡਾ ਸਟਾਲ ਵੀ ਬਾਹਰ ਲੱਗਾ ਹੋਇਆ ਹੈ, ਤੁਸੀਂ ਉੱਥੇ ਵੀ ਸਾਤੋਂ ਫਾਰਮ ਲੈ ਸਕਦੇ ਹੋ। ਤੇ ਇਹ ਬੱਚਿਆਂ ਲਈ ਬਹੁਤ ਜ਼ਰੂਰੀ ਹੈ। ਅਸੀਂ ਪੈਸਾ ਬਹੁਤ ਕਮਾ ਲਾਂਗੇ, ਪਰ ਜੇ ਅਸੀਂ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਾਂਗੇ, ਇਹ ਮੈਂ ਬੇਨਤੀ ਕਰਾਂਗੇ ਆਪ ਜੀ ਨੇ ਇਹ ਉਪਰਾਲਾ ਜ਼ਰੂਰ ਕਰਨਾ ਹੈ। ਮੈਂ ਸਾਰੇ ਹੀ ਟੀਚਰ ਸਾਹਿਬਾਨ ਦਾ, ਸਾਰੇ ਵਲੰਟੀਅਰ ਦਾ ਮੈਂ ਧੰਨਵਾਦ ਕਰਦਾ ਹਾਂ ਜਿਹੜੀਆਂ ਸੇਵਾਵਾਂ ਸਕੂਲ 'ਚ ਨਿਭਾ ਰਹੇ ਹਨ। ਇਸ ਦੇ ਨਾਲ ਹੀ ਮੈਂ ਫਤਿਹ ਦੀ ਸਾਂਝ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਾਪਤ ਕਰੋ। ਭਾਈ ਈਸ਼ਰ ਸਿੰਘ ਜੀ ਗਰਚਾ, ਗੁਰਦੁਆਰਾ ਸਿੰਘ ਸਭਾ ਅੰਦਰ ਚੱਲ ਰਿਹਾ ਗੁਰਮਤਿ ਖਾਲਸਾ ਸਕੂਲ ਦੇ ਪ੍ਰਿੰਸੀਪਲ, ਮੁੱਖ ਸੇਵਾਦਾਰ ਭਾਈ ਸਾਹਿਬ ਜੀ ਜਗਮੋਹਨ ਸਿੰਘ ਵਿਰਕ। ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀ ਸੰਗਤ ਨੂੰ ਖਾਲਸਾ ਦੇ ਖਾਲਸਾ ਸਾਹਿਬ ਦੇ ਸਭ ਬਹੁਤ ਬਹੁਤ ਵਧਾਈਆਂ ਹੋਵਣ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬਾਹਰੋਂ ਆਏ ਗੁਰਸਿੱਖਾਂ ਦਾ, ਸਾਰੀਆਂ ਪ੍ਰਬੰਧਕ ਕਮੇਟੀਆਂ ਦਾ, ਗੁਰੂ ਘਰਾਂ ਦਾ ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ, ਸਾਰੇ ਵਲੰਟੀਅਰ ਦਾ ਜਿਨ੍ਹਾਂ ਨੇ ਬਹੁਤ ਸੇਵਾ ਕੀਤੀ ਆ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ। ਇਹਨਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜਗਮੋਹਨ ਸਿੰਘ ਵਿਰਕ ਜੀ। ਸਾਡੀ ਸਮੁੱਚੀ ਟੀਮ ਗੁਰਦੁਆਰਾ ਸਾਹਿਬ ਦੀ 11 ਮੈਂਬਰੀ ਕਮੇਟੀ ਜਿਹੜੀ ਆ, ਬੜਾ ਹੀ ਇੱਕ ਦੂਜੇ ਨਾਲ ਮਿਲ ਕੇ ਚੱਲ ਰਹੇ ਹਾਂ, ਸਹਿਯੋਗ ਮਿਲ ਰਿਹਾ, ਸੰਗਤ ਦਾ ਵੀ ਸਹਿਯੋਗ ਮਿਲ ਰਿਹਾ ਹੈ। ਸੋ ਸਤਿਗੁਰਾਂ ਦੀਆਂ ਬਖਸ਼ਿਸ਼ਾਂ ਦੇ ਨਾਲ ਆਪਣੇ ਵੱਲੋਂ ਪੂਰਾ ਕੋਸ਼ਿਸ਼ ਕਰ ਰਹੇ ਹਾਂ ਕਿ ਵਧੀਆ ਪ੍ਰਬੰਧ ਦੇ ਸਕੀਏ। ਸਮੁੱਚੀ ਸਾਧ ਸੰਗਤ ਨੂੰ, ਸਾਰੇ ਗੁਰਦੁਆਰਿਆਂ ਨੂੰ, ਸਾਰੀ ਸਿਆਟਲ ਦੀ ਕਮਿਊਨਿਟੀ ਨੂੰ ਇਕੱਤਰ ਕਰ ਚੱਲ ਕੇ ਤੇ ਐਂਡ ਤੇ ਇੱਕ ਹੋਰ ਮਾਣਮੱਤੀ ਸ਼ਖਸੀਅਤ ਸਾਡੇ ਕੋਲ ਬੈਠੀ ਬਲਦੇਵ ਸਿੰਘ ਜੀ, ਮੈਂ ਉਹਨਾਂ ਨੂੰ ਬੇਨਤੀ ਕਰਾਂ, ਇਹਨਾਂ ਨੇ ਵੀ ਜੋ ਫਲੋਟ ਦੇ ਉੱਤੇ ਬਾਹਰ ਵੱਡੀਆਂ ਪਿਕਚਰਾਂ ਲੱਗੀਆਂ ਹਨ ਉਹਨਾਂ ਦੀ ਸੇਵਾ ਕੀਤੀ ਸੀ। ਸੋ ਉਹਨਾਂ ਨੂੰ ਮੈਂ ਬੇਨਤੀ ਕਰਾਂ, ਭਾਈ ਬਲਦੇਵ ਸਿੰਘ ਉਹਨਾਂ ਨੂੰ, ਕੈਪਟਨ ਸਾਹਿਬ, ਉਹ ਸ਼ਾਇਦ ਉਹ ਕਹਿੰਦੇ ਵੀ ਮੈਨੂੰ ਕੈਪਟਨ ਸਾਹਿਬ ਨੇ ਕਿਹਾ, ਉਹਨਾਂ ਚਿਰ ਉੱਠੇ ਨਹੀਂ। ਆਓ ਜੀ ਕੈਪਟਨ ਸਾਹਿਬ, ਵਾਕਿਆ ਹੀ ਕੈਪਟਨ ਹੈ ਜੀ ਇਹ ਸਾਡੀ ਟੀਮ ਦੇ। ਸੋ ਬੜੀ ਸ਼ਲਾਘਾਯੋਗ ਸੇਵਾਵਾਂ ਹਨ ਇਹਨਾਂ ਦੀਆਂ। ਸ੍ਰੀ ਅਕਾਲ। ਤੇ ਅਖੀਰ ਦੇ ਵਿੱਚ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ। ਸੇਵਾ ਨਿਭਾਉਂਦੇ ਹੋਏ ਪ੍ਰਬੰਧ ਦੇ ਵਿੱਚ ਕਿਤੇ ਵੀ ਕਮੀ ਰਹੀ ਹੋਵੇ ਤਾਂ ਹੱਥ ਜੋੜ ਕੇ ਖਿਮਾ ਦੇ ਜਾਚਕਾਂ, ਸੰਗਤ ਬਖਸ਼ਣਯੋਗ ਹੈ। ਅੱਗੇ ਤੋਂ
ਹੋਰ ਅਸੀਸਾਂ ਦਿਓ ਕਿ ਵਧੀਆ ਪ੍ਰਬੰਧ ਕਰ ਸਕੀਏ। ਸਾਰੀ ਕਮਿਊਨਿਟੀ ਨੂੰ ਇਕੱਠੇ ਕਰਕੇ ਮੇਨ ਸਟਰੀਮ ਦੇ ਵਿੱਚ ਲਿਆ ਕੇ ਸਿੱਖ ਕੌਮ ਨੂੰ ਹੋਰ ਬੁਲੰਦੀਆਂ ਤੇ ਲਿਜਾਈਏ। ਸਿੱਖ ਕੌਮ ਦਾ ਮਾਣ ਨਾਲ ਸਿਰ ਉੱਚਾ ਹੋਵੇ ਸਾਰੇ ਅਮਰੀਕਾ ਦੇ ਵਿੱਚ, ਦੁਨੀਆ ਦੇ ਵਿੱਚ। ਜੀ ਆਇਆਂ, ਬਹੁਤ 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 ਵਧਾਈ ਹੋਵੇ ਆਪ ਜੀ ਨੂੰ ਖਾਲਸੇ ਦੇ ਸਾਜਣਾ ਦਿਵਸ ਦੀ। ਤੇ ਨਾਲ ਹੀ ਅਪੀਲ ਕਰਦੇ ਹਾਂ ਕਿ ਦੇਖਿਓ ਕਿਤੇ ਸਮਾਂ ਜ਼ਿੰਦਗੀ 'ਚ ਬਹੁਤ ਥੋੜ੍ਹਾ ਹੁੰਦਾ, ਲੰਘ ਨਾ ਜਾਵੇ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਸ਼ਬਦ ਨਾਲ ਜੁੜੋ। ਇੰਨੀਆਂ ਸੇਵਾਵਾਂ ਕਰਦੇ ਹੋਏ ਭੁੱਲ ਚੁੱਕ ਦੀ ਖਿਮਾ ਚਾਹੁੰਦੇ ਹਾਂ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਨਾਲ ਸਿਆਟਲ ਵਾਸ਼ਿੰਗਟਨ ਤੋਂ ਜੁੜੇ ਹਾਂ, ਜਿੱਥੇ ਕਿ 11ਵਾਂ ਮਹਾਨ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਇਹ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਆਫ ਵਾਸ਼ਿੰਗਟਨ ਜੋ ਕਿ ਕੈਂਟ ਵਿੱਚ ਹੈ, ਉੱਥੋਂ ਦੀ ਸੰਗਤ ਨੇ, ਕਮੇਟੀ ਨੇ ਜੁੜ ਕੇ ਇਹ ਉਪਰਾਲਾ ਕੀਤਾ ਹੈ ਅਤੇ ਨਗਰ ਕੀਰਤਨ ਸਾਹਿਬ ਜੋ ਮੇਰੇ ਪਿੱਛੇ ਹੈ ਉਹ ਸ਼ੁਰੂ ਹੋਣ ਵਾਲਾ ਹੈ। ਇਸ ਤੋਂ ਪਹਿਲਾਂ ਕਿ ਅੰਦਰ ਦੀਵਾਨ ਸਜੇ ਸਨ, ਉਹਦੇ ਵਿੱਚ ਮਹਾਨ ਪੰਥਕ ਬੁਲਾਰੇ ਡਾਕਟਰ ਅਮਰਜੀਤ ਸਿੰਘ ਜੋ ਕਿ ਵਾਸ਼ਿੰਗਟਨ DC ਤੋਂ, ਗਿਆਨੀ ਸ਼ੇਰ ਸਿੰਘ ਅੰਬਾਲਾ ਅਤੇ ਭਾਈ ਇੰਦਰਜੀਤ ਸਿੰਘ ਜੋ ਕਿ ਸ਼੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਹਨ, ਉਹਨਾਂ ਨੇ ਕੀਰਤਨ ਕੀਤਾ। ਅਤੇ ਵੱਖ-ਵੱਖ ਜੋ ਕਿ ਬਾਈ ਪਾਰਟੀਜ਼ਨ ਜਿਹੜੇ ਪੋਲੀਟੀਕਲ ਕੈਂਡੀਡੇਟਸ ਹਨ ਏਰੀਏ ਦੇ, ਉਹਨਾਂ ਨੇ ਵੀ ਹਿੱਸਾ ਲਿਆ ਅਤੇ ਉਹਨਾਂ ਨੇ ਕਮਿਊਨਿਟੀ ਦੀ ਪ੍ਰੇਜ਼ ਕੀਤੀ। ਕਮਿਊਨਿਟੀ ਨੂੰ ਵੱਧ ਚੜ੍ਹ ਕੇ ਉਹਨਾਂ ਨੇ ਇਨਵੋਲਵ ਹੋਣ ਦਾ ਨੋਟਿਸ ਦਿੱਤਾ ਅਤੇ ਉਹਨਾਂ ਨੇ ਅੱਗੇ ਦਾ ਇਹ ਵੀ ਵਾਅਦਾ ਕੀਤਾ ਕਿ ਉਹ ਕਮਿਊਨਿਟੀ ਦੇ ਨਾਲ ਹੱਥ ਜੋੜ ਕੇ ਅੱਗੇ ਵੀ ਜੋ ਵੀ ਕੋਈ ਚੈਲੰਜਸ ਜਾਂ ਜੋ ਵੀ ਕੋਈ ਮੁਸ਼ਕਿਲ ਕਮਿਊਨਿਟੀ ਨੂੰ ਹੋਏਗੀ ਉਹ ਵੱਧ ਤੋਂ ਵੱਧ ਆਪਣਾ ਹਿੱਸਾ ਲੈਣਗੇ। ਅਤੇ ਇਹ ਜਿਹੜੀਆਂ ਪ੍ਰੋਬਲਮਾਂ ਸਿੱਖ ਕਮਿਊਨਿਟੀ ਨੂੰ ਆ ਰਹੀਆਂ ਹਨ ਉਹਨਾਂ ਨੂੰ ਨਾਲ ਹੱਥ ਜੋੜ ਕੇ ਸਾਡੇ ਨਾਲ ਉਹਨਾਂ ਦਾ ਟਾਕਰਾ ਕਰਨਗੇ। ਆਓ ਜੀ ਨਗਰ ਕੀਰਤਨ ਦੇਖਦੇ ਹਾਂ। ਜੈ ਜੈ ਜਗ ਕਾਰਨ ਸ੍ਰਿਸ਼ਟ ਉਪਾਰਨ ਮਮ ਪ੍ਰਤਪਾਰਨ ਜੈ ਤੇਗੰ। ਜੈ ਜੈ ਜਗ ਕਾਰਨ ਸ੍ਰਿਸ਼ਟ ਉਪਾਰਨ ਮਮ ਪ੍ਰਤਪਾਰਨ ਜੈ ਤੇਗੰ। ਜੈ ਤੇਗੰ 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 ਜੈ ਤੇਗੰ। ਜੈ ਜੈ ਜਗ ਕਾਰਨ ਸ੍ਰਿਸ਼ਟ ਉਪਾਰਨ ਮਮ ਪ੍ਰਤਪਾਰਨ ਜੈ ਤੇਗੰ। ਜੈ ਜੈ ਜਗ ਕਾਰਨ ਸ੍ਰਿਸ਼ਟ ਉਪਾਰਨ ਮਮ ਪ੍ਰਤਪਾਰਨ ਜੈ ਤੇਗੰ। ਜੈ ਤੇਗੰ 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 ਜੈ ਡਾਕਟਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਤੁਸੀਂ ਸੰਗਤਾਂ ਜਿਹੜੀਆਂ ਸਾਡੇ ਸਰੋਤੇ ਜਿਹੜੇ ਦੇਖ ਰਹੇ ਨੇ ਦੂਰ ਦਰਾਡਿਓਂ ਅਤੇ ਜਿਹੜੀਆਂ ਸੰਗਤਾਂ ਹਾਜ਼ਰੀ ਭਰ ਰਹੀਆਂ ਹਨ ਉਹਨਾਂ ਨੂੰ ਤੁਸੀਂ ਕੀ ਤੁਸੀਂ ਉਪਦੇਸ਼ ਦੇਣਾ ਚਾਹੋਗੇ ਜੀ?
ਦੇਖੋ ਅੱਜ 10,000 ਤੋਂ ਜ਼ਿਆਦਾ ਸਿੱਖ ਸੰਗਤਾਂ ਦੀਵਾਨ ਹਾਲ ਚੋਂ ਹੁਣ ਬਾਹਰ ਮਾਰਚ ਕਰ ਰਹੀਆਂ। ਇਹ 11ਵੀਂ ਸਿੱਖ ਡੇ ਪੈਰੇਡ ਹੈ। ਸਿਐਟਲ ਬਹੁਤ ਅਹਿਮੀਅਤ ਵਾਲਾ ਸ਼ਹਿਰ ਹੈ। ਕਦੇ 100 ਸਾਲ ਤੋਂ ਜ਼ਿਆਦਾ ਸਮਾਂ ਪਹਿਲਾਂ ਇਸ ਏਰੀਏ ਚੋਂ ਸਿੱਖਾਂ ਨੂੰ ਕੱਢ ਦਿੱਤਾ ਗਿਆ ਸੀ, ਜਦੋਂ ਪਹਿਲੇ ਸਿੱਖ 20ਵੀਂ ਸਦੀ ਦੀ ਬਿਗਨਿੰਗ 'ਚ ਇਸ ਖਿੱਤੇ 'ਚ ਆਏ। ਤੇ ਅੱਜ ਹਜ਼ਾਰਾਂ ਸਿੱਖਾਂ ਦਾ ਇਕੱਠ, ਜਿਹਦੇ 'ਚ ਇਕੱਲੇ ਵਾਸ਼ਿੰਗਟਨ ਸਟੇਟ ਦੇ ਨਹੀਂ, ਕੈਨੇਡਾ ਤੋਂ ਔਰ ਲਾਗਲੇ ਦੂਰ ਦੁਰਾਡੀਆਂ ਸਟੇਟਾਂ ਤੋਂ ਵੀ ਸਿੱਖਾਂ ਨੇ ਸ਼ਮੂਲੀਅਤ ਕੀਤੀ ਹੈ। ਔਰ ਸ਼ੁਰੂ ਤੋਂ ਅਖੀਰ ਤੱਕ ਜਿੰਨੇ ਫਲੋਟ ਗੁਜ਼ਰੇ ਨੇ, ਔਰ ਅੰਦਰ ਦੀਵਾਨ ਹਾਲ 'ਚ ਸਵੇਰੇ 9 ਵਜੇ ਤੋਂ 2 ਵਜੇ ਤੱਕ 5 ਘੰਟੇ ਦੀਵਾਨ ਚੱਲਿਆ, ਜਿੱਥੇ ਬੱਚਿਆਂ ਨੇ ਗੱਤਕੇ ਦੇ ਜੌਰ, ਗੁਰਬਾਣੀ ਕੀਰਤਨ ਦੀਵਾਨ ਹਾਲ 'ਚ, ਉੱਥੇ ਇੱਕ ਖਾਲਿਸਤਾਨ ਦੀ ਸਪਿਰਿਟ ਹਾਵੀ ਹੈ। ਚਾਰ ਚਫੇਰੇ ਇਸ ਗੱਲ ਦਾ ਰੋਹ ਹੈ ਕਿ ਕਿਵੇਂ ਭਾਰਤ ਦੀ ਸਰਕਾਰ ਨੇ 5 ਮਿਲੀਅਨ ਸਿੱਖ ਡਾਇਸਪੋਰਾ ਨੂੰ ਬਦਨਾਮ ਕਰਨ ਦੇ ਲਈ ਅੱਡ-ਅੱਡ ਤਰੀਕਿਆਂ ਦੇ ਨਾਲ ਪ੍ਰੋਪੇਗੈਂਡਾ ਮੁਹਿੰਮ ਵਿੱਢੀ ਹੋਈ ਹੈ। ਔਰ ਮੈਂ ਸਮਝਦਾ ਵੀ ਇਹ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਦਿਨ, ਜਦੋਂ ਕਿ ਅਪ੍ਰੈਲ ਦੇ ਮਹੀਨੇ ਦੇ ਨਗਰ ਕੀਰਤਨ ਜਾਂ ਪੈਰੇਡ ਚੱਲ ਰਹੀਆਂ ਨੇ, ਇਹ ਆਪਣੇ ਆਪ 'ਚ ਇੱਕ ਅਹਿਮੀਅਤ ਰੱਖਦਾ ਹੈ ਕਿ ਸਮੁੱਚਾ ਨਾਰਥ ਅਮਰੀਕਾ, ਕੈਨੇਡਾ 'ਚ 5.5 ਲੱਖ ਸਿੱਖ ਸਰੀ 'ਚ ਇਕੱਠੇ ਹੋਏ, ਟੋਰਾਂਟੋ 'ਚ 2 ਲੱਖ ਤੋਂ ਜ਼ਿਆਦਾ, ਇਸੇ ਤਰ੍ਹਾਂ ਨਿਊਯਾਰਕ ਸਿੱਖ ਡੇ ਪੈਰੇਡ। ਸੋ ਇਸ ਵੇਲੇ ਖਾਲਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ ਜਿਹੜਾ ਹੈ ਉਹ ਫਿਜ਼ਾ 'ਚ ਗੂੰਜ ਰਿਹਾ। ਸੋ ਔਰ ਮੈਂ ਸਮਝਦਾ ਵੀ TV 84 ਲਈ ਵੀ ਇਹ ਮਾਣ ਵਾਲੀ ਗੱਲ ਹੈ ਕਿ ਇਸ ਵਾਰ ਅਸੀਂ ਸਾਰੇ ਹੀ ਮੁੱਖ ਨਗਰ ਕੀਰਤਨ ਸਿੱਖ ਡੇ ਪੈਰੇਡਸ ਕਵਰ ਕੀਤੀਆਂ ਨੇ। ਸੋ ਮੈਂ ਆਪਣੀ ਟੈਕਨੀਕਲ ਟੀਮ ਨੂੰ ਵੀ ਮੁਬਾਰਕਬਾਦ ਔਰ ਸ਼ੁਕਰੀਆ ਅਦਾ ਕਰਦਾ ਹਾਂ ਉਹਨਾਂ ਦੀ ਇਸ ਖਿਦਮਤ ਦੇ ਲਈ। ਔਰ ਇਹ ਆਸ ਵੀ ਕਰਦਾ ਹੈ ਕਿ ਇਹ ਜਿਹੜਾ ਸਾਡਾ ਖਾਲਿਸਤਾਨ ਦਾ ਸੰਘਰਸ਼ ਹੈ, ਇਹ ਆਪਣੇ ਮੰਜ਼ਿਲੇ ਮਕਸੂਦ ਤੱਕ ਜਾਰੀ ਰਹੇਗਾ, ਜਦੋਂ ਤੱਕ ਦਰਿਆਏ ਜਮਨਾ ਤੋਂ ਵਾਹਗਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਹੋਂਦ ਵਿੱਚ ਨਹੀਂ ਆਉਂਦਾ। ਇਸ ਸਟਰਗਲ ਜਾਰੀ ਰਹੇਗੀ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤਾਂ ਨੂੰ ਮਿਲੀਏ ਜੋ ਕਿ ਇਸ ਨਗਰ ਕੀਰਤਨ ਵਿੱਚ ਹਿੱਸਾ ਲੈ ਰਹੀਆਂ ਹਨ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦੇਵ ਸਿੰਘ ਮਾਨ। ਮੈਂ ਅੱਜ ਸਿਆਟਲ ਦੇ ਵਿੱਚ ਗੁਰੂ ਘਰ ਰੈਂਟਨ ਸਿੰਘ ਸਭਾ ਵਾਸ਼ਿੰਗਟਨ ਵੱਲੋਂ ਸਾਰੀ ਸੰਗਤ ਨੂੰ ਖਾਲਸਾ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਾਡਾ ਆਪਣਾ ਦਰ ਘਰ ਜਿਹੜਾ ਆ ਖਾਲਿਸਤਾਨ, ਉਹਦੀ ਪ੍ਰਾਪਤੀ ਹੋਵੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਰਲ ਕੇ ਇਸ ਕਾਰਜ ਦੇ ਵਿੱਚ ਹਮਲਾ ਮਾਰਨਾ ਚਾਹੀਦਾ। ਅਤੇ ਜਿਹੜਾ ਆਪਣਾ 2020 ਦਾ ਪ੍ਰੋਗਰਾਮ ਆ ਰਿਹਾ ਆ, ਉਹਦੇ ਵਿੱਚ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ ਆ। ਅਤੇ ਇੰਨਾ ਕੁਛ ਕਹਿੰਦਾ
ਆਓ ਮਿਲਦੇ ਹਾਂ ਭਾਈ ਸਾਹਿਬ ਜੀ। ਹਾਂਜੀ ਭਾਈ ਸਾਹਿਬ ਜੀ, ਹਾਂਜੀ ਤੁਹਾਡਾ ਕੀ ਉਪਦੇਸ਼ ਆ ਸਾਡੇ ਸਰੋਤਿਆਂ ਲਈ ਤੇ ਜਿਹੜੇ ਸਾਰੇ ਇੱਥੇ ਨਗਰ ਕੀਰਤਨ ਤੇ ਹਾਜ਼ਰੀ ਭਾ ਰਹੇ ਨੇ ਜੀ? ਸਭ ਤੋਂ ਪਹਿਲਾਂ ਸਤਿਗੁਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇਹ ਬਹੁਤ ਹੀ ਸੁਨਹਿਰੀ ਦਿਨ ਬਖਸ਼ਿਆ ਤੇ ਜਿਹਦੇ ਨਾਲ ਇੱਕ ਵੱਖਰੀ ਆਇਡੈਂਟੀਟੀ ਕੌਮ ਦੀ ਜਿਹੜੀ ਕਾਇਮ ਹੋਈ ਹੈ ਦੁਨੀਆ ਦੇ ਅੰਦਰ 1699 ਦੇ ਅੰਦਰ। ਔਰ ਉਸ ਤੋਂ ਬਾਅਦ ਜੋ ਕੌਮ ਨੇ ਮੱਲਾਂ ਮਾਰੀਆਂ ਨੇ ਅੱਜ ਉਸ ਦਾ ਜਿਹੜਾ ਰਿਜ਼ਲਟ ਅਸੀਂ ਅੱਖੀਂ ਵੇਖ ਰਹੇ ਹਾਂ। ਤਾਂ ਮੇਰੇ ਵੱਲੋਂ ਸਮੂਹ ਸੰਗਤਾਂ ਨੂੰ ਵਿਸਾਖੀ ਦੇ ਇਸ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਾਂ। ਔਰ ਸਮੁੱਚੀ ਜੋ ਟੀਮ ਹੈ 84 ਦੀ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੋ ਲੰਬੇ ਸਮੇਂ ਤੋਂ ਇਹ ਸੇਵਾਵਾਂ ਨਿਭਾ ਰਹੇ ਨੇ। ਖਾਸ ਕਰ ਡਾਕਟਰ ਅਮਰਜੀਤ ਸਿੰਘ ਜੀ ਜਿਨ੍ਹਾਂ ਨੇ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਜਿਹੜਾ ਕੌਮ ਦੇ ਇਸ ਸੰਘਰਸ਼ ਦੇ ਨਾਂ 'ਤੇ ਲਾਇਆ। ਔਰ ਮੈਂ ਤਹਿ ਦਿਲੋਂ ਸਮੁੱਚੀ ਟੀਮ ਦਾ, ਕਮੇਟੀਆਂ ਦਾ ਔਰ ਸੰਗਤਾਂ ਦਾ ਧੰਨਵਾਦ ਕਰਦਾ। ਆਪ ਸਾਰਿਆਂ ਨੂੰ ਇਸ ਨਗਰ ਵਿੱਚ ਆਇਆਂ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੈਸ਼ਨਲ ਸਿੱਖ ਪਰੇਡ ਤੇ ਸਿਆਟਲ ਇਕੱਠੀਆਂ ਹੋਈਆਂ ਸੰਗਤਾਂ ਨੂੰ ਦਾਸ ਵੱਲੋਂ ਬੇਨਤੀ ਆ, ਰੈਫਰੈਂਡਮ 2020 ਦਾ ਗੱਜ ਵੱਜ ਕੇ ਸਾਥ ਦਿਓ ਖਾਲਸਾ ਜੀ। ਹੋ ਰਿਹਾ ਜ਼ੁਲਮ ਤੇ ਪਾਣੀਆਂ 'ਚ ਘੁਲ ਰਿਹਾ ਜ਼ਹਿਰ ਤੇ ਅੱਜ ਤੁਹਾਡੀਆਂ ਅੱਖਾਂ ਖੁੱਲੀਆਂ। ਸਿੰਘ ਪਹਿਲੇ ਦਿਨ ਤੋਂ ਪਾਣੀਆਂ ਦਾ ਮੈਸੇਜ ਦਿੰਦੇ ਆ ਕਿ ਪਾਣੀ ਤੋਂ ਬਿਨਾਂ ਮੁੱਲ ਚੀਜ਼ ਕੋਈ ਨਹੀਂ। ਖੈਰ ਸੰਖੇਪ ਮੈਸੇਜ ਆ, ਨਾ ਤੁਹਾਡਾ ਪਾਣੀ ਆ, ਨਾ ਤੁਹਾਡੀ ਜਵਾਨੀ ਆ, ਨਾ ਤੁਹਾਡੀਆਂ ਧੀਆਂ ਸੁਰੱਖਿਅਤ ਆ। ਇਹ ਖਾਲਸਾ ਜੀ ਉਹਨਾਂ ਚਿਰ ਸੰਭਵ ਨਹੀਂ ਜਿੰਨਾ ਚਿਰ ਤੁਹਾਡਾ ਆਪਣਾ ਪਾਰਲੀਮੈਂਟ ਨਹੀਂ ਬਣਦਾ। ਰੈਫਰੈਂਡਮ 2020 ਸਾਦਾ ਮੈਸੇਜ ਆ, ਹਾਂ ਜਾਂ ਨਾ ਚਾਹੀਦੀ ਆ, ਵੋਟ ਪਾਉਣੀ ਆ ਖਾਲਸਾ ਜੀ। UN ਦੇ ਮੋਹਰੇ ਲਿਜਾ ਕੇ ਦੱਸਣਾ ਕਿ ਇੰਨੇ ਰਾਜ ਖਾਲਸਾ, ਇੰਨੇ ਸਿੰਘ ਖਾਲਸਾ ਰਾਜ ਦੀ ਪ੍ਰਾਪਤੀ ਚਾਹੁੰਦੇ ਆ। ਸੋ ਇੰਨੀਆਂ ਕੁ ਬੇਨਤੀਆਂ ਖਾਲਸਾ ਜੀ ਨਾਲ ਜੁੜੋ, 2020 ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ।